ਸੰਗਤ ਦੇ ਵਿੱਚ ਆ ਕੇ ਨੇਤਰ ਮੀਟ ਕੇ ਬੈਠਣਾ ਚਾਹੀਦਾ। ਜਿੰਨਾ ਚਿਰ ਨੇਤਰ ਥਾਈ ਦੇਖੀ ਜਾਂਦਾ ਸੰਗਤ ਦੇ ਜਾਂ ਇਕੱਠ ਦੇ ਵਿੱਚ, ਦੋ ਦੁਆਰਾਂ ਥਾਈ ਮਨ ਜ਼ਿਆਦਾ ਦੌੜਦਾ। ਇੱਕ ਤਾਂ ਨੇਤਰਾਂ ਥਾਈ, ਇੱਕ ਕੰਨਾਂ ਥਾਈ। ਨੇਤਰਾਂ ਨੂੰ ਕੀ ਕਰਨਾ? ਨੇਤਰ ਕਿਵੇਂ ਹਟਣਗੇ? ਨੇਤਰਾਂ ਨੂੰ ਦੱਸਿਆ ਵੀ ਗੁਰੂ ਸਰੂਪ ਕੰਨੀ ਲਾ ਦਿਓ, ਗੁਰੂ ਪ੍ਰਕਾਸ਼ ਆ ਸਾਹਮਣੇ। ਜੇ ਤੂੰ ਦੇਖਣਾ ਹੀ ਆ, ਤੈਨੂੰ ਅੰਦਰ ਮੁੱਖ ਹੋਣ ਦਾ ਸਵਾਹ ਨਹੀਂ ਬਣਿਆ, ਤਾਂ ਤੂੰ ਫਿਰ ਗੁਰੂ ਦੇ ਸਰੂਪ ਕੰਨੀ ਨਿਗਾਹ ਟਿਕਾ, ਇੱਧਰ ਉੱਧਰ ਨਹੀਂ ਚੱਕਣਾ। ਕੋਈ ਮੱਥਾ ਟੇਕੀ ਜਾਵੇ, ਕੋਈ ਬੈਠੀ ਜਾਵੇ, ਨਹੀਂ ਚੱਕਣਾ ਕਿਤੇ। ਤਦ ਜਾ ਕੇ ਰਸ ਆਵੇਗਾ। ਇਹ ਤਾਂ ਸੰਗਤਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਦੀਵਾਨ ਦੇ ਵਿੱਚ। ਜੇ ਆਪਾਂ ਸੰਗਤਾਂ ਕੰਨੀ ਹੋਈ ਝਾਕੀ ਵੇ, ਜੋ ਬਾਣੀ ਦਾ ਜੋ ਬਾਣੀ ਦੀ ਵਿਚਾਰ ਹੋਈ ਆ, ਫਿਰ ਉਸ ਨੂੰ ਕੌਣ ਸਮਝੇਗਾ? ਉਹ ਜਿਹੜੀ ਸਮਝ ਵਾਲੀ ਚੀਜ਼ ਆ, ਉਹ ਤਾਂ ਦੇਖੀ ਜਾਂਦੀ ਹੈ। ਜਿਹੜਾ ਸਾਡਾ ਖਿਆਲ ਆ, ਜਿਹਨੇ ਸਮਝਣਾ ਬਾਣੀ ਨੂੰ, ਉਹ ਤਾਂ ਅੱਖਾਂ ਤਾਂ ਹੀ ਬਾਹਰ ਚੀਜ਼ਾਂ ਦੇਖੀ ਜਾਂਦਾ, ਬਾਣੀ ਦਾ ਆਨੰਦ ਨਹੀਂ ਆਵੇਗਾ। ਤਾਂ ਹੀ ਅਸੀਂ ਸੰਗਤ 'ਚੋਂ ਮੁੱਕਰ ਜਾਂਦੇ ਨਾ ਵੀ ਹਾਏ, ਉਹ ਤਾਂ ਉੱਥੇ ਕੁਛ ਨਹੀਂ, ਐਵੇਂ ਆ ਕੁਛ ਨਹੀਂ ਆ ਉੱਥੇ, ਹਾਏ ਬਥੇਰਾ ਕੁਛ ਗਲਤੀ ਸਾਡੇ 'ਚ ਹੀ। ਸੰਗਤ ਦੇ ਵਿੱਚ ਜੋ ਕੁਛ ਗੁਰੂ ਸਾਹਿਬ ਨੇ ਲਿਖਿਆ ਨਾ, ਉਹ ਸਾਰਾ ਉਸੇ ਤਰ੍ਹਾਂ ਹੀ ਹੈ। ਪਰ ਜੇ ਅਸੂਲ ਅਪਣਾਵੇਗਾ ਨਾ, ਤਦ ਜਾ ਕੇ ਉਹ ਅਵਸਥਾ ਪ੍ਰਾਪਤ ਹੋਵੇਗੀ। ਐਵੇਂ ਨਹੀਂ ਹੋਣੀ, ਜਾਂ ਅਸੂਲ ਹੀ ਨਹੀਂ ਅਪਣਾਉਂਦਾ ਬੰਦਾ ਕਿਵੇਂ ਪ੍ਰਾਪਤ ਹੋ ਜਾਏਗੀ? ਆਓ ਸੰਗਤ ਦੇ ਵਿੱਚ ਆ ਕੇ, ਯਾਨੀ ਖਿਆਲ ਨੂੰ ਰੋਕ ਕੇ ਬੈਠਣਾ। ਖਿਆਲ ਨੂੰ, ਖਿਆਲ ਬਾਜ ਮੁੱਖ ਤੋਂ ਅੰਦਰ ਮੁੱਖ ਕਰਨਾ। ਜਿਹਨਾਂ ਨੂੰ ਤਾਂ ਗੁਰਸਿੱਖਾਂ ਮਹਾਂਪੁਰਸ਼ਾਂ ਦੀ ਸੰਗਤ ਦੁਆਰਾ, ਜੁਗਤੀ ਦੁਆਰਾ ਜਿਹੜਾ ਮਨ ਅੰਦਰ ਮੁੱਖ ਕਰਨ ਦਾ ਬਲ ਆ ਗਿਆ, ਉਹ ਤਾਂ ਬਹੁਤ ਰਸ ਲੈਂਦੇ ਨੇ ਬਾਣੀ ਦਾ। ਭਜਨ ਦਾ ਵੀ ਆਨੰਦ ਉਹਨਾਂ ਨੂੰ ਆਉਂਦਾ, ਬਾਣੀ ਵਿਚਾਰ ਦਾ ਵੀ ਆਨੰਦ ਉਹਨਾਂ ਨੂੰ ਆਉਂਦਾ। ਬਾਕੀ ਸਾਧ ਸੰਗਤ ਜਿਹੜੇ ਅਜੇ ਤਿਆਰੀ ਆ, ਤਿਆਰੀ ਵੀ ਇੱਥੇ ਆ ਕੇ ਆ, ਜਦ ਪਤਾ ਹੀ ਨਹੀਂ ਵੀ ਮਨ ਕਿਵੇਂ ਰੋਕਣਾ, ਦੱਸੋ ਰੋਕੇਗਾ ਕਿ? ਜਿਹੜੇ ਵਿਆਸੀ ਨੇ ਉਹ ਜੇ ਬਾਜ ਮੁੱਖ ਦੇਖਦੇ ਨਾ, ਉਹ ਅੰਦਰ ਮੁੱਖ ਦੇਖਦੇ ਨੇ ਚੀਜ਼ਾਂ। ਇਹੀ ਚੀਜ਼ ਆ ਜਿਹੜੀ ਅੰਦਰ ਵੀ ਹੈਗੀ, ਪਰ ਸਾਨੂੰ ਅਜੇ ਉਹ ਪਤਾ ਨਹੀਂ, ਨਾ ਸਾਨੂੰ ਰਸਤੇ ਦਾ ਪਤਾ ਉਸਦਾ। ਅਸੀਂ ਬਾਜ ਮੁੱਖਤਾ ਨਾਲ ਦੇਖੀ ਜਾਂਦੇ ਹਰ ਚੀਜ਼, ਨਹੀਂ ਉਹ ਅੰਦਰ ਆ। ਇਉਂ ਖਿਆਲ ਨੂੰ ਰੋਕ ਕੇ ਜਾਂ ਬੈਠਾਂਗੇ, ਇੱਕ ਤਾਂ ਬਾਣੀ ਦਾ ਰਸ ਆਵੇਗਾ, ਬਾਕੀ ਵਿਚਾਰ ਦਾ ਵੀ ਆਨੰਦ ਆਵੇਗਾ। ਇਹ ਆਪੇ ਅਨੁਭਵ ਕਰੇਗਾ, ਹਾਂ ਸੰਗਤ ਦੇ ਵਿੱਚ ਕੋਈ ਰਸ ਹੈ। ਰਸ ਤਾਂ ਬਾਣੀ ਦਾ, ਸੰਗਤ ਤਾਂ ਇੱਕ ਇਕੱਤਰਤਾ ਨੂੰ ਕਹਿੰਦੇ ਨੇ, ਇਕੱਤਰਤਾ ਨੂੰ। ਇਕੱਤਰਤਾ ਤਾਂ ਹੋਰ ਵੀ ਬਹੁਤ ਨੇ, ਸੰਗਤ ਹੋਰ ਵੀ ਬਹੁਤ ਹੁੰਦੀ ਆ। ਸਾਧ ਸੰਗਤ ਗੁਰਦੁਆਰਿਆਂ ਦੇ ਵਿੱਚ ਵੀ ਸੰਗਤ ਹੁੰਦੀ ਆ, ਹੇਠਾਂ ਉੱਤੇ ਹੋਣ ਦੀ। ਉਹਦੀ ਦਾੜੀ ਉਹਦੇ ਤੱਤ 'ਚ ਹੁੰਦੀ ਆ, ਉਹਦੀ ਉਹਦੇ ਤੱਤ 'ਚ ਹੁੰਦੀ ਆ, ਉਹ ਵੀ ਸੰਗਤ ਹੀ ਆ। ਹੁੰਦਾ ਦਰਬਾਰ ਪ੍ਰਕਾਸ਼ ਉੱਤੇ, ਉਹ ਸੰਗਤ ਨਹੀਂ ਕਹੀ ਜਾਂਦੀ। ਉਹ ਤਾਂ ਝਗੜਾ, ਝਗੜੇ ਤਾਂ ਬਥੇਰੇ ਜਨਮੋਗੇ ਆਪਾਂ ਨੂੰ, ਕਰਦਿਆਂ ਨੂੰ, ਖਾਂਦੇ ਪੀਂਦਿਆਂ ਨੂੰ ਬਥੇਰੇ ਜਨਮੋਗੇ। ਜੇ ਕੋਈ ਕਹੇ ਵੀ ਚੌਧਰੀ ਜਾ ਇੱਥੇ ਆ ਕੇ ਕਹਿ ਦੇਵੇ ਵੀ ਮੈਂ ਇਤਨਾ ਧਨਕ ਮਾ ਲਿਆ ਵੀ ਮੈਂ ਬੜਾ ਬਣ ਗਿਆ, ਬਥੇਰੀ ਦੁਨੀਆ ਬੜੀ ਹੋ ਕੇ ਇੱਥੇ ਗਈ ਹੈ, ਬਥੇਰੀ ਦੁਨੀਆ ਤੁਰ ਗਈ ਇੱਥੇ, ਤੂੰ ਕਿਹਦਾ ਵਿਚਾਰਾ ਹੈ, ਤੂੰ ਕਿਹਦਾ ਵਿਚਾਰਾ ਚਾਮ ਲਿਆ ਫਿਰਦਾ, ਸਭ ਚਾਮਲ ਬੜਾ ਲਾ ਦੇਣਗੇ ਤੇਰਾ। ਜਾ ਆ ਗਏ ਨਾ ਜਮ ਦੂਤ, ਅੱਖਾਂ ਖੋਲ੍ਹ ਦੇਣਗੇ ਤੇਰੀਆਂ। ਬਿਹਤਰਾ ਤੂੰ ਪਰਮੇਸ਼ੁਰ ਦੀ ਬੰਦਗੀ ਕਰ, ਠੀਕ ਆ, ਤੈਨੂੰ ਪੁਰਾਰਥ ਦਿੱਤਾ ਪਰਮੇਸ਼ੁਰ ਨੇ, ਤੂੰ ਪਰਮੇਸ਼ੁਰ ਦਾ ਜਾਣ ਕੇ ਤੂੰ ਸੇਵਾ ਕਰ, ਤੂੰ ਪੁੰਨਦਾਨ ਕਿਸੇ ਗਰੀਬ ਦੀ ਲੜਕੀ ਵਿਆਹ ਦੇ। ਜੇ ਤੂੰ ਸ਼ਰਾਬਾਂ ਪੀਵੇਂਗਾ ਫਿਰ ਤਾਂ ਜਮਦੂਤਾਂ ਦਾ ਹੀ ਗੇਟ ਚਾਵੇਂਗਾ ਨਾ, ਫਿਰ ਤਾਂ ਤੈਨੂੰ ਜਮਦੂਤਾਂ ਨੇ ਨਹੀਂ ਛੱਡਣਾ ਹੈ, ਲੰਬਾ ਪਾ ਦੇਣਗੇ ਕੁੱਟ ਕੇ ਤੇਰਾ, ਸਭ ਬਲ ਕੱਢ ਦੇਣਗੇ। ਹੁਣ ਤਾਂ ਨਾ ਚੌਧਰੀ ਉੱਥੇ ਜਾ ਕੇ ਕੋਰਟ ਦੇ ਵਿੱਚ ਵਾਢੀ ਦੇ ਕੇ ਛੁੱਟਿਆ ਹੋਣਾ, ਉੱਥੇ ਕਿਸੇ ਨੇ ਨਹੀਂ ਛਡਾਉਣਾ ਫਿਰ ਤੈਨੂੰ, ਨਾ ਸਟੇ ਲੈਣ ਦੇਣ ਉਹ, ਅਤੇ ਸਟੇ ਵੀ ਲੈ ਆਉਣਾ ਜ਼ੋਰ ਦੇ ਨਾਲ ਮਾਇਆ ਦੇ, ਉੱਥੇ ਕੀ ਕਰੇਗਾ? ਉਹਦੇ ਦਾ ਸਰੀਰ ਵੀ ਨਹੀਂ ਨਾਲ ਜਾਣਾ, ਗੁਰੂ ਕੋ ਇੱਥੇ ਰਹਿ ਜੂਗਾ, ਜੀਵਾਤਮਾ ਜਾਣਾ ਅੱਗੇ, ਪਰਾਏ ਦੀਨ ਹੋ ਜਾਣਾ ਇਸ ਨੇ ਪਰਾਏ। ਹੁਣ ਤਾਂ ਇਹ ਸੁਤੰਤਰ ਆ ਨਾ, ਫਿਰ ਪ੍ਰਤੰਤਰ ਹੋ ਜਾਏਗਾ, ਪ੍ਰਤੰਤਰ ਕਿਸੇ ਦੇ ਅਧੀਨ ਹੋ ਜਾਣਾ ਜੀਵਾਤਮਾ ਨੇ। ਹੁਣ ਤਾਂ ਫਿਰਦਾ ਨਾ ਮੈਂ ਕਰ ਦੂੰ ਫਲਾਨਾ ਕਰ ਦੂੰ, ਸਭ ਕੁਛ ਭੁਲਾ ਦੇਣਗੇ ਉਹ ਜਦ ਆ ਗਏ। ਉਹ ਇਹੀ ਜਗ੍ਹਾ ਸੰਗਤ ਦੇ ਅੰਦਰ ਆ ਕੇ ਬਾਣੀ ਸੁਣਨੀ ਚਾਹੀਦੀ, ਜਿਹੜਾ ਇਹਦਾ ਫਰਜ਼ ਹੈ ਜੀਵਾਤਮਾ ਦਾ, ਉਹ ਇਸ ਜਗ੍ਹਾ 'ਤੇ ਆ ਕੇ ਅਦਾ ਹੋਵੇਗਾ, ਨਹੀਂ ਆਉਣਾ। ਮਹਾਰਾਜ ਜੀ ਦੇ ਚਰਨਾ ਚਰਜ ਕਰੀ ਮਹਾਰਾਜ ਵੀ, ਸੰਗਤ ਦਾ ਕਿਵੇਂ ਪਤਾ ਲੱਗੇ ਵੀ ਸੰਗਤ ਕਹੀ ਜੀ ਹੁੰਦੀ ਹੈ? ਗੁਰੂ ਸਾਹਿਬ ਨੇ ਬਾਣੀ ਦੇ ਅੰਦਰ ਲਿਖਿਆ ਸਤ ਸੰਗਤ ਕੈਸੀ ਜਾਣੀਏ। ਕਹਿਣ ਲੱਗੇ ਮਹਾਰਾਜ ਜੀ ਕਿਵੇਂ ਪਤਾ ਲੱਗੇ ਵੀ ਕਿਹੜੀ ਸੰਗਤ ਹੈ, ਕਹੀ ਜੀ ਸੰਗਤ ਹੁੰਦੀ ਹੈ? ਉਹ ਕਹਿੰਦੇ ਜਿੱਤੋ ਇੱਕੋ ਹੀ ਨਾਮ ਵਿਖਾਣੀ ਹੈ, ਜਿੱਤੇ ਇੱਕੋ ਹੀ ਪਰਮੇਸ਼ੁਰ ਦੇ ਨਾਮ ਦੀ ਪ੍ਰਸ਼ੰਸਾ ਹੁੰਦੀ ਹੈ, ਉਹ ਕਹਿੰਦੇ ਸੰਗਤ। ਜਿੱਥੇ ਰਗੜੇ ਝਗੜੇ ਨੇ ਉਹ ਸੰਗਤ ਨਹੀਂ ਹੈ। ਹਾਂ ਉਹ ਆਪਣੇ ਵਿਹਾਰ ਬਹੂਰ ਨੇ, ਉਹ ਹੋ ਹੀ ਜਾਂਦੇ ਨੇ ਰਗੜੇ ਝਗੜੇ 'ਚ, ਤਾਂ ਉਹ
ਹੋਰ ਵੀ ਵਿਚਾਰੀ ਦੁਨੀਆਂ ਕਰਦੀ ਹੈ, ਪਰ ਜਿਹੜਾ ਗੁਰੂ ਘਰ ਆ ਨਾ, ਇਹ ਤਾਂ ਸਿਰਫ ਪਰਮੇਸ਼ਰ ਨੂੰ ਯਾਦ ਕਰਨ ਵਾਸਤੇ, ਜੋ ਇਸਦਾ ਮਨੁੱਖਾ ਦੇਹ ਹੈ ਨਾ, ਉਸ ਨੂੰ ਇਹ ਉਹਦਾ ਫਰਜ਼ ਅਦਾ ਜਾਣੀ ਜਣਾਉਂਦੀ ਆ ਗੁਰਬਾਣੀ। ਇਉਂ ਕਰਕੇ ਸਾਰੇ ਖਿਆਲ ਨੂੰ ਰੋਕ ਕੇ ਪ੍ਰੇਮ ਦੇ ਨਾਲ ਬੈਠੋ, ਜੋ ਗੁਰਬਾਣੀ ਦੀ ਵਿਚਾਰ ਹੁੰਦੀ ਹੈ ਉਹਦੇ ਕੰਨੀ ਖਿਆਲ ਜੋੜ ਕੇ ਪੂਰਾ ਸੁਣਨਾ ਸਾ। ਜਦ ਅਸੀਂ ਇਉਂ ਸੁਣਾਂਗੇ ਨਾ, ਸਾਨੂੰ ਫਿਰ ਰਸ ਆਵੇਗਾ। ਰਸ ਹੈ ਤਾਂ ਬਾਣੀ ਦੇ ਵਿੱਚ, ਰਸ ਜ਼ਰੂਰ ਬਾਣੀ ਦੇ ਵਿੱਚ ਤਾਂ ਇਤਨਾ ਰਸ ਹੈ, ਇਤਨੀ ਮਸਤੀ ਹੈ ਨਾ, ਕਹਿੰਦੇ ਕਹਿੰਦੇ ਜਿਹਨੂੰ ਚੜ੍ਹ ਗਈ ਫਿਰ ਉਤਰੇਗੀ ਨਹੀਂ, ਨਹੀਂ ਉਤਰਨਾ। ਇੱਕ ਰੰਗ ਆ ਮਜੀਠੀਆ, ਉਹ ਕਹਿੰਦੇ ਪਹਿਲਾਂ ਪਾ ਦੇ ਕੇ ਫਿਰ ਉਹ ਰੰਗ ਰੰਗ ਦੇ ਸਨ ਲੀੜਾ, ਕਹਿੰਦੇ ਲੀੜਾ ਤਜੀਆਂ ਪਾਟ ਕੇ ਹੋ ਜਾਂਦਾ ਅਤੇ ਉਹ ਰੰਗ ਨਾ ਫਿੜਦਾ ਸੀ ਨਾ ਲਹਿੰਦਾ ਸੀ। ਇਵੇਂ ਦੱਸਿਆ ਗੁਰਬਾਣੀ ਅੰਦਰ, ਲਾਲ ਰੰਗ ਤਿਸਕੋ ਲੱਗਾ ਜਿਸਕੇ ਵੱਢ ਪਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਉਹ ਆਤਮਾ ਦਾ ਰੰਗ ਆ ਗੁਰੂ, ਉਹ ਆਤਮਾ ਨਾ ਤਾਂ ਮੈਲਾ ਹੁੰਦਾ ਹੈ, ਨਾ ਉਹ ਨਾ ਉਸਨੂੰ ਕੋਈ ਰੰਗ ਚੜ੍ਹਦਾ ਹੋਰ। ਇਹ ਤਾਂ ਸਾਰੇ ਸਰੀਰ ਦੇ ਧਰਮ ਨੇ ਉਰੇ ਉਰੇ। ਜਦ ਇਹਨੂੰ ਨਾਮ ਦਾ ਰੰਗ ਚੜ੍ਹ ਜਾਏਗਾ ਨਾ, ਜੀਵ ਆਤਮਾ ਨੂੰ ਸਰੀਰ ਨੂੰ ਤਾਂ ਨਹੀਂ ਚੜ੍ਹਨਾ, ਸਰੀਰ ਤਾਂ ਇਹ ਤਾਂ ਮਿੱਟੀ ਹੈ। ਜਿਹੜਾ ਜੀਵ ਆਤਮਾ ਨਾ, ਉਸ ਨੂੰ ਚੜ੍ਹੇਗਾ ਰੰਗ, ਉਹ ਫਿਰ ਨਾਮ ਦਾ ਰੰਗ ਕਹਿੰਦੇ ਲਹੇਗਾ ਨਹੀਂ, ਲੈਣਾ ਹੀ ਬਸ ਲਹੇਗਾ ਹੀ ਨਹੀਂ। ਚਾਹੇ ਦੇਖਿਆ ਕਿਸ ਤਰ੍ਹਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਆਰਿਆਂ ਨਾਲ ਚੀਰੀ ਗਏ ਰੰਗ ਨਾ ਲਿਆ, ਸਾਥ ਖੋਪਰੀਆਂ ਤਾਰਤੀਆਂ ਰੰਗ ਨਹੀਂ ਲਿਆ, ਚਰਖੜੀਆਂ ਤੇ ਚਾੜਤੇ ਰੰਗ ਨਹੀਂ ਲਿਆ ਜਿਹੜਾ ਚੜ੍ਹ ਗਿਆ। ਉਹ ਜਾ ਰੰਗ ਚੜ੍ਹ ਜੇਗਾ ਨਾ ਫਿਰ ਲਹੇਗਾ ਨਹੀਂ। ਸਾਧਸੰਗ ਦੇ ਇੱਕ ਮਨਸੂਰ ਹੋਇਆ, ਮਨਸੂਰ ਤੀ ਤਾਂ ਉਹ ਮੁਸਲਮਾਨ, ਉਹਦੀ ਭੈਣ ਸੀ ਅਨਲ, ਉਹ ਕਿਸੇ ਮੁਸਲਮਾਨ ਆਰ ਫਕੀਰ ਦੀ ਕੋਈ ਉਹਦੀ ਸੇਵਾ ਕਰਦੀ ਸੀ। ਸੇਵਾ ਕਰਨ ਤੋਂ ਰੋਜ਼ ਅੰਨ ਪਾਣੀ ਉਸ ਨੂੰ ਲੈ ਕੇ ਜਾਂਦੀ ਰਾਤ ਨੂੰ। ਉਹ ਜਿਹੜਾ ਮਨਸੂਰ ਸੀ ਉਹ ਬੈਠਣ ਵਾਲਾ ਸੀਗਾ ਕਸੰਗਤ ਦੇ ਵਿੱਚ, ਕਸੰਗਤ ਦੇ ਵਿੱਚ ਬੈਠਣ ਕਰਕੇ ਜਿਹੜੇ ਉਹ ਕਸੰਗਤ ਸੀ ਨਾ, ਉਸਨੇ ਕਿਹਾ ਬਈ ਤੇਰੀ ਭੈਣ ਸਾਧੂਆਂ ਦੇ ਜਾਂਦੀ ਹੈ, ਤੈਨੂੰ ਅਕਲ ਨਹੀਂ ਹੈ। ਉਹ ਕਹਿਣ ਦਾ ਚੰਗਾ ਮੈਂ ਰਾਤ ਨੂੰ ਦੇਖਾਂਗਾ, ਚੋਰੀ ਦੇਖਾਂਗਾ ਵੀ ਕੀ ਕਰਦੇ ਨੇ ਉੱਥੇ। ਪਰ ਸਾਧੂ ਸਾਧ ਸੰਗਤ, ਸਾਧੂ ਤਾਂ ਹਰ ਇੱਕ ਦਾ ਪਤਾ ਹੀ ਚਾਹੁੰਦੇ ਹੁੰਦੇ ਨੇ, ਘਰ ਉਹ ਝਾੜਾਂ 'ਚ ਰਹਿੰਦਾ ਮਸਤ ਫਕੀਰ, ਪਾਟੇ ਹੋਏ ਲੀੜੇ ਨੇ ਲੋਟੇ ਰੱਖਦਾ ਕੋਲ, ਇਹ ਲੋਟੇ ਹੀ ਰੱਖਦੇ ਹੁੰਦੇ ਹਨ। ਉਹ ਜਾਂਦੀ ਹੈ ਰਾਤ ਨੂੰ ਪ੍ਰਸ਼ਾਦਾ ਪਾਣੀ ਅੱਠਾਂ ਪੈਰਾਂ ਮਰੋਂ ਸਕਦਾ ਛਕਾ ਕੇ ਆਪਣਾ ਜਿਹੜਾ ਬਚਦਾ, ਜਿਹਨੂੰ ਆਪਾਂ ਸ਼ੀਤ ਪ੍ਰਸਾਦ ਕਹਿ ਦਿੰਦੇ ਹਾਂ ਨਾ, ਉਹ ਫਿਰ ਛਕਦੀ ਆ ਫਿਰ ਆ ਜਾਂਦੀ ਆ। ਉਹ ਚਲਿਆ ਗਾ ਮਨਸੂਰ, ਉਹ ਲੜਕੀ ਨੇ ਪ੍ਰਸ਼ਾਦ ਪਾਣੀ ਛਕਾਇਆ ਮਹਾਂਪੁਰਸ਼ਾਂ ਨੂੰ, ਉਹ ਜਿਹੜਾ ਬਚਿਆ ਹੋਇਆ ਸੀ ਨਾ ਉਹਨਾਂ ਦਾ ਪ੍ਰਸ਼ਾਦ, ਉਹ ਫਿਰ ਉਹ ਸਾਧੂ ਸੀ ਜਿਹੜਾ ਆਰਫ ਸੀ, ਆਰਫ ਨੂੰ ਹਰ ਇੱਕ ਚੀਜ਼ ਅਨੁਭਵ ਹੁੰਦੀ ਹੈ। ਉਹ ਕਹਿਣ ਲੱਗਾ ਪੁੱਤਰ ਇਉਂ ਕਰ, ਇਸ ਦੇ ਦੋ ਹਿੱਸੇ ਕਰ ਲਾ, ਦੋ ਹਿੱਸੇ। ਕਹਿਣ ਲੱਗੀ ਮਹਾਰਾਜ ਜੀ ਦੂਆ ਤਾਂ ਕੋਈ ਹੈ ਨਹੀਂ ਇੱਥੇ, ਦੂਆ ਤਾਂ ਹੈ ਨਹੀਂ, ਕਹਿੰਦੇ ਆ ਝਾੜ 'ਚ ਲੁਕਿਆ ਬੈਠਾ, ਕਹਿੰਦੇ ਆ ਝਾੜ 'ਚ ਬੈਠਾ, ਕੌਣ ਹੈ? ਕਹਿੰਦੇ ਤੇਰਾ ਹੀ ਭਰਾ, ਸਾਡੇ ਛਿਦਰ ਦੇਖਣ ਆਇਆ, ਛਿਦਰ ਦੇਖਣ ਆਇਆ, ਕਹਿੰਦੇ ਦੋ ਕਰ ਲਾ ਇਸੇ। ਉਸਨੇ ਆਵਾਜ਼ ਮਾਰੀ, ਕਹਿੰਦੀ ਆ ਜਾ ਟੁੱਟ ਪੈਣਾ, ਤੇਰੇ ਵੀ ਕਰਮ ਖੁੱਲ ਗਏ, ਤੇਰੇ ਵੀ ਭਾਗ ਜਾਗ ਪਏ, ਆਇਆ ਤਾਂ ਤੂੰ ਹੋਰ ਬੁੱਧੀ ਲੈ ਕੇ ਆ, ਪਰ ਮਹਾਤਮਾ ਦੇ ਵਿੱਚ ਤਾਕਤ ਹੈ, ਤੇਰੀ ਬੁੱਧੀ ਨੂੰ ਇਹ ਨਸ਼ਟ ਕਰ ਦੇਣਗੇ। ਖੈਰ ਦੋ ਕਰ ਲਏ ਇਸੇ, ਉਹ ਆ ਗਿਆ ਕੰਮ ਦਾ ਬੈਠ ਗਿਆ। ਜਦ ਉਸਨੇ ਪ੍ਰਸ਼ਾਦ ਛਕਿਆ ਮਹਾਤਮਾ ਦਾ ਜੂਠਾ, ਕਹਿੰਦੇ ਜਿਹੇ ਦਾ ਜੂਠਾ ਖਾਵੇ ਉਹੋ ਜਿਹਾ ਸਵਾਹ ਬਣ ਜਾਂਦਾ। ਜਦ ਉਹਨੇ ਸੀਤ ਪ੍ਰਸਾਦ ਛਕਿਆ ਨਾ, ਉਹਦੇ ਕਪਾੜ ਖੁੱਲ੍ਹ ਗਏ, ਕਪਾੜ ਜੋ ਅਸਲੀ ਵਸਤੂ ਆ ਉਸਨੂੰ ਭਾਸ, ਅਸਲੀ ਵਸਤੂ ਕੀ ਹੈ? ਪਰਮੇਸ਼ਰ, ਪਰਮੇਸ਼ਰ ਉਹ ਖੁਦਾ ਕਹਿੰਦੇ ਨੇ ਇੱਕੋ ਹੀ ਗੱਲ। ਜਦ ਉਹਨੂੰ ਮਸਤੀ ਚੜ੍ਹੀ ਨਾ, ਉਹ ਤਾਂ ਰਿਹਾ ਨਾ ਗਿਆ। ਗੁਰੂ ਘਰ ਦੇ ਵਿੱਚ ਤਾਂ ਜਿਹੜੀ ਵਸਤੂ ਆ ਨਾ, ਇਹ ਛੁਪਾ ਕੇ ਰੱਖਣੀ ਪੈਂਦੀ ਹੈ। ਗੁਰੂ ਸਾਹਿਬ ਦਾ ਹੁਕਮ ਹੈ ਅੰਤਰ ਗਿਆਨ ਮੁੱਖ ਵਕਤੀ ਵਰਤਣ ਵੈਰਾ,
ਤਿੰਨ ਗੱਲਾਂ ਸਿੱਖਣੇ ਧਾਰਨ ਕਰਨੀਆਂ ਨੇ। ਜਦ ਇਹਨੂੰ ਗਿਆਨ ਹੋ ਜਾਏਗਾ ਨਾ ਨੀ ਅੰਦਰ ਰੱਖਣਾ, ਮੁੱਖ ਭਗਤੀ ਜੋ ਪਰਮੇਸ਼ਰ ਦੀ ਪ੍ਰੇਮਾ ਭਗਤੀ ਆ ਉਹ ਕਰੀ ਜਾਣੀ ਹੈ, ਛੱਡਣੀ ਨਹੀਂ, ਗਿਆਨ ਹੋਏ ਤੇ ਵੀ ਕਰੀ ਜਾਣੀ। ਦੱਸਦੇ ਨੇ ਵੀ ਅੰਤਰ ਗਿਆਨ ਮੁੱਖ ਭਗਤੀ ਵਰਤਣ ਵੈਰਾਗ, ਦੁਨੀਆਂ ਕੋਲੋਂ ਵਿਰਾਗ ਰੱਖਣਾ, ਵਿਰਾਗ ਦੁਨੀਆਂ ਨੂੰ ਫਿੱਕੀ ਸਮਝਣਾ, ਦੁਨੀਆਂ ਨੂੰ ਮਿੱਠੀ ਨਹੀਂ ਸਮਝਣਾ। ਜਦ ਦੁਨੀਆਂ ਨੂੰ ਮਿੱਠੀ ਸਮਝੇਗਾ ਫਸ ਜਾਏਗਾ। ਜਿੰਨੇ ਭਗਤ ਹੋਏ ਨੇ ਸਾਰੇ ਉਪਰਾਮ ਹੋ ਕੇ ਦੁਨੀਆਂ ਕੰਨੀਓ, ਫਿਰ ਉਹਨਾਂ ਨੇ ਬੰਦਗੀਆਂ ਕਰੀਆਂ, ਭਾਵੇਂ ਰਹਿੰਦੇ ਸੀ ਗ੍ਰਿਸਤ 'ਚ, ਗ੍ਰਿਸਤ ਕਦੇ ਛੱਡਣਾ ਨਹੀਂ ਆ ਗੁਰਮੁਖ, ਉਹ ਤਾਂ ਇੱਕ ਬਿਰਤੀ ਆ ਨਾ ਜਿਹੜੀ ਉਹ ਉੱਧਰੋਂ ਤੋੜ ਲੈਣੀ ਹੈ। ਆਏ ਉਸਦੇ ਉਹਤੇ ਨਾ ਰਿਹਾ ਨਾ ਗਿਆ, ਉਹਨੇ ਅਨਲ ਹੱਕ ਦਾ ਮਾਰਿਆ ਨਾਰਾ, ਅਨਲ ਹੱਕ, ਅਨਲ ਉਸਦੀ ਭੈਣ ਤੀ, ਹੱਕ ਪਰਮੇਸ਼ਰ ਦਾ ਨਾਂ, ਕਰੋ ਤੇ ਰਿਹਾ ਨਾ ਗਿਆ। ਅਗਰ ਉਹ ਰੰਗ ਚੜ ਗਿਆ, ਅਸਲੀਅਤ ਜਿਹੜੀ ਉਸਦੇ ਅੰਦਰ ਆ ਗਈ, ਉਸ ਨੇ ਜ਼ਾਹਰ ਕਰ ਦਿੱਤੀ, ਗੁਰੂ ਘਰ ਦੇ ਵਿੱਚ ਛਪਾ ਕੇ ਰੱਖਣੀ ਪੈਂਦੀ। ਇਹ ਉਹਨੇ ਅਨਲ ਹੱਕ ਸ਼ੁਰੂ ਕਰ ਦਿੱਤਾ, ਕਾਲੀਆਂ ਬਲਾਣਿਆਂ ਨੇ ਸੁਣਿਆ ਫਿਰਦਾ ਹੁਣ ਮਸਤੀ ਦੇ ਵਿੱਚ, ਉਹਨੂੰ ਕੋਈ ਪਤਾ ਨਹੀਂ ਸਰੀਰ ਦਾ। ਉਹਨਾਂ ਕਾਜੀਆਂ ਮਲਾਣਿਆਂ ਨੇ ਇਕੱਠੇ ਹੋ ਕੇ ਫਤਵਾ ਲਾ ਦਿੱਤਾ। ਫਤਵਾ ਜਿਵੇਂ ਆਪਾਂ ਡੰਨ ਲਾਉਂਦੇ ਹਾਂ, ਆਪਾਂ ਡੰਨ ਲਾਉਂਦੇ ਹਾਂ, ਸਜ਼ਾ ਵੀ ਕਹਿ ਦਿੰਦੇ ਹਾਂ, ਜਿਹੜਾ ਦੁਬਾਰੇ ਅੰਮ੍ਰਿਤ ਛਕਦਾ ਨਾ ਫਿਰ ਉਸਨੂੰ ਆਪਾਂ ਸਜ਼ਾ ਲਾਉਂਦੇ ਹਾਂ। ਪੰਜ ਪਿਆਰੇ ਲਾਉਂਦੇ ਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ, ਫਿਰ ਉਸਨੂੰ ਕਰਨਾ ਪੈਂਦਾ ਜਿੰਨਾ ਜਿਸ ਤਰ੍ਹਾਂ ਮਰਜ਼ੀ ਉਹ ਲਾ ਦੇਣ, ਪੰਜ ਪਿਆਰਿਆਂ ਨੂੰ ਹੁਕਮ ਲੱਗੇਗਾ ਗੁਰੂ ਦੀ ਹਜ਼ੂਰੀ ਦੇ ਅੰਦਰ। ਇਹ ਉਸਨੂੰ ਫਤਵਾ ਲਾ ਤਾ ਵੀ ਇਸ ਨੂੰ ਸੂਲੀ ਚੜਾ ਦਿਓ, ਆਪਣੇ ਆਪ ਨੂੰ ਰੱਬ ਕਹਿੰਦਾ ਹੈ ਤਾਂ ਰੱਬ ਹੀ ਇੰਨੇ, ਤੁਹਾਨੂੰ ਨਹੀਂ ਇਹ ਵਾਸਤਾ ਪ੍ਰਾਪਤ। ਜੋ ਕੁਛ ਆ ਉਹ ਸੱਚ ਕਹਿੰਦਾ, ਝੂਠ ਨਹੀਂ ਕਹਿੰਦਾ, ਉਹ ਸੱਚ ਕਹਿੰਦਾ ਹੈ ਤਾਂ ਇਸੇ ਤਰ੍ਹਾਂ ਹੀ। ਪਰ ਉਹਨੇ ਫਤਵਾ ਲਾ ਤਾ ਸ਼ਰਈਆਂ ਨੇ, ਸ਼ਰਈ ਬੁਰੇ ਹੁੰਦੇ ਨੇ ਸਾਧ ਸੰਗ, ਸ਼ਰਈਆਂ ਤੋਂ ਬਚਣਾ ਬੜਾ ਔਖਾ, ਸ਼ਰਈਆਂ ਦੀ ਤਾਂ ਭਲਾ ਸੰਗਤ ਨਹੀਂ ਕਰਨੀ ਚਾਹੀਦੀ, ਉਹ ਤਾਂ ਆਪ ਡੁੱਬੇ ਨੇ ਹੋਰਾਂ ਨੂੰ ਵੀ ਡੁਬੋ ਲੈਂਦੇ ਨੇ, ਕਿ ਉਹਨਾਂ ਦਾ ਸੁਆ ਹੀ ਐਸਾ ਬਣਿਆ ਹੁੰਦਾ ਸਰਈਆਂ ਦਾ। ਐਵੇਂ ਉਹ ਕਰਕੇ ਫਤਵਾ ਲਾ ਦਿੱਤਾ। ਫਤਵਾ ਲਾਉਣ ਤੋਂ ਕਹਿੰਦੇ ਇਸ ਨੂੰ ਸੂਲੀ ਚਾੜ ਦਿਓ, ਉਹਨੂੰ ਕੋਈ ਪਤਾ ਨਹੀਂ ਵੀ ਸੂਲੀ ਕੀ ਆ, ਮੈਨੂੰ ਫਤਵਾ ਕੀ ਲਾਇਆ, ਉਹ ਤਾਂ ਹੁਣ ਉੱਚਾ ਚਲਿਆ ਗਿਆ ਨਾ ਬਹੁਤ। ਉਹਨੂੰ ਸੂਲੀ ਵੀ ਪਰਮੇਸ਼ਰ ਭਾਸਦੀ ਆ, ਫਤਵਾ ਵੀ ਪਰਮੇਸ਼ਰ ਭਾਸਦਾ, ਹੈ ਇਵੇਂ ਹੀ ਆ ਅਵਸਥਾ, ਤਾਂ ਇਵੇਂ ਆ ਸਾਡੀ, ਆਈ ਨਹੀਂ ਅਜੇ, ਜਦ ਆਏਗੀ ਨਾ ਇਵੇਂ ਹੀ ਪਾਸੇਗਾ। ਖੈਰ ਉਸਨੂੰ ਸੂਲੀ ਕੱਢ ਦਿੱਤੀ। ਇਹ ਸਜ਼ਾਵਾਂ ਹੁੰਦੀਆਂ ਨੇ, ਆਪਾਂ ਫਾਂਸੀ ਕਹਿ ਦਿੰਦੇ ਹਾਂ, ਉਹ ਲੱਕੜੀ ਦੀ ਸੂਲੀ ਸਾਰੀ ਕੋਈ ਕੱਢਦੇ, ਜਾਂ ਲੋਹੇ ਦੀ ਗੱਲ ਹੋਈ ਸੀ। ਜਦ ਉਹਨੂੰ ਸੂਲੀ ਚਾੜਿਆ ਨਾ, ਮਸਤੀ ਦੇ ਵਿੱਚ ਇਉਂ ਗਾਉਂਦਾ, ਪੜੋ ਪ੍ਰੇਮ ਦੇ ਨਾਲ, ਹਰ ਇੱਕ ਨਹੀਂ ਗਾ ਸਕਦਾ। ਸੂਲੀ ਚਾੜ ਮਨ ਸੂਰ ਪੁਕਾਰੇ, ਮਿਲਦੇ ਪ੍ਰੇਮ ਹੁਲਾਰੇ,
ਮਹਾਂਪੁਰਸ਼ਾਂ ਦੀ ਵਾਸਤਾ ਨਾ ਗੁਰਸਿੱਖ ਦੀ, ਉਹ ਵਾਸਤਾ ਨੂੰ ਆਪ ਜਾਣਦਾ, ਦੂਆ ਕੋਈ ਜਾਣ ਨਹੀਂ ਸਕਦਾ। ਗੁਰਬਾਣੀ ਦੇ ਅੰਦਰ ਦੱਸਿਆ ਗੁਰਮੁਖਾਂ ਅੰਦਰ ਸਹਿਜ ਹੈ। ਗੁਰੂ ਦੱਸਦਾ ਸਾਡਾ ਗੁਰਮੁਖਾਂ ਦੀ ਵਾਸਤਾ, ਗੁਰਮੁਖਾਂ ਅੰਤਰ ਸਹਿਜਾ ਮਨ ਚੜਿਆ ਦਸਵੇਂ ਆਕਾਸ। ਇੱਥੇ ਆਕਾਸ ਦੱਸ ਦਿੱਤਾ ਦਸਵੇਂ ਦੁਆਰੇ ਨੂੰ, ਕਿਤੇ ਕਿਵੇਂ ਨਿਰੂਪਣ ਕਰਿਆ ਮਹਾਰਾਜ ਜੀ ਨੇ। ਇੱਕ ਜਗ੍ਹਾ ਇਉਂ ਦੱਸਿਆ ਨੌ ਦੁਆਰੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜਾ। ਵਜਰ ਕਪਾਟ ਨਾ ਖੁੱਲਣੀ ਗੁਰ ਸ਼ਬਦ ਕਲੀਜਾ, ਤਿਤ ਘੱਟ ਅੰਦਰ ਚਾਨਣਾ ਕਰ ਭਗਤ ਮਲੀਜਾ। ਸਭੇ ਕੋ ਵਰਤਦਾ ਜਿਨ ਰਚਨ ਰਚਾਈ, ਵਾਹੋ ਵਾਹੋ ਸੱਚੇ ਪਾਤਸ਼ਾਹ ਸੱਚੀ ਨਾਈ। ਇਉਂ ਵਸਤਾਂ ਆਉਂਦੀਆਂ ਨੇ। ਦਾਦੇ ਨੇ ਵੀ ਨੌ ਦੁਆਰੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜਾ। ਨੌ ਦੁਆਰੇ ਨੇ ਜਿਹੜੀਆਂ ਗੋਲਕਾਂ ਵੀ ਕਿਹਾ ਜਾਂਦਾ, ਇਹ ਬਾਜ ਮੁੱਖ ਨੇ, ਪਰ ਜਿਹੜੀ ਦਸਵਾਂ ਨਾ, ਦਸਵਾਂ ਜਿਹੜਾ ਦੁਆਰਾ ਉਹ ਗੁਪਤ ਹੈ, ਉਹਦਾ ਨਹੀਂ ਪਤਾ। ਉਹਨੂੰ ਵੀ ਕੋਈ ਜਣਾਵੇਗਾ ਜਿਵੇਂ ਕੋਈ ਗਿਆਨੀ ਕਥਾ ਜਣਾਉਂਦਾ। ਆਹ ਕਥਾ ਜਿਹੜੇ ਪ੍ਰੇਮੀ ਕਰਦੇ ਨੇ ਦਰਬਾਰ ਦੀ, ਐਵੇਂ ਤਾਂ ਨਹੀਂ ਆਉਂਦੀ ਹੈ। ਕੋਈ ਜਣਾਉਂਦਾ, ਕੋਈ ਭੇਦ ਦੱਸਦਾ ਕਥਾ ਦੇ, ਵੀ ਆਹ ਅੱਖਰ ਇੱਧਰ ਲੱਗੇਗਾ ਤਾਂ ਆਹ ਅਰਥ ਬਣ ਜਾਏਗਾ, ਜੇ ਇੱਧਰ ਲਾ ਦੋਗੇ ਅਨਰਥ ਬਣ ਜਾਏਗਾ। ਆਪੇ ਕੋਈ ਭਾਪ ਨੇ, ਕੋਈ ਆਪੇ ਜਾਣ ਜਾਏਗਾ, ਨਹੀਂ ਜਾਣ ਸਕਦਾ। ਇਵੇਂ ਜਿਵੇਂ ਇਹ ਆ ਵਿਵਸਥਾ ਜਿਹੜੀ, ਇਹ ਵੀ ਉਹ ਦੱਸਣਗੇ ਜਿਹਨਾਂ ਨੂੰ ਅਨੁਭਵ ਹੋਈ ਹੋਈ ਆ, ਦੁਆ ਦੱਸੇ ਹੀ ਨਹੀਂ ਸਕਦਾ। ਦੱਸੇਗਾ ਗੁਰਸਿੱਖ ਹੀ ਹੈ, ਬਾਣੀ ਦੁਆਰਾ ਹੀ, ਉਹਨੇ ਵੀ ਬਾਣੀ ਦੁਆਰਾ ਹੀ ਪ੍ਰਾਪਤ ਕੀਤਾ, ਉਹਨੂੰ ਵੀ ਬਾਣੀ ਦੁਆਰਾ ਹੀ ਜਣਾਇਆ ਕਿਸੇ ਨੇ। ਹੈ ਬਾਣੀ 'ਚ ਹੀ ਸਭ ਕੁਛ ਸਾਧ, ਜੋ ਗੁਰਗਵਤਾ ਜੋ ਗੁਰੂ ਕਰਾ ਜਿੰਨੇ ਗੁਰਸਿੱਖ, ਉਹ ਗੁਰਮਤ ਅਨੁਸਾਰ ਨਾ ਗੁਰਬਾਣੀ ਦੁਆਰਾ ਜਾਂ ਗੁਰਮੰਤਰ ਦੁਆਰਾ ਉਹ ਫਿਰ ਵਿਆਸ ਕਰਕੇ ਇਹਨਾਂ ਅਵਸਥਾ ਨੂੰ ਪ੍ਰਾਪਤ ਕਰਦੇ। ਦੱਸਿਆ ਵੀ ਨੌ ਦੁਆਰੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜਾ। ਵਜਰ ਕਪਾਟ ਨਾ ਖੁੱਲਣੀ, ਪੱਥਰ ਦੇ ਉੱਤੇ ਕਹਿੰਦੇ ਤਖਤੇ ਲੱਗੇ ਹੋਏ, ਪੱਥਰ ਦੇ ਨੇ, ਦੇਖ ਲਓ। ਫਿਰ ਅਰਜ ਕਰੀ ਮਹਾਰਾਜ ਜੀ ਖੁੱਲਣਗੇ ਕਿਵੇਂ, ਪੱਥਰ ਦੇ ਤਾਂ ਕੈੜੇ ਬਹੁਤ ਨੇ, ਖੁੱਲਣੇ ਬਹੁਤ ਮੁਸ਼ਕਿਲ ਨੇ। ਕਹਿੰਦੇ ਗੁਰ ਸ਼ਬਦ ਕਲੀਜਾ, ਤੂੰ ਗੁਰੂ ਦੇ ਸ਼ਬਦ ਦੀ ਸਾਧਨਾ ਕਰ ਜੁਗਤੀ ਦੁਆਰਾ। ਸ਼ਬਦ ਇਹੀ ਹੈ, ਇਹਦੀਆਂ ਜੁਗਤੀਆਂ ਨੇ ਜਪਣ ਦੀਆਂ ਮਹਾਂਪੁਰਸ਼ਾਂ ਦੇ ਕੋਲ, ਜਿਵੇਂ ਗਿਆਨੀ ਲੋਕਾਂ ਕੋਲ ਅਰਥਾਂ ਦੇ ਉਹ ਬੋਧ ਹੁੰਦਾ ਉਹਨਾਂ ਨੂੰ, ਇੱਕ ਅੱਖਰ ਤੋਂ 100 ਅਰਥ ਬਣਾਉਂਦੇ ਨੇ, ਬੋਧ ਹੋ ਗਿਆ ਉਹਨਾਂ। ਇਸੇ ਤਰ੍ਹਾਂ ਹੀ ਜਿਹੜੇ ਇੱਧਰਲੇ ਸੂਖ ਮੰਡਲਾਂ ਦੇ ਪਾਂਧੀ ਨੇ, ਉਹ ਵੀ ਇਸੇ ਤਰ੍ਹਾਂ ਹੀ, ਜੋ ਉਤਲੀਆਂ ਮਜਲਾਂ ਨੇ ਨਾ, ਉਹਨਾਂ ਨੂੰ ਫਿਰ ਜਣਾਉਂਦੇ ਨੇ ਸਿੱਖ ਨੂੰ, ਉਹ ਮਦਦ ਦਿੰਦੇ ਨੇ ਜਿਹੜਾ ਕੋਈ ਪ੍ਰੇਮੀ ਆ ਉਸਨੂੰ। ਹਰ ਇੱਕ ਨੂੰ ਤਾਂ ਪਹਿਲਾਂ ਸ਼ੌਂਕ ਹੀ ਨਹੀਂ ਹੁੰਦਾ, ਸ਼ੌਂਕ ਪਦਾਰਥਾਂ ਦਾ, ਲੋਕਾਂ ਨੂੰ ਤਾਂ ਬਸ ਇਹ ਬਾਣੀ ਤਾਂ ਆਪੇ ਰਸਮ ਬਣਾ ਲਿਆ, ਐਵੇਂ ਬਾਣੀ ਨੂੰ ਆਪਾਂ ਨੇ ਰਸਮ ਬਣਾ ਲਿਆ। ਰਸਮ ਤਾਂ ਹੈ ਨਹੀਂ ਗੁਰਬਾਣੀ, ਗੁਰਬਾਣੀ ਤਾਂ ਤੈਨੂੰ ਮਿਲੀ ਹੈ ਪਰਮੇਸ਼ਰ ਦੇ ਮਿਲਣ ਵਾਸਤੇ, ਉਪਦੇਸ਼ ਹੈ ਤਾਂ ਆਪਾਂ ਨੇ ਵਿਹਾਰ ਹੀ ਬਣਾ ਲਿਆ। ਆ ਜਦ ਆਪਾਂ ਵਿਆਹ ਕਰਦੇ, ਦੇਖੋ ਦਰਬਾਰ ਸਾਹਿਬ ਦੀ ਕਿਤਨੀ ਬੇਅਦਬੀ ਕਰਦੇ ਹਾਂ, ਕਰਦੇ ਹਾਂ ਕਿ ਨਹੀਂ, ਕਿਵੇਂ ਸਿਰ ਨੰਗੇ, ਕਿਵੇਂ ਪਿੱਠ ਕਰਕੇ ਫੋਟੋਆਂ ਲਾਉਂਦੇ ਹਾਂ, ਕਿਵੇਂ ਕਰਦੇ ਹਾਂ, ਵੀ ਹਾਲ ਕਰਦੇ ਹਾਂ ਉੱਥੇ, ਦੱਸੋ ਤੇ ਗੁਰੂ ਦੇ ਅੱਗੇ ਇਹ ਠੀਕ ਹੈ ਗੱਲ, ਠੀਕ ਹੈ ਨਾ ਇਹ? ਨਹੀਂ ਨਹੀਂ, ਇਹ ਤਾਂ ਗੁਰੂ ਦਾ ਸਾਧ ਸੰਗਤ, ਇਹ ਤਾਂ ਪਰਮਾਰਥ ਹੈ, ਠੀਕ ਆ, ਤੁਸੀਂ ਆਪਣਾ ਪਰਿਵਰੇ ਕਰ ਲਓ। ਹਾਂ ਆਨੰਦ ਕਾਰਜ ਗੁਰੂ ਦੀ ਹਜ਼ੂਰੀ 'ਚ ਕਰੋ, ਜੋੜੀ ਬੈਠੀ ਹੈ, ਠੀਕ ਹੈ, ਆਨੰਦ ਕਾਰਜ ਕਰੋ, ਆਪਣੇ ਪਰੇ ਜਾ ਕੇ ਕਰੋ, ਜੋ ਉਸ ਕਾਰਨ ਤਮਾਸ਼ਾ ਜਿਹਾ, ਉੱਧਰ ਉਹ ਮਹਾਰਾਜ ਨੂੰ ਤਮਾਸ਼ਾ ਦਿਖਾਉਣਾ, ਨਹੀਂ ਇਹ ਪੂਰੀ ਗਲਤੀ ਹੈ 16 ਨੇ ਆਪਣੀ, ਠੀਕ ਆ, ਤੂੰ ਸਰਦਾਰ ਜਿਹਾ ਬਣ ਗਿਆ, ਕੋਈ ਨਹੀਂ, ਇਹ ਮਹਾਰਾਜ ਦੀ ਕਿਰਪਾ ਹੈ। ਪਰ ਇਹ ਨਹੀਂ, ਦਰਬਾਰ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਂ ਇਤਨਾ ਆਦਮ ਹੋਣਾ ਚਾਹੀਦਾ ਗੁਰੂ ਦਾ, ਇਤਨਾ ਆਦਮ, ਤਦ ਜਾ ਕੇ ਇਸ ਨੂੰ ਲਾਊਗਾ, ਠੀਕ ਆ, ਅਸੀਂ ਜੋ ਵਿਹਾਰ ਕਰਨਾ ਗੁਰੂ ਦੇ ਹਜ਼ੂਰੀ 'ਚ ਹੀ ਕਰਨਾ, ਗੁਰਬਤ ਅਨੁਸਾਰ ਕਰਨਾ। ਨਾਲੇ ਹੁਣ ਤੁਸੀਂ ਸਾਰੇ ਹੀ ਸੋਚ ਲਓ, ਪ੍ਰੇਮੀ ਬੈਠੇ ਹੋ, ਜਿਹੜੀ ਜੋੜੀ ਦਰਬਾਰ ਦੇ ਸਾਹਿਬ ਦੇ ਮੂਹਰੇ ਬੈਠੇ, ਉਹਦਾ ਦਾੜੀ ਮੁੰਨੀ ਹੋਈ ਹੈ, ਸ਼ਰਾਬ ਪੀਂਦਾ ਉਹ, ਦੱਸੋ ਇਹ ਗੁਰਮਤ ਹੈ? ਉਹ ਕੁੜੀ ਦਾ ਵੀ ਸਿਰ ਮਨਾਇਆ ਹੋਇਆ, ਗੁਰਮਤ ਹੈ ਇਹ? ਨਹੀਂ ਤਾਂ ਪਾਪ ਹੈ ਗੁਰੂ, ਬਹੁਤ ਪਾਪ ਹੈ, ਥੋੜ੍ਹਾ ਪਾਪ ਨਹੀਂ, ਇਸ ਪਾਪ ਨੇ ਖਨੀ ਕਿੰਨੇ ਜਨਮ ਨਰਕਾਂ 'ਚ ਰੱਖਣਾ। ਉਹ ਗੁਰੂ ਦੀ ਹਜ਼ੂਰੀ ਤੂੰ ਪਰਾਂ ਕਰ ਲਾ ਜੇ ਕਰਨਾ ਇਹੋ ਜਿਹਾ, ਜੇ ਤਾਂ ਗੁਰੂ ਦੀ ਹਜ਼ੂਰੀ ਕਰਨਾ ਤਾਂ ਫਿਰ ਜੋ ਪਰਮਾਰਥ ਦੱਸਦਾ ਸਾਡਾ ਉਹ ਕਰ, ਫਿਰ ਅੰਬਰ ਛਕਿਆ ਹੋਣਾ ਚਾਹੀਦਾ ਜੋੜੀ ਦਾ, ਜਟਾ ਜੂਟ ਹੋਣੇ ਚਾਹੀਦੇ ਨੇ ਗੁਰਮਤ ਅਨੁਸਾਰ, ਤਦ ਜਾ ਕੇ ਗੁਰਮਤ ਅਨੁਸਾਰ ਹੈ ਵਿਆਹ, ਜੇ ਉਲਟ ਹੈ ਨਹੀਂ ਫੇਰ ਨਹੀਂ ਆ।
ਫਿਰ ਤਾਂ ਅਸੀਂ ਗੁਰੂ ਨੂੰ ਟਿੱਚਰਾਂ ਕਰਦੇ ਹਾਂ, ਨਹੀਂ ਪਾਪ ਹੈ, ਬਹੁਤ ਪਾਪ ਹੈ, ਲੈਣਾ ਹੀ ਨਹੀਂ ਵਾ। ਇਹ ਤੁਹਾਨੂੰ ਦੱਸ ਦਿੰਦੇ ਹਾਂ, ਹੁਣ ਆਪਣਾ ਸੋਚ ਲਓ, ਪਦਾਰਥਾਂ ਦੇ ਵਿੱਚ ਭੁੱਲ ਕੇ ਜੇ ਤੁਸੀਂ ਇਹੀ ਕਿਰਤ ਕਰਨੀ ਆ ਤਾਂ ਫਿਰ ਗੁਰੂ ਦੀ ਹਜ਼ੂਰੀ 'ਚ ਨਾ ਆਓ, ਪਰੇ ਉਰੇ ਕਰ ਲਓ ਜਾ ਕੇ ਕਿਧਰੇ। ਗੁਰੂ ਦੀ ਹਜ਼ੂਰੀ ਜੇ ਗੁਰਮਤ ਦੇਖਣੀ ਆ ਤਾਂ ਫਿਰ ਜੋ ਸਾਡੇ ਗੁਰੂ ਨੇ ਲਿਖਿਆ ਉਹ ਕਿਹੜਾ ਕਰੋ। ਸਾਡਾ ਗੁਰੂ ਕਹਿੰਦਾ ਜੋੜੀ ਦਾ ਅੰਮ੍ਰਿਤ ਛਕਿਆ ਆਉਣਾ ਚਾਹੀਦਾ, ਸਾਰੇ ਪ੍ਰੇਮੀ ਜੋ ਵੀ ਹਨ ਉਹ ਗੁਰੂ ਮਤ ਅਨੁਸਾਰ ਅੰਮ੍ਰਿਤ ਛਕਿਆ ਆਉਣਾ ਚਾਹੀਦਾ, ਤਦ ਜਾ ਕੇ ਫਿਰ ਉਹ ਜਿਹੜੀ ਰਸਮ ਹੈ ਉਹ ਗੁਰਮਤ ਅਨੁਸਾਰ ਹੋਊ, ਜੇ ਨਹੀਂ ਹੈ ਤਾਂ ਉਹ ਪਾਪ ਹੈ, ਫਿਰ ਉਹ ਤਾਂ ਪਾਪ ਹੈ। ਗੁਰਮੁਖੋ ਇਤਨਾ ਆਪਾਂ ਦਿਮਾਗ ਹੀ ਨਹੀਂ ਕੰਮ ਕਰਦਾ ਹੈ, ਆਪਾਂ ਵਿਹਾਰ ਹੀ ਬਣਾਇਆ ਗੁਰੂ ਸਾਹਿਬ ਦੇ ਅੱਗੇ ਆ ਕੇ, ਫਿਰ ਤਾਂ ਕੀ ਕੁਛ ਕਰਦੇ ਹਾਂ, ਨਹੀਂ ਇਹ ਨਹੀਂ ਹੈ। ਗੁਰੂ ਤਾਂ ਆਦਵ, ਗੁਰੂ ਦਾ ਜਿਤਨਾ ਆਦਵ ਕਰਾਂਗੇ ਉਤਨਾ ਹੀ ਪੁੰਨ ਆਪਾਂ ਨੂੰ ਲੱਗੇਗਾ। ਆਇਓ ਕਰਕੇ ਦੱਸਿਆ ਬਈ ਮਨਸੂਰ ਚੜਿਆ ਸੂਲੀ ਸਾਧ ਸੰਗਤ ਤੋਂ, ਉਹ ਸਮਾਂ ਖੁਸ਼ ਹੋਇਆ। ਖੁਸ਼ ਕਿਉਂ ਹੈ? ਉਹਦੀ ਬਿਰਤੀ ਬਹੁਤ ਉੱਚੀ ਹੈ, ਉਹ ਸਰੀਰ ਤੋਂ ਪਰੇ ਚਲਾ ਗਿਆ ਤਿੰਨਾਂ 'ਚੋਂ। ਜਿੰਨਾ ਚਿਰ ਇਸ ਨੂੰ ਸਰੀਰ ਭਾਸਦਾ ਦੁੱਖ ਵੀ ਭਾਸੇਗਾ ਨਾਲ, ਦੁੱਖ ਵੀ ਭਾਸੇਗਾ। ਅਗਰ ਜੇ ਸਰੀਰ ਨਹੀਂ ਭਾਸਦਾ ਤਾਂ ਦੁੱਖ ਵੀ ਨਹੀਂ ਭਾਸੇਗਾ। ਜੋ ਇਸਦਾ ਸਰੂਪ ਹੈ ਜੀਵ ਆਤਮਾ, ਉਹਨੂੰ ਦੁੱਖ ਨਹੀਂ ਲੱਗਦਾ, ਉਹਨੂੰ ਦੁੱਖ ਨਹੀਂ ਲੱਗੇਗਾ, ਉਹ ਤਾਂ ਦੁੱਖ ਉੱਥੇ ਪਹੁੰਚਦਾ ਹੀ ਨਹੀਂ ਹੈ ਜੀਵ ਆਤਮਾ ਦੇ ਲਵੇ। ਇਹਦਾ ਸਰੀਰ ਦਾ ਜੋਗ ਦਾ ਸਾਰਾ, ਤਾਂ ਹੀ ਦੱਸਿਆ ਨਾ ਬਈ ਵਜਰ ਕਪਾਟ ਨਾ ਖੁੱਲ੍ਹਣੀ, ਫਿਰ ਖੁੱਲ੍ਹਣਗੇ ਕਿਵੇਂ? ਉਹ ਗੁਰਸ਼ਬਦ ਕਲੀਚ ਹੈ। ਜਿਸ ਤਰ੍ਹਾਂ ਆਪਾਂ ਇਸ ਮੰਡਲ ਦੇ ਵਿੱਚ ਰਹਿੰਦੇ ਹਾਂ, ਸਥੂਲ ਮੰਡਲ ਇਹ ਹਰ ਨੇਤਰਾਂ ਨਾਲ ਪਦਾਰਥ ਦੇਖਦੇ ਹਾਂ, ਦੇਖਦੇ ਹਾਂ ਨਹੀਂ, ਬਾਅਦ ਪਦਾਰਥ ਨੇ ਜਿਹੜੇ ਸਾਰੇ ਦੇਖਦੇ ਹਾਂ, ਉੱਥੇ ਵੀ ਪਦਾਰਥ ਨੇ, ਸੂਖਮ ਮੰਡਲ ਨੇ ਜਿਹੜੇ, ਉਹ ਵੀ ਇਹ ਮੰਡਲ ਕਹਿੰਦੇ ਨੇ ਦੇਸ਼ ਨੂੰ। ਦੱਸਿਆ ਵੀ ਜੋ ਬ੍ਰਹਿਮੰਡ ਸੋਈ ਪਿੰਡੇ, ਜੋ ਬ੍ਰਹਿਮੰਡ ਦੇ ਵਿੱਚ ਇਹਦੇ ਅੰਦਰ ਆ, ਇਹ ਛੋਟਾ ਬ੍ਰਹਿਮੰਡ ਆ, ਅੰਦਰ ਆ ਦੇ ਸਭ। ਕਹਿੰਦੇ ਵਜਰ ਕਪਾਟ ਨਾ ਖੁੱਲ੍ਹਣੀ ਗੁਰ ਸ਼ਬਦ ਕਲੀਜਾ, ਫਿਰ ਕਹਿੰਦੇ ਉੱਥੇ ਕੀ ਇਹਦਾ ਖੁੱਲ੍ਹ ਜਾਏਗਾ? ਜੇ ਕਿਸੇ ਮਕਾਨ ਦਾ ਦਰਵਾਜ਼ਾ ਖੁੱਲ੍ਹੇ ਤਾਂ ਅੰਦਰ ਕੋਈ ਵਸਤੂ ਹੋਵੇਗੀ ਨਾ, ਵਸਤੂ ਤਾਂ ਹੋਣੀ ਹੈ। ਆਪਾਂ ਹੁਣ ਜੋ ਕੋਈ ਦਰਵਾਜ਼ਾ ਖੋਲ੍ਹਦੇ ਹਾਂ, ਜੇ ਤਾਂ ਹਨੇਰਾ ਹੈ ਤਾਂ ਨਹੀਂ ਦੀਦੀ ਹੈ, ਜੇ ਚਾਨਣਾ ਹੋਵੇਗਾ ਫਿਰ ਤਾਂ ਦਿਸੇਗੀ, ਜਿਹੜੀ ਚੀਜ਼ ਬਜ਼ਾਰਕ ਦਿਸੇਗੀ। ਉੱਥੇ ਦੱਸਾਂ ਬਈ ਤਿੱਤ ਘੱਟ ਅੰਦਰ ਚਾਨਣਾ, ਕਹਿੰਦੇ ਉੱਥੇ ਰੋਸ਼ਨੀ ਹੈ, ਜਿੰਨਾ ਚਿਰ ਰੋਸ਼ਨੀ ਨਹੀਂ ਪਦਾਰਥ ਨਹੀਂ ਦੀਦਾ। ਜੇ ਅੰਧ ਧੁੰਦ ਹੋਵੇ ਤਾਂ ਫਿਰ ਪਰਮਾਰਥ ਹੀ ਨਹੀਂ ਹੈ। ਇਹ ਜਿਹੜਾ ਰੂਹਾਨੀ ਹੈ ਨਾ, ਰੂਹਾਨੀ, ਇਹਦੇ ਵਿੱਚ ਤਾਂ ਬਹੁਤ ਰੋਸ਼ਨੀ ਹੈ, ਸਾਧਨਾ ਤਾਂ ਥੋੜ੍ਹੀ ਹੈ, ਆਹ ਤਾਂ ਬਹੁਤ ਥੋੜ੍ਹੀ ਆ ਰੋਸ਼ਨੀ। ਇਉਂ ਦੱਸਿਆ ਵੀ ਤਿੱਤ ਘੱਟ ਅੰਦਰ ਚਾਨਣਾ ਕਰ ਭਗਤ ਮਿਲੀ ਜਾ, ਜਿਹੜੇ ਪਰਮੇਸ਼ਰ ਦੀ ਭਗਤੀ ਕਰਦੇ ਨੇ ਉਹਨਾਂ ਨੂੰ ਕਹਿੰਦੇ ਫਿਰ ਉਹ ਵਸਤਾ ਪ੍ਰਾਪਤ ਨੇ। ਸ਼ਬਦ ਦੁਆਰਾ ਹੁੰਦੀ ਹੈ, ਐਵੇਂ ਹੋਣੀ ਕੋਈ ਨਹੀਂ। ਸ਼ਬਦ ਦੀ ਸਾਧਨਾ ਕਰੇਗਾ ਜਦ ਸਿੱਖ, ਜਿਵੇਂ ਆਪਾਂ ਪਦਾਰਥਾਂ ਵਾਸਤੇ ਸਾਧਨਾ ਕਰਦੇ। ਇਉਂ ਦੱਸਿਆ ਬਈ ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼, ਤਿੱਥੇ ਊਂਘ ਨਾ ਭੁੱਖ ਹੈ। ਦੱਸੋ ਜਿਹੜਾ ਆਤਮਾ ਉੱਥੇ ਨਾ ਤਾਂ ਊਂਘ ਹੈ ਨਾ ਭੁੱਖ ਹੈ ਉੱਥੇ। ਇਹ ਜਿਹੜੇ ਦੋ ਚੀਜ਼ਾਂ, ਇਹ ਧਰਮ ਸਰੀਰ ਦੇ ਨੇ ਦੋ ਹੀ, ਸਰੀਰ ਇਹ ਸੌਂਦਾ, ਸਰੀਰ ਇਹ ਖਾਂਦਾ, ਆਤਮਾ ਦਾ ਨਹੀਂ ਖਾਂਦਾ, ਨਹੀਂ ਇਹ ਵਸਤੂ ਉਹਦੇ 'ਚ ਹੈ ਨਹੀਂ। ਮਨ ਚੜਿਆ ਦਸਵੇਂ, ਤਿੱਥੇ ਊਂਘ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾ, ਦੁੱਖ ਸੁੱਖ ਤਾਂ ਵਿਆਪਤ ਨਹੀਂ, ਉਹ ਦੁੱਖ ਸੁੱਖ ਨਹੀਂ ਹੈ। ਦੁੱਖ ਸੁੱਖ ਵੀ ਸਰੀਰ ਦਾ ਤਾਂ ਜਾਂ ਆਤਮ ਰਾਮ ਪ੍ਰਕਾਸ਼, ਜਿੱਥੇ ਸੁਤੇ ਪਰਮੇਸ਼ਰ ਪ੍ਰਕਾਸ਼ ਹਨ, ਕਹਿੰਦੇ ਉੱਥੇ ਨਹੀਂ ਇਹ ਜਾਏਗੀ ਗੱਲ। ਇਹ ਸਾਰਾ ਸਰੀਰ ਦਾ ਧਰਮ, ਜਦ ਇਸ ਨੂੰ ਮਸਤੀ ਚੜ ਜਾਏਗੀ ਬਾਣੀ ਦੀ, ਫਿਰ ਉੱਥੇ ਚਲਿਆ ਜਾਵੇਗਾ। ਬਹੁਤ ਉੱਚੀਆਂ ਮਜ਼ਲਾਂ ਹੁੰਦੀਆਂ ਨੇ ਫਕੀਰਾਂ ਦੀਆਂ, ਗੁਰਸਿੱਖਾਂ ਦੀਆਂ। ਸਾਧ ਸੰਗ ਦੱਸਿਆ ਦੱਦਾ ਆਖੇ ਦੂਰ, ਬੜੀ ਮਜ਼ਲ ਫਕੀਰ ਦੀ ਹੈ, ਬਹੁਤ ਦੂਰ ਹੈ ਮਜ਼ਲ। ਦੱਦਾ ਆਖੇ ਦੂਰ, ਬੜੀ ਮਜ਼ਲ ਫਕੀਰ ਦੀ ਹੈ, ਲੋਕਾਂ ਨੂੰ ਕੀ ਪਤਾ ਜਿੱਥੇ ਫਕਰ ਵਿਰਾਜਦੇ, ਲੋਕਾਂ ਨੂੰ ਕੀ ਪਤਾ ਜਿੱਥੇ ਫਕਰ ਵਿਚਾਰਦੇ, ਸੁਣ ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ, ਦੁਨੀਆਂ ਕੀ ਜਾਣੇ ਵੀ ਉਹ ਸੁੱਤੇ ਆ ਕੇ ਜਾਗਦੇ। ਉਹ ਤਾਂ ਛੱਡ ਗਏ ਗੁਰਮੁਖੋ, ਇਹ ਤਾਂ ਸੋਣਾ ਜਾਗਣਾ ਤਾਂ ਸਰੀਰ ਦਾ ਧਰਮ ਹੈ। ਦਾਦੇ ਨੇ ਹੱਥ ਤਸਵੀ ਨਾ ਮਾਲਾ, ਹੱਥ ਤਸਵੀ ਨਾ ਮਾਲਾ, ਵੇਖ ਭਗਵਾਨਾ ਕਾਲਾ, ਕੋਈ ਸੁਨਤ ਸਰੀਅਤ ਕੰਮ ਨਾ ਨਵਾਜਦੇ। ਕਹਿੰਦੇ ਬੇਗ ਆਤ ਮੁੱਲ ਪਾਮ ਦੇ ਪਖੰਡੀਆਂ ਦਾ, ਬਿਰਲੇ ਸਰੋਤੇ ਕੋਈ ਫਕਰਾਂ ਦੇ ਰਾਜ, ਕੋਈ ਜਾਣਦਾ ਮਹਾਂਪੁਰਸ਼ਾਂ ਨੂੰ। ਪਹਿਲਾਂ ਬੇਪਰਵਾਹ ਜਿਹੜੇ ਮਹਾਂਪੁਰਸ਼ ਨੇ ਹੀ ਉਹ ਪਹਿਲਾਂ ਟਰਕਾ ਦਿੰਦੇ ਨੇ,
ਰਕਾ ਦਿੰਦੇ ਨੇ, ਬੇਪਰਵਾਹ ਹੁੰਦੇ ਨੇ ਸਾਧ ਸੰਗਤ ਤੋਂ। ਬੇਪਰਵਾਹ ਹਰ ਇੱਕ ਨਹੀਂ ਹੋ ਸਕਦਾ ਹੈ, ਗੁਰਸਿੱਖ ਹੋ ਜਾਂਦੇ ਨੇ ਬੇਪਰਵਾਹ। ਇੱਕ ਅਵਸਥਾ ਆਉਂਦੀ ਹੈ ਇਹਦੀ, ਜਦ ਇਹ ਪ੍ਰਪੰਚ ਤੋਂ ਸੁਰਤ ਨੂੰ ਨਾਮ ਰੂਪ ਨੂੰ ਛੱਡ ਕੇ ਅੱਗੇ ਚਲੀ ਜਾਵੇਗੀ ਦੀ ਸੁਰਤ ਸੁਖ ਮੰਡਲਾਂ ਨੂੰ, ਫਿਰ ਇਹਦੇ ਵਿੱਚ ਬੇਪਰਵਾਹੀ ਅਤੇ ਜਲਣ ਸ਼ਕਤੀ ਆਵੇਗੀ। ਪੜ੍ਹੋ ਪ੍ਰੇਮ ਨਾਲ, ਨਹੀਂ ਆਉਣੀ ਆ ਉਰੇ ਉਰੇ ਕਰਦੇ ਨੇ ਗੁਰਸਿੱਖ ਤਾਂ। ਪਦਾਰਥ ਤਾਂ ਕਿਧਰੇ ਰਹਿ ਗਏ, ਮੌਤ ਤੋਂ ਵੀ ਉੱਚੇ ਲੱਗ ਗਏ ਸਾਧ ਸੰਗਤ। ਗੁਰੂ ਦੀ ਕਿਰਪਾ ਦੁਆਰਾ ਖੰਡੇ ਦਾ ਅੰਮ੍ਰਿਤ ਛੱਕ ਕੇ ਆਹ ਦੱਸਿਆ ਵੀ ਮਹਾਂਪੁਰਸ਼ ਕਿਸੇ ਦੀ ਪਰਵਾਹ ਨਹੀਂ ਕਰਦੇ ਹੁੰਦੇ। ਆਹ ਇੱਕ ਮੁਸਲਮਾਨ ਫਕੀਰ ਹੈ, ਮੁਸਲਮਾਨ ਫਕੀਰ ਆ, ਉਹ ਮੁਸਲਮਾਨਾਂ 'ਤੇ ਰੋਟੀ ਨਹੀਂ ਲੈ ਕੇ ਖਾਂਦਾ, ਉਹ ਹਿੰਦੂਆਂ ਦੇ ਰੋਟੀ ਲੈਂਦਾ ਹਿੰਦੂਆਂ ਦੇ ਘਰਾਂ 'ਚ। ਉਹ ਕਾਜ਼ੀਆਂ ਮਰਾਣਿਆਂ ਨੇ ਦੇਖ ਲਿਆ, ਚੱਕਰਵਰਤੀ ਰਾਜ ਸੀ, ਇਸਲਾਮ ਦਾ ਰਾਜ ਬਹੁਤ ਰਿਹਾ ਮੁਸਲਮਾਨਾਂ ਦਾ, ਭਾਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਖਸ਼ਿਆ ਸੀ ਸਭ ਕੁਛ, ਕਲਗੀਧਰ ਮਹਾਰਾਜ ਜੀ ਨੇ ਖੋਹ ਲਿਆ। ਫਿਰ ਇਉਂ ਕਰਕੇ ਇਉਂ ਕਹਿੰਦਾ ਉਹ ਫਿਰ ਮਸੀਤ ਦੇ ਕੋਲ ਜਾ ਕੇ ਖੜ ਜਾਂਦਾ। ਉਹ ਜਿਹੜੇ ਨਵਾਜ਼ ਪੜ੍ਹਦੇ ਨੇ ਨਾ ਇਸਲਾਮ ਦੇ ਬੰਦੇ, ਉਹ ਬਾਹਰ ਖੜਾ ਕੀ ਕਰਦਾ, ਜਿਹੜੇ ਨਵਾਜ਼ ਪੜ੍ਹਦੇ ਨੇ ਸਾਰੇ ਕਾਫਰ ਨੇ, ਇਹ ਕਾਫਰ ਨੇ ਸਾਰੇ, ਜਿਹੜੇ ਨਹੀਂ ਪੜ੍ਹਦੇ ਉਹ ਮੋਮਨ ਨੇ।
ਇਉਂ ਕਹਿੰਦਾ। ਇਹ ਉਹਨਾਂ ਨੂੰ ਬਹੁਤ ਦੁੱਖ ਹੋਇਆ। ਉਹਨਾਂ ਨੇ ਰਾਜੇ ਕੋਲ ਜਾ ਕੇ ਸ਼ਿਕਾਇਤ ਕਰੀ। ਕਹਿਣ ਲੱਗੇ ਰਾਜਨ, ਬਈ ਮੁਸਲਮਾਨ ਫਕੀਰ ਹੋ ਕੇ ਉਹ ਹਿੰਦੂਆਂ ਦੇ ਘਰੋਂ ਕੋਈ ਰੋਟੀ ਖਾਂਦਾ, ਸਾਡੀ ਤਾਂ ਸ਼ਰ੍ਹਾਂ ਕਹਿੰਦੀ ਨਹੀਂ ਹੈ। ਪਰ ਉਹ ਸ਼ਰ੍ਹਾਂ 'ਚ ਹੈ ਨਹੀਂ, ਉਹ ਤਾਂ ਸ਼ਰ੍ਹਾਂ ਦਾ ਸਰੀਰ ਦਾ ਧਰਮ ਹੈ, ਧਰਮ ਹੈ ਆਤਮਾ ਦਾ, ਧਰਮ ਤਾਂ ਸ਼ਰ੍ਹਾਂ ਨਹੀਂ ਹੈ, ਆਤਮਾ ਦਾ ਸ਼ਰ੍ਹਾਂ ਤੋਂ ਪਰੇ ਹੈ। ਕਹਿ ਰਾਜੇ ਨੇ ਖਿਆਲ ਨਾ ਕਰਿਆ, ਫਿਰ ਦੱਸਿਆ ਵੀ ਇਉਂ ਕਾਫਰ ਕਹਿੰਦਾ ਉਹ ਤਾਂ ਸਾਨੂੰ। ਇਹ ਰਾਜੇ ਲੋਕ ਹੁੰਦੇ ਨੇ, ਛੇਤੀ ਨਹੀਂ ਭੜਕਦੇ ਹੁੰਦੇ, ਇਹਨਾਂ ਦੇ ਬਹੁਤ ਬੜੇ ਦਿਲ ਹੁੰਦੇ ਆ, ਫਿਰ ਵੀ ਪਰਵਾਹ ਨਹੀਂ ਕਰੀ। ਫਿਰ ਕੀ ਹੋਇਆ, ਯਾਨੀ ਮੁਰਦਾ ਜਿਹਨੂੰ ਆਪਾਂ ਜਨਾਜ਼ਾ ਕਹਿ ਦਿੰਦੇ ਹਾਂ, ਸੀੜੀ 'ਤੇ ਪਾਇਆ ਹੋਇਆ ਬੰਦਾ, ਹੁਣ ਉਹ ਫਕੀਰ ਬੈਠਾ ਬਾਜ਼ਾਰ ਦੇ ਵਿੱਚ। ਯਾਦ ਉਸ ਜਨਾਜ਼ੇ ਨੂੰ ਕੋਲ ਲੈ ਕੇ ਆਏ, ਉਹ ਲੰਬਾ ਪੈ ਗਿਆ। ਹਾਲਾਂਕਿ ਰਿਵਾਜ਼ ਆ, ਜਾਂ ਮੁਰਦਾ ਆਉਂਦਾ ਨਾ, ਲੋਕ ਉੱਠ ਕੇ ਖੜ੍ਹੇ ਹੋ ਜਾਂਦੇ ਨੇ, ਰਿਵਾਜ਼ ਆ ਸ਼ਰ੍ਹਾਂ ਦਾ। ਘਰ ਉਹ ਪੈ ਗਿਆ, ਕਾਜ਼ੀਆਂ ਮਰਾਣਿਆਂ ਨੂੰ ਬਹੁਤ ਬੁਰਾ ਲੱਗਿਆ। ਫਿਰ ਜਾ ਕੇ ਰਾਜੇ ਨੂੰ ਕਹਿਣ ਲੱਗੇ, ਉਹ ਫਕੀਰ ਮੁਰਦਾ ਆਉਂਦਾ ਸੀ, ਉਹ ਸਮਾਂ ਪੈ ਗਿਆ, ਉੱਠ ਕੇ ਨਹੀਂ ਖੜ੍ਹਾ ਹੋਇਆ। ਰਾਜਾ ਕਹਿੰਦਾ ਅੱਛਾ, ਪੁੱਛਾਂਗੇ। ਫਿਰ ਉਹ ਜਿਹੜਾ ਫਕੀਰ ਸੀ, ਉਸਨੇ ਚੀਚੀ ਦੇ ਵਿੱਚ ਮੁੰਦੀ ਪਾ ਲਈ ਸੋਨੇ ਦੀ, ਮੁਸਲਮਾਨ ਸੁਨਿਆਰੇ ਦੀ ਦੁਕਾਨ 'ਤੇ ਚਲਿਆ ਗਿਆ। ਜਾ ਕੇ ਕਹਿਣ ਲੱਗਿਆ, ਵੀ ਗੁਰਮੁਖਾ ਇਉਂ ਕਰ, ਆਹ ਖੁਦਾ ਦੀ ਚੀਚੀ ਸੇ ਮੁੰਦੀ ਨਿਕਾਲ ਦੇ। ਕਹਿੰਦਾ ਖੁਦਾ ਦੀ ਚੀਚੀ ਸੇ, ਕਹਿੰਦਾ ਮੁੰਦੀ ਨਿਕਾਲ ਦੇ, ਉਹ ਵੀ ਸ਼ਰਾਈ ਤੀ। ਕਾਜ਼ੀ ਮਰਾਣੇ ਇਕੱਠੇ ਕਰ ਲਏ, ਕਹਿੰਦੇ ਆਪਣੇ ਆਪ ਨੂੰ ਇਹ ਖੁਦਾ ਖਵਾਉਂਦਾ ਖੁਦਾ। ਖੈਰ ਸਾਰੇ ਕਾਜ਼ੀ ਮਰਾਣੇ ਇਕੱਠੇ ਹੋ ਕੇ ਬਾਦਸ਼ਾਹ ਕੋਲ ਚਲੇ ਗਏ। ਜਾ ਕੇ ਸ਼ਿਕਾਇਤ ਕਰੀ, ਕਹਿੰਦਾ ਚੰਗਾ ਸੱਦੋ ਫਕੀਰ। ਫਕੀਰ ਸੱਦ ਲਿਆ, ਕਹਿਣ ਲੱਗੇ ਫਕੀਰ ਸਾਈਂ, ਤੇਰੀ ਇਹ ਰਿਪੋਰਟ ਕਰਦੇ ਨੇ। ਕਹਿੰਦਾ ਕੀ ਰਿਪੋਰਟ ਕਰਦੇ ਨੇ, ਕੀ ਰਿਪੋਰਟ ਕਰਦੇ ਨੇ? ਕਹਿਣ ਲੱਗੇ ਰਿਪੋਰਟ ਕਰਦੇ ਨੇ, ਤੂੰ ਹਿੰਦੂਆਂ 'ਤੇ ਰੋਟੀ ਲੈ ਕੇ ਖਾਂਦਾ ਹੈ, ਮੁਸਲਮਾਨਾਂ 'ਤੇ ਨਹੀਂ ਖਾਂਦਾ। ਕਹਿਣ ਲੱਗਾ ਸੁਣ ਲਾ ਰਾਜਨ, ਜਿਹੜੇ ਮੁਸਲਮਾਨ ਨੇ ਤੁਹਾਡਾ ਰਾਜਾ, ਤੁਸੀਂ ਹੰਕਾਰੀ ਹੋਏ ਹੋਏ, ਹੰਕਾਰੀ। ਦਾਦੇ ਨੇ ਜਿਹੜਾ ਫਕੀਰ ਹੁੰਦਾ, ਇਹ ਪ੍ਰੇਮ ਦਾ ਵਧਿਆ ਹੁੰਦਾ। ਇਹ ਜਿਹੜੇ ਗਰੀਬ ਨੇ ਵਿਚਾਰੇ, ਹਿੰਦੂ ਜਜ਼ੀਆਂ ਟੈਕਸੀਆਂ ਦੇ ਮਾਰੇ ਹੋਏ ਨੇ ਗਰੀਬ, ਇਹਨਾਂ ਦੇ ਦਿਲ ਦੇ ਵਿੱਚ ਪ੍ਰੇਮ ਹੈ, ਮੈਂ ਇਹਨਾਂ ਦਾ ਪ੍ਰਸ਼ਾਦਾ ਲੈ ਕੇ ਖਾਣਾ। ਇਹ ਤਾਂ ਹੰਕਾਰੀ ਹੈ ਮੁਸਲਮਾਨ ਦਾ, ਜਿਹਦੇ ਰਾਜ ਹੋਵੇ ਹੰਕਾਰੀ ਹੋ ਜਾਂਦਾ, ਜਾਂ ਕੋਈ ਹਕੂਮਤ ਹੋ ਜਾਵੇ ਉਹ ਵੀ ਹੰਕਾਰੀ ਹੋ ਜਾਂਦਾ, ਜਾਂ ਮਾਇਆ ਬਹੁਤੀ ਹੋ ਜਾਵੇ ਉਹ ਵੀ ਹੰਕਾਰੀ ਹੋ ਜਾਂਦਾ। ਛੇ ਕਿਸਮ ਦਾ ਮੱਧ ਦੱਸਿਆ। ਇਉਂ ਕਹਿਣ ਲੱਗਿਆ, ਮੈਂ ਤਾਂ ਗਰੀਬਾਂ ਦੇ ਹਾਂ, ਉਹਨਾਂ ਦਾ ਜਿਹੜਾ ਭੋਜਨ ਹੁੰਦਾ ਉਹ ਛੱਕ ਕੇ ਸਮਾਧੀ ਲੱਗਦੀ ਹੈ, ਜਿਹੜਾ ਤਮੋਗਰੀ ਭੋਜਨ ਹੈ ਉਹ ਖਾਓ ਤਾਂ ਸਮਾਧੀ ਨਹੀਂ ਲੱਗੇਗੀ, ਨਹੀਂ ਲੱਗੇਗੀ। ਜਿਹੋ ਜਿਹਾ ਅੰਨ ਹੁੰਦਾ ਉਸਾ ਮਨ ਬਣਦਾ। ਕਹਿੰਦੇ ਜਿਹੜਾ ਅੰਨ ਹੈ ਇਸਦੇ ਦੋ ਅੰਸਾਂ ਬਣਦੀਆਂ ਨੇ, ਜਿਹੜੀ ਸਥੂਲ ਅੰਸ ਆ ਉਸ ਦੀਆਂ ਤਾਂ ਹੱਡੀਆਂ ਬਣਦੀਆਂ ਨੇ, ਜਿਹੜੀ ਸੂਖਮ ਅੰਸ ਆ ਨਾ ਅੰਨ ਦੀ, ਉਹਦਾ ਮਨ ਬਣਦਾ। ਜਿਹਾ ਜਿਹਾ ਤੁਸੀਂ ਮਾਸ ਖਾਓ ਕਦੇ ਮਨ ਨਹੀਂ ਲੱਗੇਗਾ, ਨਾਮ ਦੇ ਨਹੀਂ ਲੱਗੇਗਾ, ਸ਼ਰਾਬ ਪੀ ਲਓ ਨਹੀਂ ਲੱਗੇਗਾ, ਤਮੋ ਗੁਣੀ ਖਾਣਾ ਖਾਓ ਲਸਣ ਆਦਿਕ ਨਹੀਂ ਮਨ ਲੱਗੇਗਾ। ਤਾਂ ਹੀ ਤਾਂ ਦੱਸਿਆ ਖੂਬ ਖਾਣਾ ਖਿਚੜੀ ਜਾਮੇ ਅੰਮ੍ਰਿਤ ਲਾਉਣ, ਇਹਨਾਂ ਦੱਸਿਆ ਇਹ ਸਤੋ ਗੁਣੀ ਭੋਜਨ। ਜਦ ਇਹ ਸਤੋ ਗੁਣੀ ਭੋਜਨ, ਜਿੰਨੇ ਮਹਾਂਪੁਰਸ਼ ਗੁਰਸਿੱਖ ਜਿਹੜੇ ਬੰਦਗੀ ਕਰਦੇ ਸਨ, ਉਹਨਾਂ ਨੇ ਇਵੇਂ ਹੀ ਕਰੀ, ਸਾਧ ਸਨ ਇਵੇਂ ਹੀ ਕਰੀ। ਆਓ ਕਲਗੀਧਰ ਮਹਾਰਾਜ ਜੀ ਵੇਲੇ ਅਨੰਦਪੁਰ ਸਾਹਿਬ ਮਾਤਾ ਜੀਤੋ ਨੇ ਅਰਜ ਕਰੀ, ਕਹਿਣ ਲੱਗੀ ਮਹਾਰਾਜ ਜੀ ਮੇਰਾ ਹੁਣ ਕੁਛ ਖਿਆਲ ਆ ਵੀ ਮੈਂ ਪਰਮਾਰਥ ਵੀ ਦੇਖਾਂ, ਕਿਉਂ ਹੁਣ ਆ ਜਿਹੜੇ ਦੂਏ ਨੇ ਨਾ ਬਿਹਾਰੀ ਜਿਹੜੇ ਪਦਾਰਥ ਨੇ ਬਹੁਤ ਕੁਛ ਦੇਖ ਲਿਆ, ਮੈਂ ਸਾਰੀ ਜਗਤ ਦੀ ਮਾਤਾ, ਆਪਦੇ ਘਰ ਕਿਸੇ ਪਦਾਰਥ ਦਾ ਘਾਟਾ ਕੋਈ ਨਹੀਂ ਆ, ਮੈਂ ਚਾਹੁੰਦੀ ਹਾਂ ਵੀ ਮੈਂ ਪਰਮਾਰਥ ਦੇਖਣਾ ਚਾਹੁੰਦੀ ਹਾਂ ਵੀ। ਉਹ ਕਹਿਣ ਲੱਗੇ ਸਭ ਕੁਛ ਆ ਗੁਰੂ ਘਰ ਦੇ ਵਿੱਚ। ਕਹਿਣ ਲੱਗੇ ਜੇ ਤਾਂ ਇਹ ਵਸਤੂ ਪ੍ਰਾਪਤ ਕਰਨੀ ਆ ਤਾਂ ਫਿਰ ਜਿਹੜੇ ਅਸੂਲ ਨੇ ਜਿਹਨਾਂ ਦੁਆਰਾ ਤੇਰੀ ਸੁਰਤ ਸੂਖ ਹੋਣੀ ਆ ਨਾ, ਉਹ ਪਹਿਲਾਂ ਅਸੂਲ ਤੈਨੂੰ ਉਤਾਰਨੇ ਪੈਣੇ ਨੇ। ਕਹਿਣ ਲੱਗੇ ਹੁਕਮ ਕਰੋ ਮਹਾਰਾਜ ਜੀ, ਉਸੇ ਤਰ੍ਹਾਂ ਹੀ ਕਰਾਂਗੇ। ਹੋਰ ਤਾਂ ਉਹਨਾਂ ਨੂੰ ਕੋਈ ਫੁਰਨਾ ਕੋਈ ਨਹੀਂ, ਪਦਾਰਥਾਂ ਦਾ ਕੋਈ ਫੁਰਨਾ ਹੀ ਨਹੀਂ ਸੀ। ਕਹਿਣ ਲੱਗੇ ਸੁਣੋ, ਇੱਕ ਤਾਂ ਇਕਾਂਤ ਰਹਿਣਾ ਪਊਗਾ ਤੁਹਾਨੂੰ, ਇਕਾਂਤ। ਉਹ ਫਿਰ ਚਾਰ ਗੱਲਾਂ ਧਾਰਨ ਕਰਨੀਆਂ ਪੈਣਗੀਆਂ, ਥੋੜ੍ਹਾ ਖਾਣਾ,
ਥੋੜ੍ਹਾ ਸੌਣਾ, ਥੋੜ੍ਹਾ ਬੋਲਣਾ, ਇਕਾਂਤ ਸੇਵਨ ਕਰਨੀ। ਜਦ ਇਉਂ ਕਰੇਗੀ ਫਿਰ ਤੇਰੀ ਸੁਰਤੀ ਆ ਨਾ ਜਿਹੜੀ, ਇਹ ਫਿਰ ਸੂਕ ਮਾਉਣੀ ਸ਼ੁਰੂ ਹੋ ਜਾਏਗੀ। ਖਾਣ ਪਾਣ ਆ ਜਿਹੜਾ ਉਹ ਸਤੋ ਗੁਣੀ ਖਾਣਾ, ਸਿਰਫ ਇੱਕ ਦੋ ਦਾਸੀਆਂ ਕੋਲ ਰੱਖਣੀਆਂ ਨੇ, ਹੋਰ ਨਹੀਂ ਬਹੁਤਾ ਰੱਖਣਾ। ਸਤ ਵਚਨ ਜੀ। ਖੈਰ ਮਹਾਰਾਜ ਜੀ ਨੇ ਜੁਗਤੀ ਦੱਸ ਦਿੱਤੀ ਵੀ ਇਤਨਾ ਚਨਿਓਂ ਬੈਠ ਕੇ 2 ਵਜੇ ਇਸ਼ਨਾਨ ਕਰਕੇ ਧਰਤੀ 'ਤੇ ਆਸਣ ਵਿਛਾ ਕੇ ਚੌਂਕੜਾ ਮਾਰ ਕੇ ਸਰੀਰ ਦੇ ਵਿੱਚ ਕੋਈ ਬਲ ਨਹੀਂ ਪੈਣ ਦੇਣਾ, ਐਨ ਸਿੱਧਾ ਬੈਠ ਕੇ ਫਿਰ ਸ਼ਬਦ ਦਾ ਅਭਿਆਸ ਕਰਨ। ਸ਼ਬਦ ਦਾ ਅਭਿਆਸ, ਸ਼ਬਦ ਦਾ ਅਭਿਆਸ ਵੀ ਮਹਾਰਾਜ ਜੀ ਨੇ ਉਹਨਾਂ ਨੂੰ ਬਾਣੀਆਂ ਨਹੀਂ ਦੱਸੀਆਂ। ਬਾਣੀਆਂ ਨੇ ਜਿਹੜੀਆਂ ਚਾਰੇ ਅਲੜ ਜਗਿਆਸੀ ਨੂੰ ਦੱਸੀਆਂ ਦੀਆਂ, ਜਿਹਦਾ ਸਵਾਹ ਨਹੀਂ ਬਣਿਆ ਜੀ ਉਹਨੂੰ ਦੱਸਦੇ ਨੇ ਮਹਾਤਮਾ। ਜਿਹਦਾ ਸਵਾਹ, ਜਿਹਦਾ ਪਹਿਲਾਂ ਹੀ ਹੈ ਨਾ ਪਿੱਛੇ ਕੁਛ ਕਰਿਆ ਹੋਇਆ, ਉਸ ਨੂੰ ਫਿਰ ਪਹਿਲਾਂ ਹੀ ਆਗਿਆ ਚੱਕਰ ਤੋਂ ਚੱਕਦੇ ਨੇ ਤਾਹਾਂ ਨੂੰ ਸੁਖ ਮੰਡਲਾਂ ਨੂੰ। ਮਾਤ ਜੀਤੋ ਜੀ ਨੂੰ ਕਹਿਣ ਲੱਗੇ ਗੁਰੂ ਸਾਹਿਬ ਜੀ, ਬਈ ਤੁਸੀਂ 2 ਅੱਖਾਂ ਅਤੇ ਨੱਕ ਦੀ ਜੜ ਦੇ ਪਿਛਲੇ ਪਾਸੇ ਸੁਰਤ ਅਤੇ ਸ਼ਬਦ ਟਿਕਾਉਣਾ। ਮੰਤਰ ਆ ਜਿਹੜਾ ਵਾਹਿਗੁਰੂ ਦਾ ਇੱਕੋ ਆ। ਸੁਰਤ ਜਿਹਨੂੰ ਆਪਾਂ ਖਿਆਲ ਕਹਿੰਦੇ, ਦੋ ਚੀਜ਼ਾਂ ਨੇ। ਕਈ ਸਵਾਲ ਕਰਦੇ ਨੇ ਜੀ, ਭਜਨ ਦੇ ਵਿੱਚ ਮਨ ਨਹੀਂ ਲੱਗਦਾ, ਬਾਣੀ ਦੇ ਵਿੱਚ ਮਨ ਨਹੀਂ ਲੱਗਦਾ, ਨਹੀਂ ਲੱਗਦਾ। ਕੁਛ ਮਿਹਨਤ ਕਰਨੀ ਪਵੇਗੀ ਤਦ ਲੱਗੇਗਾ, ਐਵੇਂ ਨਹੀਂ ਲੱਗਣਾ। ਧਿਆਨ ਸ਼ਕਤੀ ਬਿਨਾਂ ਮਨ ਨਹੀਂ ਖੜਦਾ। ਧਿਆਨ ਸ਼ਕਤੀ ਕਿ ਕਿਸੇ ਚੀਜ਼ ਨੂੰ ਦੇਖਣਾ, ਦੇਖਣਾ ਵੀ ਉਸ ਨੂੰ ਜਿਹਦੇ ਨਾਲ ਪਿਆਰ ਹੈ। ਆਪਣਾ ਧਿਆਨ ਕਿਹਦੇ ਨਾਲ? ਆਪਣਾ ਬੱਚਿਆਂ ਨਾਲ, ਧਨ ਨਾਲ ਆ ਜਾਂ ਇਸਤਰੀ ਨਾਲ ਹੈ ਨਾ, ਉਹਨੂੰ ਦੇਖ ਦੇਖ ਜਿਉਂਦੇ ਹਾਂ, ਉਹਦਾ ਧਿਆਨ ਕਰਦੇ ਹਾਂ ਮਨੋਂ, ਬਸ ਤਾਂ ਖੁਸ਼ ਰਹਿੰਦੇ। ਅਗਰ ਨਾ ਆਵੇ ਬਸ ਫਿਰ ਤੁਸੋਂ ਮੱਛੀ ਲੱਗ ਜਾਏ। ਇਵੇਂ ਜਿਵੇਂ ਇਸਨੇ ਧਿਆਨ ਕਰਨਾ, ਦਾਦ ਨੇ ਵੀ ਜਿਹੜਾ ਸ਼ਬਦ ਹੈ ਨਾ, ਮੰਤਰ ਹੈ ਗੁਰੂ ਦਾ, ਇਹਦਾ ਧਿਆਨ ਕਰਨਾ ਇਸਨੇ। ਇਹ ਜਿਹੜਾ ਅਸਥੂਲ ਸਰੀਰ ਹੁੰਦਾ ਗੁਰੂ ਦਾ, ਉਹਦੇ ਅੰਗ ਹੁੰਦੇ ਹਨ ਹੀ ਨਾ, ਆਪਣੇ ਗੁਰੂ ਸਾਹਿਬਾਂ ਦੇ ਅੰਗ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ 10ਵੇਂ ਪਾਤਸ਼ਾਹ ਤਾਂ ਹੀ ਹੁਣ ਜੋ ਪ੍ਰਕਾਸ਼ ਆ ਗੁਰੂ, ਇਹਦੇ ਵੀ ਅੰਗ ਨੇ ਸਾਹਮਣੇ ਦੇਖ ਲਓ। ਇਹ ਜਿਹੜਾ ਅਸਥੂਲ ਸਰੀਰ ਆ, ਇਹ 10ਵੇਂ ਪਾਤਸ਼ਾਹ ਦਾ ਸਰੂਪ ਕਹਿੰਦੇ ਆ, ਪ੍ਰਤੱਖ ਅਸਥੂਲ ਨੂੰ ਕਹਿੰਦੇ ਨੇ, ਪਰ ਜਿਹੜਾ ਉਹਦਾ ਉਪਦੇਸ਼ ਆ ਉਹ ਸੁਖ ਹੋਣਾ। ਆਇਓ ਕਰਕੇ ਉੱਥੇ ਫਿਰ ਸ਼ਬਦ ਦਾ ਜਾਣੀ ਧਿਆਨ ਕਰਨਾ। ਜਿਹੜਾ ਆਪਣਾ ਹੁਣ ਖਿਆਲ ਆ ਨਾ, ਇਹ ਬਾਹਰ ਨਿਕਲਦਾ, ਨਿਕਲਦਾ ਨਹੀਂ। ਮੰਤਰ ਤਾਂ ਆਪਾਂ ਕਰੀ ਜਾਂਦੇ ਹਾਂ ਜਾਂ ਬਾਣੀ ਵੀ ਪੜ੍ਹੀ ਜਾਂਦੇ ਹਾਂ, ਪਰ ਜਿਹੜਾ ਖਿਆਲ ਆ ਉਹ ਬਾਣੀ ਨੂੰ ਫੜਦਾ ਨਹੀਂ। ਇੱਥੇ ਜੁਗਤੀ ਹੈ, ਜੁਗਤੀ ਬਗੈਰ ਨਹੀਂ ਕਦੇ ਵੀ ਕੰਮ ਰਾਸ ਆਵੇਗਾ। ਜੁਗਤੀ ਆ ਜੇ ਤੁਸੀਂ ਬਾਣੀ ਪੜ੍ਹਨੀ ਹੈ ਨਾ, ਬਾਣੀ ਦੇ ਵੀ ਅੰਗ ਨੇ ਜਿਹੜੀਆਂ ਲਗਾਂ ਮਾਤਰਾਂ ਨੇ ਨਾ ਲੱਗੀਆਂ ਹੋਈਆਂ, ਲਗਾਂ ਮਾਤਰਾਂ ਹੈ ਨਾ ਬਾਣੀ ਨੂੰ ਲੱਗੀਆਂ ਹੋਈਆਂ। ਜਿਹੜਾ ਆਪਣਾ ਖਿਆਲ ਬਾਹਰ ਜਾਂਦਾ ਨਾ, ਜਾਂਦਾ ਨਾ ਬਾਣੀ ਨੂੰ ਛੱਡ ਕੇ, ਉਸ ਖਿਆਲ ਨੂੰ ਲਗਾਂ ਮਾਤਰਾਂ 'ਤੇ ਫੇਰਨਾ, ਉਹ ਧੇ ਕਰਨਾ ਲਗਾਂ ਮਾਤਰਾਂ। ਜਦ ਇਹ ਖਿਆਲ ਨਾਲ ਧੇ ਕਰੇਗਾ ਨਾ, ਖਿਆਲ ਹੀ ਨਿਕਲਦਾ ਨਾ, ਖਿਆਲ ਹੀ ਬਾਹਰ ਜਾਂਦਾ ਬਾਜ਼ਾਰਾਂ 'ਚ, ਸਰੀਰ ਤਾਂ ਇੱਥੇ ਹੀ ਬੈਠਾ। ਉਹ ਜਿਹੜਾ ਬਾਜ਼ਾਰਾਂ ਦੇ ਵਿੱਚ ਫਿਰਦਾ, ਉਹ ਬਾਣੀ ਦੇ ਨਾਲ ਲਾਉਣਾ, ਉਹਦਾ ਧੇ ਕਰਨਾ ਲਗਾਂ ਮਾਤਰਾਂ। ਜਦ ਇਉਂ ਕਰੇਗਾ ਇਹਨੂੰ ਵੀ ਅਨੁਭਵ ਹੋਣ ਲੱਗ ਜਾਏਗਾ, ਮੇਰਾ ਮਨ ਖੜਨ ਲੱਗ ਗਿਆ, ਖੜਨ ਲੱਗ ਗਿਆ ਮਨ, ਇਉਂ ਖੜੇਗਾ। ਇਵੇਂ ਵਾਹਿਗੁਰੂ ਮੰਤਰ, ਵਾਹਿਗੁਰੂ ਮੰਤਰ ਨੂੰ ਵੀ ਲਗਾਂ ਨੇ ਸਾਧ ਸੰਗਤ। ਇਸ ਨੇ ਵਾਹਿਗੁਰੂ ਮੰਤਰ ਦਾ ਧਿਆਨ ਕਰਨਾ, ਧਿਆਨ। ਜੋ ਲਗਾਂ ਮਾਤਰਾ ਨੇ ਨਾ ਵਾਹਿਗੁਰੂ ਮੰਤਰ ਦੀਆਂ, ਜਿਹੜਾ ਖਿਆਲ ਹੈ ਨਾ, ਉਹ ਉਸ ਲਗਾਂ ਮਾਤਰਾ ਦੇ ਉੱਤੇ ਫੇਰਨਾ। ਜਦ ਇਹ ਉੱਤੇ ਫੇਰੇਗਾ ਫਿਰ ਬਾਹਰ ਨਹੀਂ ਜਾਵੇਗਾ, ਇਹਨੂੰ ਧਿਆਨ ਕਹਿੰਦੇ ਨੇ। ਤਾਂ ਧਿਆਨ ਦੱਸਿਆ ਇਸ ਨੂੰ ਸਾਧ ਸੰਗਤ, ਮਨ ਵੀ ਸੂਖਮਾ, ਸ਼ਬਦ ਵੀ ਸੂਖਮਾ। ਜਦ ਇਉਂ ਫਿਰ ਇਹ ਅਭਿਆਸ ਕਰੇਗਾ, ਇਸਦਾ ਮਨ ਟਿਕਣ ਲੱਗ ਜਾਏਗਾ। ਜਦ ਮਨ ਸ਼ਬਦ ਨੂੰ ਪੂਰਾ ਫੜ ਲਏਗਾ ਨਾ, ਪੂਰਾ ਫੜ ਲਏਗਾ, ਇਹ ਜਿਹੜੀਆਂ 4 ਬਾਣੀਆਂ ਥੱਲੇ ਨੇ ਨਾ, ਬੈਖੜੀ, ਮਧਵਾ, ਪਸੰਤੀ, ਪਰਾ, ਇਹਦੇ ਵਿੱਚ ਇਸੇ ਕਰਕੇ ਮਨ ਨੂੰ ਫੇਰਦੇ ਨੇ ਵੀ ਮਨ ਸ਼ਬਦ ਨੂੰ ਫੜ ਲਵੇ। ਸ਼ਬਦ ਨੂੰ ਮਨ ਫੜਦਾ ਨਹੀਂ ਹੈ, ਪਦਾਰਥਾਂ ਨੂੰ ਫੜਦਾ, ਗਿੱਝਿਆ ਹੋਇਆ ਨਾ ਪਦਾਰਥਾਂ ਛੱਡ ਕੇ ਜਿਹਦੇ ਪਦਾਰਥਾਂ ਨੂੰ ਫੜ ਲੈਂਦਾ, ਜਾ ਕੇ ਉਹਦੇ ਆਲੇ ਦੁਆਲੇ ਘੁੰਮਣ ਲੱਗ ਜਾਂਦਾ ਪਦਾਰਥਾਂ ਦੇ। ਇਸ ਨੂੰ ਉਹ ਸ਼ਬਦ ਨਾਲ ਜੋੜਨਾ ਜਿਹੜਾ ਵਾਹਿਗੁਰੂ ਮੰਤਰ, ਇਉਂ ਜਾਂ ਸ਼ਬਦ ਦਾ ਨਾਲ ਜੋੜਾਂਗੇ ਫਿਰ ਸ਼ਬਦ ਹੀ ਰਹਿ ਜਾਏਗਾ, ਜਿਹੜੀ ਸੁਰਤ ਹੈ ਸ਼ਬਦ ਰੂਪ ਬਣ ਜਾਏਗੀ। 4 ਕਿਸਮ ਦੀ ਸਮਾਧੀ ਹੈ, ਹੈ ਤਾਂ ਬਹੁਤ ਉੱਚੀਆਂ ਗੱਲਾਂ ਪਰ ਵਿੱਚ ਹੁੰਦੇ ਨੇ ਗੁਰਮੁਖ, ਵੀ ਨਾਸ ਨਹੀਂ ਹੁੰਦਾ,
ਅਗਰ ਜਿਹੜੀ ਗੱਲ ਦੱਸੋ ਹੀ ਨਾ ਫਿਰ ਉਤਸ਼ਾਹ ਕਿਵੇਂ ਪੈਦਾ ਹੋਵੇਗਾ? ਜਿਹੜੀ ਗੱਲ ਦੱਸੀਓ ਹੀ ਨਹੀਂ ਉਤਸ਼ਾਹ ਕਿਵੇਂ ਪੈਦਾ ਹੋਵੇਗਾ? ਦਾਦੇ ਨੇ ਵੀ ਪਹਿਲੀ ਸਮਾਧੀ ਹੈ ਸ਼ਬਦ ਰੂਪ ਸਾ ਵਿਕਲਪ, ਸ਼ਬਦ ਰੂਪ ਸਾ ਵਿਕਲਪ ਸਮਾਧੀ ਹੈ, ਫਿਰ ਅੱਗੇ ਆਊਗੀ ਅਸ਼ਬਦ ਰੂਪ ਸਾ ਵਿਕਲਪ। ਇਹ ਸਾ ਵਿਕਲਪ ਨੇ, ਅੱਗੇ ਹੋਰ ਆਉਣਗੇ, ਆਉਣ ਦਿਓ। ਅੱਗੇ ਦੱਸਿਆ ਬਈ ਅਸ਼ਬਦ ਅਤੇ ਅਸਥਾਨ ਰੂਪ ਨਿਰਵਿਕਲਪ ਸਮਾਧ, ਨਿਰਵਿਕਲਪ। ਫਿਰ ਅੱਗੇ ਦੱਸਿਆ ਅਦਵੈਤ ਅਵਸਥਾਨ ਰੂਪ ਨਿਰਵਿਕਲਪ ਸਮਾਧ। ਇਹ ਚਾਰ ਸਮਾਧੀਆਂ ਨੇ। ਇਹ ਜਿਹੜੇ ਗੁਰਸਿੱਖ ਕਰਦੇ ਨੇ ਨਾ ਸਾਧਨਾ, ਇਹ ਉਹਨਾਂ ਨੂੰ ਫਿਰ ਇਹ ਵਾਪਰਦੀਆਂ ਨੇ ਗੱਲ। ਸ਼ਬਦ ਰੂਪ ਇਹ ਆਪਾਂ ਨੂੰ ਤਾਂ ਪ੍ਰਾਪਤ ਹੋ ਜਾਵੇ, ਇਤਨੀ ਹੀ ਬਹੁਤ ਹੈ। ਸ਼ਬਦ ਰੂਪ ਸਾ ਵਿਕਲਪ ਸਮਾਧੀ, ਜਾਣੀ ਸਾਡਾ ਜਿਹੜਾ ਮਨ ਹੈ ਨਾ, ਇਹ ਸ਼ਬਦ ਰੂਪ ਬਣ ਜਾਵੇ, ਇਹ ਸਮਾਧੀ ਹੈ। ਇਹ ਸਮਾਧੀ ਹੈ ਇਹ, ਜਿਹਦਾ ਮਨ ਹੁਣ ਤਾਂ ਸ਼ਬਦ ਦੇ ਨਾਲ ਜੁੜਿਆ ਹੋਇਆ ਨਾ, ਉਹ ਸਮਝ ਉਹਦੀ ਸਮਾਧੀ ਲੱਗੀ ਹੋਈ। ਸਮਾਧੀ ਕਿਹਨੂੰ ਕਹਿੰਦੇ ਨੇ? ਜਦ ਫੁਰਨਾ ਨਾ ਉੱਠੇ, ਜਦ ਜਿਹੜਾ ਖਿਆਲ ਹੈ ਸ਼ਬਦ ਦੇ ਨਾਲ ਮਿਲ ਗਿਆ, ਸ਼ਬਦ ਵਿੱਚ ਫੁਰਨਾ ਨਹੀਂ ਹੈ, ਉਹ ਵੀ ਛੱਡ ਗਿਆ, ਸਮਾਧੀ ਲੱਗ ਗਈ। ਇਉਂ ਹੌਲੀ ਹੌਲੀ ਕਰਦਾ ਸਮਾਧੀਆਂ, ਫਿਰ ਅੱਗੇ ਨੂੰ ਚਲਿਆ ਜਾਵੇ। ਹੋਰ ਵੀ ਦੱਸਿਆ ਦਾਦੇ ਨੇ ਕਿਸੇ ਪ੍ਰਾਣੀ ਦਾ, ਸਾਢੇ ਸੱਤ ਮਿੰਟ ਮਨ ਟਿਕ ਜਾਵੇ, ਸਾਢੇ ਸੱਤ ਮਿੰਟ। ਕਹਿੰਦੇ ਇੱਕ ਧਾਰਨਾ ਬਣ ਜਾਂਦੀ ਹੈ, ਇੱਕ ਧਾਰਨਾ। ਕਹਿੰਦੇ 15 ਮਿੰਟ ਕਿਸੇ ਪ੍ਰਾਣੀ ਦਾ ਕਹਿੰਦੇ ਮਨ ਟਿਕ ਜਾਵੇ, ਕਹਿੰਦੇ ਉਹ ਕੀ ਬਣਦਾ? ਧਿਆਨ ਬਣ ਜਾਂਦਾ, ਇੱਕ ਧਿਆਨ। 15 ਮਿੰਟ ਮਨ ਟਿਕੇ। ਫਿਰ ਦੱਸਿਆ ਅੱਗੇ ਜਿਹਦਾ ਅੱਧਾ ਕੰਟ ਮਨ ਟਿਕ ਜਾਵੇ, ਅੱਧਾ ਕੰਟ, ਕਹਿੰਦੇ ਸਮਝ ਉਹਦੀ ਸਮਾਧੀ ਲੱਗ। ਇੱਥੋਂ ਫਿਰ ਉਹਨੂੰ ਅਨੁਭਵ ਹੋ ਜਾਏਗਾ ਵੀ ਮੇਰੀ ਸਮਾਧੀ ਲੱਗਣ ਲੱਗ ਗਈ, ਫਿਰ ਅੱਗੇ ਵਧੇਗਾ। ਫਿਰ ਬਹੁਤ ਵਾਧਾ ਵਾਧਾ ਉਹ ਕੰਟਿਆਂ ਤੋਂ, ਫਿਰ ਅੱਗੇ ਸਾਰੀ ਰਾਤ, ਫਿਰ ਦੋ ਦੋ ਦਿਨ ਦੀ ਵੀ ਸਮਾਧੀ ਲੱਗਣ ਲੱਗ ਜਾਂਦੀ। ਦੋ ਦੋ ਦਿਨ ਦੀ ਅਸੀਂ ਲੱਗਦੀ ਦੇਖੀ ਗੁਰਸਿੱਖਾਂ ਦੀ ਸਮਾਧੀ। ਆਓ ਬਾਬਾ ਕਰਮ ਸਿੰਘ ਮਹਾਰਾਜ ਜੀ ਦਾ ਸੇਵਕ ਸੀ ਬਾਬਾ ਸੁੱਚਾ ਸਿੰਘ, ਆਹ ਜੰਗਲ ਦੇਸ਼ ਦਾ ਸੀ, ਫੌਜੀ ਦੀ ਬਹੁਤ ਬੜਾ 6 ਫੁੱਟ ਦਾ ਕੱਦ ਸੀ ਉਸਦਾ। ਉਹ ਬਾਬਾ ਕਰਮ ਸਿੰਘ ਮਹਾਰਾਜ ਅਤੇ ਉਸਨੇ ਜੁਗਤੀਆਂ ਉੱਚੀਆਂ ਪੁੱਛੀਆਂ ਗੁਰਮੰਤਰ ਦੀਆਂ, ਉਹਨੇ ਫਿਰ ਬਿਆਸ ਕਰਿਆ, ਬਿਆਸ ਕਰਨ 'ਤੇ ਫਿਰ ਉਹਦੀ ਸਮਾਧੀ ਲੱਗਣ ਲੱਗ ਗਈ। ਇਤਨੀ ਸਮਾਧੀ ਲੱਗਦੀ ਸੀ ਗੁਰਮੁਖ, ਉਹ ਅਖੰਡ ਪਾਠ ਸ਼ੁਰੂ ਹੋ ਜਾਂਦਾ, ਸਮਾਧੀ ਲਾ ਕੇ ਬੈਠ ਜਾਂਦੇ ਸਨ। ਜਦ ਫਿਰ ਅਰਦਾਸ ਹੁੰਦੀ ਨਾ, ਉਸ ਟਾਈਮ ਉੱਠਦੇ ਸਨ, ਸਾਰਾ ਪਾਠ ਸਮਾਧੀ 'ਚ ਸੁਣਦੇ ਸਨ। ਇਤਨੀ ਸਮਾਧੀ ਕੌਣ ਲਾ ਦੇਗਾ? ਇਤਨੀ ਸਮਾਧੀ ਜਦ ਇਹ ਸਾਧਨਾ ਕਰੇਗਾ ਤਦੇ ਹੀ ਸਮਾਧੀ ਲੱਗੇਗੀ ਨਾ। ਮਾਤਾ ਨੇ ਸ਼ੁਰੂ ਕਰ ਦਿੱਤਾ ਆਗਿਆ ਚੱਕਰ ਤੋਂ। ਆਗਿਆ ਚੱਕਰ ਦੇ ਵਿੱਚ ਜਦ ਇਹ ਸ਼ੁਰਤ ਟਿਕਾਵੇਗਾ ਨਾ ਸ਼ਬਦ ਸਮੇਤ, ਭਾਈ ਗੁਰਦਾਸ ਨੇ ਬਹੁਤ ਜਗ੍ਹਾ ਲਿਖਿਆ ਸੁਰਤ ਸ਼ਬਦ, ਇਹ ਮਾਰਗ ਆ ਆਪਣਾ ਗੁਰੂ ਘਰ ਦਾ। ਉਹ ਆਮ ਰਿਸ਼ੀਆਂ ਮੁਨੀਆਂ ਦੇ ਉਹ ਪੁਰਾਣਾ ਜਾਮ ਹੁੰਦਾ ਸੀ, ਉਹ ਪੁਰਾਣਾ ਜਾਮ ਅਸੀਂ ਉੱਥੇ ਕੀ ਲੈਣਾ? ਅਸੀਂ ਤਾਂ ਗੁਰੂ ਨਾਨਕ ਦੇਵ ਮਹਾਰਾਜ ਦੇ ਸਿੱਖਾਂ, ਕਲਗੀ ਧਰਮ ਆ, ਅਸੀਂ ਤਾਂ ਸੁਰਤ ਸ਼ਬਦ ਮਾਰਗ ਹੈ। ਦਾਦੇ ਨੇ ਵੀ ਜਗੀਸ਼ਰਾਂ ਨੇ ਮਨ ਅਤੇ ਪ੍ਰਾਣ ਇੱਕ ਮੰਨਿਆ, ਜਿਹੜਾ ਮਨ ਹੈ ਨਾ ਪ੍ਰਾਣ ਇੱਕ ਨੇ। ਜੇ ਤਾਂ ਕਹਿੰਦੇ ਪ੍ਰਾਣ ਚੜ੍ਹ ਜਾਣ ਫਿਰ ਵੀ ਸਮਾਧੀ ਲੱਗ ਜਾਂਦੀ ਹੈ, ਜੇ ਕਹਿੰਦੇ ਸ਼ਬਦ ਦੇ ਆਸਰੇ ਮਨ ਚੜ ਜਾਵੇ ਉੱਥੇ 10ਵੇਂ ਦੁਆਰ 'ਚ, ਕਹਿੰਦੇ ਫਿਰ ਵੀ ਸਮਾਧੀ ਹੈ। ਪਰ ਉਹਨਾਂ ਦੀ ਸਮਾਧੀ ਚਾਰ ਸਹਿਜ ਯੋਗੀ ਦੀ ਸਮਾਧੀ ਦੇ ਵਿੱਚ ਬਹੁਤ ਫਰਕ ਹੈ, ਬਹੁਤ ਫਰਕ ਹੈ। ਕੀ ਫਰਕ ਹੈ? ਪੁਰਾਣਾ ਜਾਮੀਆਂ ਦੀ ਸਮਾਧੀ ਹੁੰਦੀ ਹੈ ਜੜ, ਉਹਨੂੰ ਪਤਾ ਨਹੀਂ ਹੈ, ਉਹ ਤਾਂ ਜੜ ਹੋ ਗਿਆ, ਕਹਿੰਦੇ ਚਾਹੇ ਉਸਦੇ ਨਾਲ ਮਿਰਗ ਆ ਕੇ ਕਹੀ ਜਾਣ, ਉਹਨੂੰ ਕੋਈ ਪਤਾ ਨਹੀਂ ਹੈ, ਜੜ ਸਮਾਧੀ ਹੈ। ਜਿਹੜੀ ਸ਼ਬਦ ਸੁਰਤ ਦੀ ਸਮਾਧੀ ਹੈ, ਜਿੱਥੇ ਸੁਰਤ ਚੜ੍ਹਦੀ ਹੈ, ਉਹ ਕਹਿੰਦੇ ਚੇਤਨ ਹੈ, ਸਮਾਧੀ ਭਾਸਦੀ ਰਹਿੰਦੀ ਹੈ। ਜੋ ਆਨੰਦ ਹੈ ਨਾ, ਉਹ ਕਹਿੰਦੇ ਉਸਨੂੰ ਭਾਸਦਾ ਰਹਿੰਦਾ। ਗੁਰਬਾਣੀ ਦੇ ਵਿੱਚ ਵੀ ਦੱਸਿਆ, ਪ੍ਰੇਮ ਪੜ੍ਹੋ, ਪ੍ਰੇਮ ਨਾਲ ਜਿਹਦੀ ਲੱਗਦੀ ਆ ਉਸਨੂੰ ਇਹ ਪਿਆਰੇ ਸੋ ਰਸ ਸੋਈ ਸੋਈ ਜਾਣੇ।
ਰੋਸ਼ਨੀ ਹੋਈ, ਅਨਾਦ ਸ਼ਬਦ ਪ੍ਰਗਟ ਹੋ ਗਿਆ। ਦੱਸਿਆ ਨਾ ਅਨਾਦ ਸ਼ਬਦ ਗੁਰੂ ਗੁਰਬਾਣੀ ਅੰਦਰ ਬਹੁਤ ਜਗ੍ਹਾ ਆਉਂਦਾ ਅਨਾਦ ਸ਼ਬਦ। ਤੁਨ ਵੱਜਦੇ ਗੁਰ ਸ਼ਬਦ ਸੁਣੀਜਾ। ਆ ਜਿਹੜਾ ਹੁਣ ਆਪਾਂ ਭਜਨ ਕਰਦੇ ਨਾ ਸ਼ਬਦ, ਇਹ ਸੁਣੇਗਾ ਉੱਥੇ। ਇਹਨੂੰ ਜਪਾ ਕਹਿੰਦੇ ਨੇ। ਜਪਾ ਇੱਕ ਜਾਪ ਹੈ, ਇੱਕ ਜਪ ਹੈ। ਉਹਦੇ ਨਾਲ ਜਾ ਜੁੜ ਜਾਏਗਾ, ਫਿਰ ਉੱਥੋਂ ਸੁਣੀ ਜਾਵੇਗਾ। ਹੌਲੀ ਹੌਲੀ ਸੁਰਤ ਨੂੰ ਉਹ ਸੂਖਮਾ ਸ਼ਬਦ ਉੱਤੇ ਨੂੰ ਖਿੱਚੇਗਾ, ਉੱਤੇ ਨੂੰ ਖਿੱਚੇਗਾ। ਦੱਸਦੇ ਨੇ ਵੀ ਇੱਥੇ ਇੱਕ ਨਿਰਤ ਪੈਦਾ ਹੁੰਦੀ ਆ, ਆਗਿਆ ਚੱਕਰ ਦੇ ਅੰਦਰ ਨਿਰਤ ਹੈ। ਉਹਨੂੰ ਤੀਸਰਾ ਤਿਲ ਵੀ ਦੱਸਿਆ, ਸਿਵਨੇਤਰ ਵੀ ਕਹਿੰਦੇ ਨੇ। ਆਗਿਆ ਚੱਕਰ ਦੇ ਵਿੱਚ ਹੈ ਜਿਹੜੇ ਪ੍ਰੇਮੀ ਦੀ ਸੁਰਤ, ਚਾਹੇ ਕਿਸੇ ਮਤ ਦਾ ਕੋਈ, ਜਾਂ ਉੱਥੇ ਉੱਥੇ ਟਿਕਣੀ ਸ਼ੁਰੂ ਹੋ ਜਾਏਗੀ। ਫਿਰ ਨਿਰਤ ਕੀ ਹੈ? ਰੋਸ਼ਨੀ। ਸੁਰਤ ਦੇ ਸ਼ਬਦ ਤਾਂ ਸੁਣਨਾ ਨਾ, ਸੁਰਤ ਨੇ, ਖਿਆਲ ਨੇ ਕਹਿ ਲਓ। ਉਹ ਜਿਹੜੀ ਨਿਰਤ ਪੈਦਾ ਹੋਵੇਗੀ, ਉਹ ਸੂਖ ਮੰਡਲਾਂ ਦੀਆਂ ਜੋ ਵਸਤੂਆਂ ਨੇ ਉਹ ਦੇਖੇਗੀ, ਉੱਥੇ ਨਿਰਤ ਦੇਖੇਗੀ। ਜਿਹੜਾ ਆਪਣਾ ਨੇਤਰਾਂ ਨਾਲ ਬਾਅਦ ਦੇਖਦੇ ਹਾਂ, ਦੇਖਦੇ ਹਾਂ ਨਹੀਂ, ਇਉਂ ਫਿਰ ਉਹ ਦੇਖੇਗੀ ਜੋ ਪਦਾਰਥ ਨੇ। ਕਹਿੰਦੇ ਇੱਕ ਤਾਂ ਉੱਥੇ ਰੋਸ਼ਨੀ ਹੋਵੇਗੀ, ਫਿਰ ਉੱਥੇ ਕਹਿੰਦੇ ਸ਼ਬਦ ਸੁਣਨ ਲੱਗ ਜਾਏਗਾ। ਹੋਰ ਵੀ ਬਹੁਤ ਉੱਥੇ ਚੀਜ਼ਾਂ ਨੇ, ਕਿੰਨੀਆਂ ਕੁ ਤੁਹਾਨੂੰ ਦੱਸਦੇ ਹਾਂ। ਆਹ ਬ੍ਰਹਿਮੰਡ ਦੀਆਂ ਜਿਹੜਾ ਬਰਾਂਡਾ, ਇਹਦੀਆਂ ਚੀਜ਼ਾਂ ਗਿਣਨ ਲੱਗੋ ਗਿਣੀਆਂ ਜਾਣਗੀਆਂ। ਉੱਥੇ ਵੀ ਇੰਨੀਆਂ ਹੀ ਨੇ, ਇਹਦੂ ਤਾਂ ਜ਼ਿਆਦਾ ਨੇ ਉੱਥੇ। ਫਿਰ ਤਾਰਾ ਮੰਡਲ ਆਊਗਾ ਅੱਗੇ, ਤਾਰਾ ਮੰਡਲ ਜਿਵੇਂ ਆਪਾਂ ਹੁਣ ਦੇਖਦੇ ਨਾ ਤਾਰੇ ਰਾਤ ਨੂੰ, ਇਵੇਂ ਹੀ ਅੰਦਰ ਨੇ, ਪੂਰਾ ਬ੍ਰਹਿਮੰਡ ਹੈ ਇਵੇਂ ਇਸ ਤਰ੍ਹਾਂ। ਫਿਰ ਚੰਦਰਮਾ ਉੱਥੇ ਚੜ੍ਹਦਾ ਨਾ, ਚੰਦਰਮਾ ਇਵੇਂ ਹੀ ਚੜ੍ਹਦਾ, ਵਿਆਸ ਕਰਨ ਵਾਲਿਆਂ ਦੇ ਚੜ੍ਹਦਾ ਹਰ ਇੱਕ ਦੇ ਨਹੀਂ। ਫਿਰ ਸੂਰਜ ਆਵੇਗਾ, ਸੂਰਜ ਦੱਸਿਆ ਨਾ ਬਈ, ਚੰਦ ਸੂਰਜ ਜਦੋਂ ਇਕੱਠ ਹੀ ਪੀਤਰ, ਐਸਾ ਗਿਆਨ ਨਾ ਪਾਇਆ, ਦੱਸਦਾ ਨਾ ਗੁਰੂ ਹੈ ਅੰਦਰ ਹੀ ਸਭ ਕੁਛ, ਪਰ ਹੈ ਸੁਖ ਮੰਡਲਾਂ ਦੇ ਵਿੱਚ। ਮਾਤਾ ਦੀ ਸੁਰਤ ਚਲੀ ਗਈ ਉੱਤੇ, ਛੱਡ ਗਈ ਸਾਰਿਆਂ ਨੂੰ, ਤ੍ਰਿਕੁਟੀ ਸੰਸਾਰ ਦਲ ਨੂੰ ਵੀ ਛੱਡੇ ਥੱਲੇ ਛੱਡ ਦਿੱਤਾ, ਤ੍ਰਿਕੁਟੀ ਕੋ ਚਲੀ ਗਈ, ਤ੍ਰਿਕੁਟੀ ਨੂੰ ਵੀ ਛੱਡ ਗਈ।
ਦਸਵੇਂ ਦਸਵੇਂ ਦੁਆਰ ਨੂੰ ਤਿੰਨ ਨਾੜਾਂ ਜਾਂਦੀਆਂ ਨੇ, ਇਹੜਾ ਪਿੰਗਲਾ ਸੁਖ ਮਨਾ। ਇਹ ਵਸੇ ਇੱਕ ਥਾਈਂ ਦੱਸਿਆ ਬਾਣੀ ਦੇ ਅੰਦਰ, ਇਹਨਾਂ ਦੇ ਵਿੱਚ ਹੀ ਸੁਰਤ ਚੜ੍ਹਦੀ ਹੈ। ਫਿਰ ਦਸਵੇਂ ਦੁਆਰ ਨੂੰ ਦੱਸਦੇ ਨੇ ਵੀ ਦੋ ਸਜਾਖੀਆਂ ਨੇ, ਇਕੱਨੀ ਹੈ, ਇੱਕ ਦੇ ਵਿੱਚ ਤਾਂ ਕੰਵਲ ਆਉਂਦੇ ਨੇ, ਕੰਵਲ ਇੱਕ ਦੇ ਵਿੱਚ ਇਸ਼ਾਰੇ ਆਉਂਦੇ ਨੇ ਜਿਹੜੇ ਇਹ ਚੀਜ਼ਾਂ ਤੁਹਾਨੂੰ ਦੱਸਦਾ। ਦੱਸਦੇ ਨੇ ਵੀ ਚੜ੍ਹ ਜਾਏਗਾ, ਫਿਰ ਦੱਸਦੇ ਨੇ ਇਤਨੀ ਰੋਸ਼ਨੀ ਹੋ ਜਾਂਦੀ ਅੱਗੇ ਜਾ ਕੇ ਜਿਵੇਂ ਹਜ਼ਾਰ ਸੂਰਜ ਚੜ੍ਹਿਆ ਹੋ ਅੰਦਰ ਹੈ। ਇਹ ਸੂਰਜ ਦੀ ਰੋਸ਼ਨੀ ਹੈ ਤੱਤੀ, ਉਹ ਠੰਡੀ ਅਤੇ ਸ਼ਾਂਤ ਹੈ, ਸ਼ਾਂਤ ਆ। ਇਤਨਾ ਮਨ ਉੱਥੇ ਮਸਤ ਹੋ ਜਾਂਦਾ, ਸਾਥ ਦੁਨੀਆ ਕੋਈ ਸਰੀਰ ਹੀ ਨਹੀਂ ਭਾਸਦਾ ਉੱਥੇ, ਫਿਰ ਇਹਨੂੰ ਅਨੁਭਵ ਹੁੰਦੀਆਂ ਨੇ ਨਾ ਸਾਰੀਆਂ ਗੱਲਾਂ, ਤਦੇ ਹੀ ਮੌਤ 'ਤੇ ਉੱਚਾ ਹੋਵੇਗਾ ਨਾ, ਐਵੇਂ ਨਹੀਂ ਉਹ ਹੋਣਾ ਨਾ ਗੱਲਾਂ ਨਾ ਹੋਵੇ। ਜ਼ਿਆਦਾ ਸਾਧਨਾ ਕਰੇਗਾ ਫਿਰ ਵਸਤਾ ਆਵੇਗੀ ਗੁਰਸਿੱਖ ਦੀ, ਕਾਰਨ ਉਸਦੀ ਸੁਰਤ ਮਾਤਾ ਜੀਤੋਂ ਦੀ ਉੱਥੇ ਚਲੀ ਗਈ ਜਿੱਥੇ ਗੁਰਸਿੱਖਾਂ ਨੂੰ ਅੰਤਰਜਾਮਤਾ ਹੁੰਦੀ ਹੈ। ਅੰਤਰਜਾਮਤਾ ਅੰਦਰ, ਬਾਹਰੋਂ ਤਾਂ ਨਹੀਂ ਕਿਤੋਂ ਹੋਣੀ ਅੰਤਰਜਾਮਤਾ, ਅੰਦਰ ਆਏ, ਅੰਦਰੋਂ ਹੀ ਦੱਸਦੇ ਨੇ ਸਿੱਖ ਜਿਹੜਾ ਕੁਝ ਦੱਸਦੇ ਨੇ, ਗੁਰੂ ਵੀ ਦੱਸਦੇ, ਗੁਰੂ ਤਾਂ ਗੁਰੂ ਹੀ ਹੁੰਦਾ। ਇਹ ਉਸਦੇ ਅੱਗੇ ਫਿਰ ਰੀਲ ਆਈ, ਰੀਲ ਕੀ ਆਈ, ਜੋ ਕਰਨੀ ਤਰ ਮਹਾਰਾਜ ਜੀ ਨੇ ਕਰਨਾ ਸੀ ਨਾ ਉਹ ਸਾਰਾ ਉੱਥੇ ਫਿਰ ਆਇਆ। ਉੱਥੇ ਅਨੰਦਪੁਰ ਸਾਹਿਬ ਨੇ ਦੇਖਿਆ ਲੜਾਈ ਕਿਰਿਆ ਆ ਸਾਰਾ, ਉਸੇ ਤਰ੍ਹਾਂ ਹੀ ਫੌਜਾਂ, ਉਸ ਤੋਂ ਬਾਅਦ ਫਿਰ ਕਿਲ੍ਹਾ ਅਨੰਦਪੁਰ ਸਾਹਿਬ ਦਾ ਛੱਡਿਆ ਜਿਵੇਂ ਉਹ ਸਾਰਾ ਉਵੇਂ ਜਿਵੇਂ ਉੱਥੇ ਹੁੰਦਾ। ਉਸ ਤੋਂ ਬਾਅਦ ਫਿਰ ਸਰਸੇ ਦੇ ਉੱਤੇ ਆ ਗਏ, ਸਰਸਾ ਆਇਆ, ਫਿਰ ਉੱਥੇ ਦੋ ਬੱਚੇ ਇੱਧਰ ਨੂੰ ਚਲੇ ਗਏ ਗੰਗੂ ਨਾਲ, ਬਾਕੀ ਸਾਰਾ ਜਿੰਨੀਆਂ ਫੌਜਾਂ ਉੱਥੇ ਲੜ ਕੇ ਮਰ ਗਈਆਂ। ਗੁਰੂ ਸਾਹਿਬ ਜੀ ਦੋ ਬੱਚਿਆਂ ਸਮੇਤ, 40 ਸਿੰਘਾਂ ਸਮੇਤ ਸਰਸੇ 'ਚੋਂ ਪਾਰ ਹੋ ਕੇ ਗੜੀ 'ਚ ਚਲੇ ਗਏ ਚਮਕੌਰ ਦੀ। ਉੱਥੇ ਫਿਰ ਜੰਗ ਹੁੰਦਾ ਦੇਖਿਆ, ਉਸੇ ਤਰ੍ਹਾਂ ਹੀ ਦੋ ਬੱਚੇ ਸ਼ਹੀਦ ਹੁੰਦੇ ਦੇਖੇ। ਉੱਥੋਂ ਫਿਰ ਸੁਰਤ ਅੱਗੇ ਆਈ ਰੀਲ, ਉਹ ਦੋ ਸਾਹਿਬਜ਼ਾਦੇ ਸਰੰਦ ਦੀਆਂ ਨੀਹਾਂ ਦੇ ਵਿੱਚ ਖੜ੍ਹੇ ਦੇਖੇ, ਉਹ ਉੱਥੇ ਸ਼ਹੀਦ ਹੁੰਦੇ ਮਾਤਾ ਬੁਰਜ ਤੋਂ ਡਿੱਗਦੀ ਡਿੱਗੀ। ਜਾਣੀ ਜੋ ਗੁਰੂ ਘਰ ਦੇ ਨਾਲ ਹੋਣਾ ਸੀ ਸਾਰਾ ਮਾਤਾ ਨੂੰ ਅਨੁਭਵ ਹੋ ਗਿਆ, ਅੰਤਰਜਾਮਤਾ ਦੁਆਰਾ ਹੋਇਆ ਹੈ। ਘਰ ਉਹ ਘਬਰਾ ਗਏ, ਉੱਠ ਖੜ੍ਹੇ, ਜਪਜੀ ਸਾਹਿਬ ਦਾ ਪਾਠ ਕੀਤਾ, ਬਈ ਮਨ ਕਲਪਨਾ ਕਰਨ ਲੱਗ ਗਿਆ, ਕਲਪਨਾ ਨਹੀਂ ਕਰਦਾ। ਅਣਜਾਣ ਜਗਿਆਸੀ ਨੂੰ ਪਹਿਲਾਂ ਪਤਾ ਨਹੀਂ ਹੁੰਦਾ ਵੀ ਮੇਰੇ ਅੰਦਰ ਇਹ ਚੀਜ਼ ਕਿਉਂ ਆ ਗਈ, ਉਹ ਫਿਰ ਜਿਹੜਾ ਕਰਾਉਂਦਾ ਉਹ ਦੱਸ ਦੇਗਾ ਵੀ ਤੂੰ ਘਬਰਾ ਨਾ, ਆਵੇਗੀ, ਹੋਰ ਵੀ ਆਵੇਗਾ ਅੱਗੇ ਬਹੁਤ ਕੁਛ, ਅਤੇ ਫਿਰ ਹੋਰ ਉਤਸ਼ਾਹ ਨਾਲ ਲੱਗਦਾ ਅੱਗੇ ਨੂੰ, ਜਿਵੇਂ ਆਪਾਂ ਪਦਾਰਥਾਂ ਨੂੰ ਪੈਂਦੇ ਹਾਂ। ਇਉਂ ਸਾਧ ਸੰਗਤ ਕਰਦਿਆਂ ਕਰਦਿਆਂ ਉਹ ਫਿਰ ਬੈਠੇ, ਸੁਰਤ ਉੱਥੇ ਹੀ ਫਿਰ ਚਲੀ ਗਈ। ਸੁਰਤ ਦਾ ਸਵਾਹ ਹੈ, ਉੱਥੇ ਹੀ ਜਾਵੇਗੀ ਜਿੱਥੇ ਦਾ ਰੋਜ਼ ਦਾ ਹੁੰਦਾ। ਉਹੀ ਚੀਜ਼ ਫਿਰ ਅੱਗੇ ਆ ਗਈ, ਉੱਠ ਖੜ੍ਹੇ ਨਹੀਂ, ਫਿਰ ਬੈਠੇ ਨਹੀਂ ਆ। ਸਵੇਰ ਹੋਈ, ਆ ਕੇ ਕਰਮੀਤਰ ਮਹਾਰਾਜ ਜੀ ਨੂੰ ਨਮਸਕਾਰ ਕਰੀ, ਚਿਹਰਾ ਥੋੜ੍ਹਾ ਜਿਹਾ ਉਦਾਸ ਹੈ। ਕਹਿਣ ਲੱਗੇ ਦੱਸੋ ਘਰ ਵਾਲਿਓ, ਖਿਆਲ ਸੁਰਤ ਦਾ ਕੀ, ਹੁਣ ਬਿਰਤੀ ਦਾ ਕੀ ਹਾਲ ਹੈ? ਕਹਿਣ ਲੱਗੀ ਮਹਾਰਾਜ ਜੀ ਮਨ ਤਾਂ ਫੁਰਨੇ ਕਰਨ ਲੱਗ ਗਿਆ, ਉਲਟੇ ਕਰਦਾ। ਉਹਨੇ ਕਹਿੰਦੇ ਦੱਸੋ ਕੀ ਕਰਦਾ, ਇਹ ਤਾਂ ਇਉਂ ਕਰਦਾ ਵੀ ਇਉਂ ਹੋਣੀ ਹੈ। ਕਹਿਣ ਲੱਗੀ ਤਾਂ ਮਹਾਰਾਜ ਜੀ ਹੱਸਣ ਲੱਗ ਗਏ, ਕਹਿੰਦੇ ਹਾਂ ਘਰ ਵਾਲਿਓ, ਸਾਡੇ ਕਰਨ ਨਾਲ ਇਵੇਂ ਹੀ ਹੋਣੀ ਹੈ। ਕਹਿੰਦੇ ਇਵੇਂ ਹੀ ਹੋਣੀ ਆ, ਜੋ ਤੇਰਾ ਮਨ ਕਲਪਨਾ ਨਹੀਂ ਕਰਦਾ, ਤੇਰਾ ਮਨ ਉੱਥੇ ਚੱਲੇਗਾ ਜਿੱਥੇ ਗੁਰਸਿੱਖਾਂ ਨੂੰ ਅੰਤਰਜਾਮਤਾ ਹੁੰਦੀ। ਅੰਤਰਜਾਮਤਾ 'ਚ ਚੱਲਿਆ ਗਿਆ, ਜੋ ਉਸ ਤਾਂ ਦੇਖਿਆ ਇਵੇਂ ਹੀ ਹੋਣਾ। ਕਹਿਣ ਲੱਗੀ ਮਹਾਰਾਜ ਜੀ ਮੇਤੇ ਤਾਂ ਇਹ ਦੇਖਿਆ ਨਹੀਂ ਜਾਣਾ। ਕਹਿੰਦੇ ਨਹੀਂ ਦੇਖਿਆ ਜਾਣਾ, ਫਿਰ ਸਰੀਰ ਛੱਡ ਦੇ, ਸਰੀਰ ਛੱਡ ਦੇ ਜੇ ਨਹੀਂ ਦੇਖਿਆ ਜਾਣਾ। ਕਹਿੰਦੇ ਮਹਾਰਾਜ ਜੀ ਕਿਵੇਂ ਛੱਡਾਂ? ਕਹਿੰਦੇ ਲੈ ਜੁਗਤੀ ਦੱਸਦੇ ਆ ਤੈਨੂੰ, ਹਰ ਇੱਕ ਚੀਜ਼ ਜੁਗਤੀ ਦੁਆਰਾ ਹੀ ਪ੍ਰਾਪਤ ਹੁੰਦੀ ਆ। ਜਿਹੜੇ ਮਹਾਂਪੁਰਸ਼ ਸਰੀਰ ਛੱਡਦੇ ਨੇ ਇਹ ਜੁਗਤੀ ਦੁਆਰਾ ਹੀ ਛੱਡਦੇ ਨੇ, ਇਵੇਂ ਕੌਣ ਛੱਡ ਦੇਵੇ? ਘਰ ਜੁਗਤੀ ਦੱਸੀ ਅੰਮ੍ਰਿਤ ਵੇਲਾ ਤੀ ਨਿਕਲ ਗਏ ਵਿੱਚੋਂ, ਜਿਵੇਂ ਸੱਪ ਕੰਜ ਨੂੰ ਤਿਆਗ ਦਿੰਦਾ ਨਾ, ਐਂ ਨਿਕਲ ਗਏ ਵਿੱਚੋਂ। ਜਿਹੜੇ ਦਾਸਤਾਨ ਉਹ ਰੋਣ ਲੱਗ ਗਏ, ਆ ਸਾਡੀ ਵਾਰ ਦਾ ਕੀਰਤਨ ਹੁੰਦਾ ਤੀ, ਜਾ ਕੇ ਮਹਾਰਾਜ ਜੀ ਕੋਲ ਦੱਸਿਆ। ਕਹਿਣ ਲੱਗੇ ਕੀ ਗੱਲ ਹੈ ਬਈ, ਰੋਂਦੇ ਹੋ ਤੁਸੀਂ ਗੁਰਮੁਖੋ? ਕਹਿਣ ਲੱਗੇ ਜੀ ਮਾਤਾ ਜੀ ਚੜ੍ਹਾਈ ਕਰ ਗਏ। ਨਹੀਂ, ਉਹ ਆਪਣੀ ਖੁਸ਼ੀ ਨਾਲ ਗਏ ਨੇ, ਤੂੰ ਕਿਸੇ ਕੋਲ ਰੋਂਦੇ? ਉਹ ਤਾਂ ਆਪਣੀ ਮਰਜ਼ੀ ਨਾਲ ਸਰੀਰ ਛੱਡਿਆ ਉਹਨਾਂ ਨੇ, ਕੋਈ ਛੱਡ ਨਹੀਂ ਸਕਦਾ। ਇਹ ਦੇਖਿਆ ਤਾਂ ਸਾਡੀ ਸੰਪਰਤਾ ਦੇ ਵਿੱਚ ਦੇਖਿਆ ਸਾਹਿਬ, ਲੈ ਕੇ ਭਾਈ ਦਿਆ ਸਿੰਘ ਤੋਂ ਜਿਵੇਂ ਇਹ ਵਸਤੂ ਤੁਰੀ ਆਉਂਦੀ ਹੈ, ਪਹਿਲਾਂ ਦੱਸ ਦਿੰਦੇ ਸੀ ਬਈ ਸਰੀਰ ਛੱਡਣਾ ਸੀ, ਕੌਣ ਦੱਸ ਦੇਗਾ? ਆਪਣੀ ਮਰਜ਼ੀ ਦੇ ਨਾਲ ਬਾਬਾ ਦਿਆ ਸਿੰਘ ਨੇ ਸਰੀਰ ਛੱਡਿਆ। ਫਿਰ ਮਹਾਰਾਜ ਜੀ ਨੇ ਬੁਲਾਲੇ, ਫਿਰ ਆ ਗਏ। ਕਹਿੰਦੇ ਸੁਨੇਹਾ ਦੇਣਾ ਦੀ ਕੋਈ ਬਿਨਾਂ ਮਿਲੇ ਚਲੇ ਗਏ। ਖੈਰ ਫਿਰ ਛੱਡ ਗਿਆ ਆਪਣੀ ਮਰਜ਼ੀ ਨਾਲ। ਇਉਂ ਹੌਲੀ ਹੌਲੀ ਬਾਬਾ ਕਰਮ ਸਿੰਘ ਮਹਾਰਾਜ ਜੀ ਨੇ 8 ਦਿਨ ਅੱਗੋਂ ਦੱਸਿਆ, ਬਈ ਭਾਈ ਅਸੀਂ ਸਰੀਰ ਆ ਖੱਲੜ ਪੁਰਾਣਾ ਹੋ ਗਿਆ, ਚੋਲਾ ਜਿਹੜਾ ਸਿਆਣਾ ਆਦਮੀ ਆ ਪੁਰਾਣੇ ਨੀੜੇ ਨਾਲ ਉਹ ਨਹੀਂ ਕਰਦਾ ਹੁੰਦਾ, ਅੱਜ ਤੋਂ 8 ਮੈਨੂੰ ਅਸੀਂ ਛੱਡ ਦੇਣਾ, ਦਰਸ਼ਨ ਮੇਲਾ ਕਰ ਲਓ ਜੀ ਨੇ ਕਰਨਾ। ਵਾਹ, ਫਿਰ ਇਉਂ ਆ ਸਾਧ ਸੰਗ, ਫਿਰ ਸੰਗਤਾਂ ਨੇ ਅਰਜ ਕਰੀ। ਫਿਰ ਉੱਥੇ ਬਾਬਾ ਲਾਲ ਸਿੰਘ ਸੀਗਾ, ਉਹ ਵੀ
ਸਾਰਾ ਇੰਤਜ਼ਾਮ ਲੰਗਰ ਉਹਨਾਂ ਦੇ ਅਧੀਨ ਸੀ। ਉਹ ਸੰਗਤਾਂ ਨੇ ਅੱਗੇ ਲਾ ਦੇ, ਕਹਿਣ ਲੱਗੇ ਮਹਾਰਾਜ ਜੀ ਤੁਸੀਂ ਅਰਜ ਕਰੋ। ਕਹਿੰਦੇ ਨੇ ਵੀ ਦੇਖੋ ਜੋ ਪਰਮੇਸ਼ਰ ਦਾ ਹੁਕਮ ਆ ਤਾਂ ਹੋਵੇਗਾ ਉਵੇਂ। ਹਾਂ ਜੇ ਤੁਸੀਂ ਉਹ ਚਾਹੁੰਦੇ ਹੋ ਨਾ ਅਦਲੀ ਬਦਲੀ ਕਰ ਲੈਣਾ, 2 ਸਾਲ 8 ਦਿਨ ਦੀ ਉਮਰ ਰਹਿੰਦੀ ਹੈ ਤੇਰੀ। ਲਾਲ ਸਿੰਘ ਨੂੰ ਕਹਿਣ ਲੱਗੇ 8.5 ਦਿਨ ਦੀ ਆ ਸਰ, ਅੱਜ ਤੋਂ 8 ਦਿਨ ਤੂੰ ਚਲਾ ਜਾਈ, ਅਸੀਂ 2 ਸਾਲ ਤੇਰੀ ਉਮਰ ਲੈ ਲੈਂਦੇ। ਲੈ ਜਾਏਗਾ ਕੋਈ? ਨਹੀਂ ਲੈ ਸਕਦਾ, ਪਹੁੰਚ ਹੀ ਨਹੀਂ ਆ, ਪਹੁੰਚ ਹੀ ਨਹੀਂ। ਇਹ ਕੋਈ ਦੂਰ ਦੀ ਗੱਲ ਨਹੀਂ, ਵਰਤਮਾਨ ਸਮੇਂ ਦੀ ਆ। ਹੁਣ ਦੀ 60 ਸਾਲ ਹੋਏ ਨੇ, ਸਾਰੇ 60 ਹੀ ਹੋਏ ਨੇ। ਆ ਜੇ 4 ਸਾਲ ਹੋਏ ਨੇ ਇੱਥੇ, ਮਹਾਰਾਜ ਨੇ ਸ੍ਰੀ ਛੱਡਿਆ, ਉਹਨਾਂ ਨੇ ਵੀ ਦੱਸ ਕੇ ਹੀ ਛੱਡਿਆ ਸੀ ਸਭ ਕੁਛ। ਕਹਿੰਦੇ ਹੁਣ ਅਸੀਂ ਜਾਣਾ ਥੱਕ ਕੇ ਪਰ ਉਪਕਾਰ ਕਰ, ਥੱਕ ਕੇ ਬਹੁਤ ਦੁਨੀਆ ਦਾ ਪਲਿਆ ਕਰਿਆ, ਹੁਣ ਕਹਿੰਦੇ ਦਮ ਲਾਵਾਂਗੇ ਜਾ ਕੇ। ਬਹੁਤ ਬਚਨ ਬਲਾਸ ਮੇਰੇ ਨਾਲ ਹੁੰਦੇ ਰਹੇ, ਦੱਸਿਆ ਦੀ ਕੋਈ ਵਡਿਆਈ ਨਹੀਂ ਹੈ। ਸਾਧ ਸੰਗਤ ਜੋ ਕੁਛ ਉਹਨਾਂ ਨੇ ਕਰੇ ਨੇ ਠੀਕ ਕਰੇ ਸਨ, ਸਭ ਕੁਛ ਦੱਸ ਕੇ ਗਏ ਸੀ। ਆਇਓ ਕਰਕੇ ਖੈਰ ਬਾਬਾ ਲਾਲ ਸਿੰਘ ਸ੍ਰੀ ਛੱਡ ਗਿਆ ਆਪੇ ਹੀ। ਬਹੁਤ ਪਤਾ ਲੱਗ ਗਿਆ ਫੌਜਾਂ ਦੇ ਵਿੱਚ, ਬੈਂਡ ਬਾਜੇ ਆ ਗਏ, ਬਹੁਤ ਬੜੇ ਬੜੇ ਕਰਨਲ ਜਨਰਲ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ। ਸਾਰੇ ਬਾਬਾ ਕਰਮ ਸਿੰਘ ਨੂੰ ਜਾਣਦੇ, ਉਹ ਵੀ ਫੌਜੀ ਹੋਈ ਸਨ। ਕਲਪਾਣੀ ਨਦੀ ਆ ਉੱਥੇ ਕੋਈ, ਉਸਦੇ ਕਿਨਾਰੇ ਲੰਗਰ ਕਰਿਆ, ਬਹੁਤ ਇਕੱਠ ਹੋ ਗਿਆ। ਸਾਰਾ ਲੰਗਰ ਵਰਤਾ ਕੇ ਬਾਬਾ ਲਾਲ ਸਿੰਘ ਸਾਰੇ ਝਾਕਦੇ ਵੀ ਮਰੂ ਕਿਵੇਂ। ਉਹ ਪਹਿਲਾਂ ਮਰਨ ਸਿੱਖਿਆ ਹੋਇਆ, ਪਹਿਲਾਂ ਮਰਨ ਸਿੱਖਿਆ ਹੋਇਆ ਤਾਂ ਮਰੇਗਾ। ਕੌਣ ਮਰ ਜਾਏਗਾ, ਕੌਣ ਸਰੀਰ ਛੱਡ ਦੇਗਾ? ਪਹਿਲਾਂ ਉਹ ਛੱਡਣਾ, ਉਹ ਤਾਂ ਦੇਖਿਆ ਹੋਇਆ ਵੀ ਐਂ ਛੱਡਣਾ। ਉਹ ਉੱਥੇ ਮਹਾਰਾਜ ਜੀ ਸਾਹਮਣੇ ਕੁਸਾ ਦਾ ਆਸਣ ਵਿਛਾ ਕੇ ਇਉਂ ਨਿਕਲ ਗਏ ਜਿਵੇਂ ਸੱਪ ਚੋਂ ਸੱਪ ਕੰਜ ਚੋਂ ਨਿਕਲ ਜਾਣ, ਇਉਂ ਸਾਧ ਸੰਗ। ਫਿਰ ਬਾਬਾ ਕਰਮ ਸਿੰਘ ਮਹਾਰਾਜ ਜੀ ਨੇ ਸੈਦੂ ਆ ਕੇ ਸਰੀਰ ਛੱਡਿਆ, ਸੈਦੂ। ਫਿਰ ਬਾਬਾ ਅਤਰ ਸਿੰਘ ਮਹਾਰਾਜ ਜੀ ਰੇਰੂ ਸਾਹਿਬ ਵਾਲੇ, ਉਹਨਾਂ ਨੇ ਸਾਲ ਭਰ ਅੱਗੋਂ ਦੱਸਦਾ ਵੀ ਅਸੀਂ ਜਾਣਾ ਬਈ, ਸਾਡੇ ਬਜ਼ੁਰਗਾਂ ਦੇ ਗੀਠੇ ਨੇ ਅਟਕ ਦੇ ਵਿੱਚ, ਅਸੀਂ ਉਹ ਸਾਲ ਭਰ ਉੱਥੇ ਹੀ ਚਲੇ ਗਏ। ਪਹਿਲਾਂ ਕੌਣ ਦੱਸ ਦੇਗਾ, ਹੈ ਕਿਸੇ 'ਚ ਪਹੁੰਚ, ਹੈ ਜਿਹੜਾ ਸਾਧਨਾ ਕਰਦਾ ਗੁਰਸਿੱਖ ਉਹਦੇ 'ਚ ਹੈਗੀ। ਇਉਂ ਸਾਧ ਸੰਗ, ਇਉਂ ਸਾਡੇ ਜਿਹੜੇ ਗੁਰਸਿੱਖ ਗੁਰੂ ਘਰ ਦੇ ਵਿੱਚ ਭਾਈ ਦਿਆ ਸਿੰਘ ਤੋਂ ਚੱਲੀ ਆਉਂਦੀ ਹੈ ਸਾਰੀ ਗੱਲ, ਗਾਂ ਤੇ ਗਾਂ ਉਹੀ ਸ਼ਕਤੀ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਅਤੇ ਗੁਰੂ ਅੰਗਦ ਦੇਵ ਮਹਾਰਾਜ ਦੀ ਸ਼ਕਤੀ ਚਲੀ ਗਈ ਨਾ, ਸਰੀਰ ਤਾਂ ਉਹ ਹੈ ਨਹੀਂ, ਜੋ ਤਾਕਤ ਹੈ ਉਹ ਗੁਰੂ ਅੰਗਦ ਦੇਵ ਮਹਾਰਾਜ ਦੇ ਵਿੱਚ ਹੈ, ਸਰੀਰ ਹੋਰ ਹੈ। ਇਸੇ ਤਰ੍ਹਾਂ ਹੀ ਜੋ ਇਹ ਸ਼ਕਤੀ ਇਸ ਤਰ੍ਹਾਂ ਸਾਰੀ ਇਉਂ ਹੈ ਸਾਧ ਸੰਗਤ। ਆਹ ਇਉਂ ਦੱਸਿਆ ਵੀ ਜਿਹੜਾ ਅਭਿਆਸ ਕਰਦਾ ਉਸ ਨੂੰ ਫਿਰ ਇਹ ਸਾਰੀਆਂ ਗੱਲਾਂ ਇਉਂ ਪ੍ਰਾਪਤ ਹੋ ਜਾਂਦੀਆਂ ਨੇ। ਆਓ ਦੱਸਿਆ ਬਈ ਹੁੰਦੀਆਂ ਕਦ ਨੇ, ਜਦ ਗੁਰਬਾਣੀ ਦੁਆਰਾ ਅੰਮ੍ਰਿਤ ਛਕ ਕੇ ਨਾ ਖੰਡੇ ਦਾ, ਫਿਰ ਇਹ ਨਾਮ ਦਾ ਅਭਿਆਸ ਕਰੇਗਾ ਕਿਸੇ ਗੁਰਸਿੱਖ ਨਾਲ ਮਿਲ ਕੇ, ਕਿਸੇ ਗੁਰਸਿੱਖ ਮਹਾਂਪੁਰਸ਼ਾਂ ਦੀ ਸੰਗਤ ਕਰੇਗਾ ਨਾ, ਪਹਿਲਾਂ ਅੰਮ੍ਰਿਤ ਛਕਣਾ ਪਵੇਗਾ, ਤਦ ਜਾ ਕੇ ਫਿਰ ਅਵਸਥਾ ਪ੍ਰਾਪਤ ਹੋਣਗੀਆਂ। ਗੁਰੂ ਘਰ ਦੇ ਅੰਦਰ ਗੁਰਬਾਣੀ ਦਾ ਜਿਹੜਾ ਸਾਧ ਸੰਗਤ ਵਿਆਸ ਹੈ ਨਾ, ਵਿਆਸ ਗੁਰਬਾਣੀ ਦਾ, ਇਹਦੇ ਵਿੱਚ ਕਹਿੰਦੇ ਬਹੁਤ ਸਰੂਰ ਆ। ਜਿਹੜੀ ਇਹੀ ਜਿਹੀ ਮਸਤੀ ਆ ਕਹਿੰਦੇ ਨਾ ਉਤਰਨ ਵਾਲੀ ਹੈ, ਦੱਸਿਆ ਨਾ ਇਉਂ ਪੜੋ ਪ੍ਰੇਮ ਦੇ ਨਾਲ ਗੁਰਬਾਣੀ ਦੇ ਵਿੱਚ। Oh,
ਸਾਧ ਸੰਗ ਸ਼ਰਾ ਜਿਹੜੀ ਆ ਇੱਕ ਸਮ ਸਤਰੇਜ ਫਕੀਰ ਹੋਇਆ ਸਲਾਮ ਦਾ ਬੰਦਾ ਉਸ ਸ਼ਹਿਰ ਦੇ ਵਿੱਚ ਰਹਿੰਦਾ ਉਸ ਰਾਜੇ ਦਾ ਲੜਕਾ ਚੜਾਈ ਕਰਕੇ ਲੜਕਾ ਚੜਾਈ ਕਰਨ ਤੋਂ ਉਸ ਰਾਜੇ ਨੇ ਕਾਜ਼ੀਆਂ ਬੁਲਾਣਿਆਂ ਨੂੰ ਆਰਡਰ ਕਰ ਦਿੱਤਾ ਬਈ ਇਤਨੀਆਂ ਤਨਖਾਹਾਂ ਲੈਂਦੇ ਹੋ ਇਤਨਾ ਕੁਛ ਪਦਾਰਥ ਲੈਂਦੇ ਹੋ ਆਹ ਮੇਰਾ ਬੱਚਾ ਜਿੰਨਾ ਚਿਰ ਜਿਉਂਦਾ ਨਹੀਂ ਕਰ ਦਿੰਦੇ ਅੱਠਾਂ ਦਿਨਾਂ ਦੀ ਮੋਹਲਤਾ ਸੁਣੇ ਬੱਚੇ ਤੁਹਾਨੂੰ ਕਹਾਣੀ ਪੜਾ ਦੂੰਗਾ ਬੜੇ ਬੜੇ ਬਣੇ ਫਿਰਦੇ ਹੋ ਨਾ ਚੌਧਰੀ ਜਾਂ ਤਾਂ ਮੇਰਾ ਪੁੱਤਰ ਜਿਉਂਦਾ ਕਰ ਦਿਓ ਨਹੀਂ ਸਮੇਤ ਪਰਿਵਾਰਾਂ ਦੇ ਮੈਂ ਤੁਹਾਨੂੰ ਕੋਹਲੂ 'ਚ ਫੜਾ ਦਿਆਂਗਾ ਹੁਣ ਕਿਹੜਾ ਜਿਉਂਦਾ ਕਰੇ ਸਾਧਾਂ ਕਰਨ ਵਾਲੇ ਵੀ ਹੁੰਦੇ ਨੇ ਦੁਨੀਆਂ ਦੇ ਵਿੱਚ ਐਂ ਵੀ ਨਾਸ ਨਹੀਂ ਆ ਵੀ ਨਹੀਂ ਕਰਦੇ ਲੈ ਤੁਹਾਨੂੰ ਹੁਣ ਦੀ ਗੱਲ ਸੁਣਾ ਦਿੰਦਾ ਆਹ ਸਾਹਮਣੇ ਆ ਗਏ ਨਾ ਛੋਟੇ ਮਹਾਰਾਜ ਜੀ ਸਾਡੇ ਜਾਗਰ ਸਿੰਘ ਗਿਆਨੀ ਹੈ ਉੱਥੇ ਕਥਾ ਕਰਦੇ ਨੇ ਉਹ ਪਿੱਛੇ ਉਹ ਹੋ ਗਏ ਬਿਮਾਰ ਬਿਮਾਰ ਹੋਣ ਤੋਂ ਡਾਕਟਰ ਕੋਲ ਚਲੇ ਗਏ ਉਹਨੇ ਉਲਟ ਸੂਆ ਲਾ ਤਾ ਉਲਟ ਸੂਆ ਲਾਉਣ 'ਤੇ ਜਿਹੜੇ ਕਿਰਮ ਲਹੂ ਬਣਾਉਂਦੇ ਨੇ ਨਾ ਉਹ ਮਰ ਗਏ ਸਾਰੇ ਜਾਂ ਲਹੂ ਬਣਾਉਣ ਵਾਲੇ ਕਿਰਮ ਮਰ ਗਏ ਬਸ ਸਮਝੋ ਬੰਦਾ ਗਿਆ ਉੱਥੇ ਹਸਪਤਾਲ ਦੇ ਵਿੱਚ ਲੈ ਗਏ ਲੁਧਿਆਣੇ ਉੱਥੇ ਅਮਰੀਕਨ ਵੀ ਬਹੁਤ ਹਸਪਤਾਲ ਨੇ ਖੈਰ ਉਹਨਾਂ ਨੇ ਦੱਸ ਦਿੱਤਾ ਵੀ ਇਹਦੇ ਕਿਰਮ ਨਹੀਂ ਅੰਦਰ ਇਹ ਬਚੇਗਾ ਨਹੀਂ ਹੁਣ ਫਿਰ ਟੈਲੀਫੋਨ ਕਰਿਆ ਚੰਡੀਗੜ੍ਹ ਨੂੰ ਉਹ ਉਹਨਾਂ ਨੇ ਦੱਸਿਆ ਵੀ ਇਹੀ ਇਲਾਜ ਸਾਡਾ ਜੋ ਕਹਿੰਦੇ ਨੇ ਇਹੀ ਵੀਵੇਂ ਹੋਵੇਗਾ ਫਿਰ ਪਟਿਆਲੇ ਨੂੰ ਕਰਿਆ ਪਟਿਆਲੇ ਵੀ ਬਹੁਤ ਵੱਡਾ ਹਸਪਤਾਲ ਹੈ ਉਹਨਾਂ ਨੇ ਵੀ ਲਿਖ ਦਿੱਤਾ ਵੀ ਜੋ ਇਹਨਾਂ ਨੇ ਕਿਹਾ ਠੀਕ ਹੈ ਇਹ ਬਚੇਗਾ ਨਹੀਂ ਬਚੇਗਾ ਕਿਉਂ ਕਿਰਮੇ ਨਹੀਂ ਜਿਹਨਾਂ ਨੇ ਲਹੂ ਬਣਾਉਣਾ ਲਹੂ ਦੌਰਾ ਕਰੇਗਾ ਤਾਂ ਸਾਹ ਚੱਲੇਗਾ ਨਹੀਂ ਖੜ ਜਾਂਦਾ ਬਸ ਆ ਲਹੂ ਆ ਜਿਹੜਾ ਇਹਦਾ ਲਹੂ ਜੰਮ ਜਾਂਦਾ ਤਾਂ ਰੰਗ ਹੋ ਜਾਂਦਾ ਉਹ ਲਹੂ ਜਾਂਦਾ ਜਿੰਨਾ ਚਿਰ ਦੌਰਾ ਕਰਦਾ ਰਹੇ ਨਾ ਉਨਾ ਚਿਰ ਸਰੀਰ ਹਰਕਤ ਕਰਦਾ ਖੈਰ ਇਹ ਆਸ ਹੋ ਗਈ ਖੈਰ ਉੱਥੇ ਪ੍ਰੇਮੀ ਜਿਹੜੇ ਸੇਵਾ ਸਥਾਨ ਉਹ ਆਏ ਵਿਚਾਰੇ ਬਹੁਤ ਅਤਾਸ ਮਹਾਰਾਜ ਜੀ ਆ ਕੇ ਰੋਣ ਲੱਗ ਗਏ ਕਹਿੰਦੇ ਕਿਉਂ ਭਾਈ ਗੁਰਮੁਖੋ ਕੀ ਗੱਲ ਹੈ ਕਹਿੰਦੇ ਮਹਾਰਾਜ ਜੀ ਉਹ ਤਾਂ ਹੁਣ ਯੋਗ ਸੋਨਾ ਦੀ ਹੋ ਗਿਆ ਹੁਣ ਤਾਂ ਆਪਦੀ ਮਿਹਰ ਦੁਆਰਾ ਜੇ ਤੁਸੀਂ ਸੇਵਾ ਲੈਣੀ ਹੈ ਤਾਂ ਵਿਚਾਰੋ ਨਹੀਂ ਉਹ ਗਿਆ ਬਸ ਸੰਤ ਮਹਾਰਾਜ ਕਹਿੰਦੇ ਚਲੋ ਬਈ ਦੇਖ ਲੈਂਦੇ ਹਾਂ ਚਲੋ ਕਹਿੰਦੇ ਦੇਖ ਲੈਂਦੇ ਹਾਂ ਸਾਹਮਣੇ ਹੀ ਬੈਠੇ ਨੇ ਚੌਰ ਕਰਦੇ ਨੇ ਚੌਰ ਕਰਦੇ ਨੇ ਕਹਿੰਦੇ ਚਲੋ ਦੇਖ ਲੈਂਦੇ ਹਾਂ ਚਲੇ ਗਏ ਉਹਦਾ ਮੂੰਹ ਅੱਡਿਆ ਹੋਇਆ ਪਿਆ ਵਿਚਾਰਾ ਹੈ ਨਹੀਂ ਵਿੱਚ ਕੋਈ ਮਾੜਾ ਮਾੜਾ ਸਾਹ ਚੱਲਦਾ ਬੈਠ ਗਏ ਕੁਰਸੀ 'ਤੇ ਉਹ ਉੱਥੇ ਹੁੰਦੀਆਂ ਨੇ ਨਰਸਾਂ ਬਹੁਤ ਫਿਰਦੀਆਂ ਹੁੰਦੀਆਂ ਨੇ ਬਹੁਤ ਡਾਕਟਰ ਵੀ ਹੁੰਦੇ ਨੇ ਮਹਾਰਾਜ ਕਹਿਣਗੇ ਅੰਗੂਰ ਲਿਆਓ ਪੰਜ ਅੰਗੂਰ ਲਿਆਉਂਦੇ ਉਸਦਾ ਮੂੰਹ ਤਾਂ ਅੱਡਿਆ ਹੀ ਹੋਇਆ ਸੀ ਖੈਰ ਸੰਤ ਮਹਾਰਾਜ ਜੀ ਨੇ ਅੰਗੂਰ ਪਾ ਤਾ ਮੂੰਹ ਦੇ ਵਿੱਚ ਜਾਣੀ ਪੰਜ ਅੰਗੂਰ ਪਾਉਣ ਤੋਂ ਉਹਨੇ ਅੱਖਾਂ ਖੋਲੀਆਂ ਅੱਖਾਂ ਖੋਲਣ ਤੋਂ 45% ਉਹ ਖੂਨ ਵਾਲੇ ਕਿਰਮ ਕੰਮ ਕਰਨ ਲੱਗ ਗਏ ਕਰਤਾ ਨਾ ਮਰਿਆ ਹੋਇਆ ਜਾਂਦਾ ਕੌਣ ਕਰ ਦੇਗਾ ਸਾ ਤਾਕਤ ਹੈ ਮਹਾਂਪੁਰਸ਼ਾਂ ਦੇ ਵੀ ਤਾਕਤ ਕਾਹਦੀ ਹੈ ਤਾਕਤ ਹੈ ਬਾਣੀ ਦੀ ਤਾਕਤ ਹੈ ਨਾਮ ਦੇ ਵਿਆਸ ਦੀ ਆ ਗੁਰਮੰਤਰ ਦੀ ਹੋਰ ਨਹੀਂ ਹੈ ਕੋਈ ਆਨ ਮੱਤਾਂ 'ਚ ਆਪੋ ਆਪਣੇ ਮੰਤਰ ਹੋਣਗੇ ਸਾਡੇ ਤਾਂ ਮੰਤਰ ਦੋ ਨੇ ਗੁਰੂ ਕਰਦੇ ਇੱਕ ਤਾਂ ਮੂਲ ਮੰਤਰ ਹੈ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਸੱਚਖੰਡ 'ਚੋਂ ਇੱਕ ਗੁਰਮੰਤਰ ਆ ਵਾਹਿਗੁਰੂ ਮੰਤਰ ਜੀ ਨੂੰ ਕਹਿੰਦੇ ਇਹਦਾ ਅਭਿਆਸ ਗੁਰਸਿੱਖ ਕਰਦੇ ਨੇ ਫਿਰ ਜੁਗਤੀਆਂ ਦੁਆਰਾ ਜਿਵੇਂ ਮਾਤਾ ਜੀ ਤੋਂ ਨੇ ਕਰਿਆ ਆਪਣੀ ਮਰਜ਼ੀ ਨਾਲ ਸਰੀਰ 'ਚੋਂ ਨਿਕਲ ਗਈ ਇਵੇਂ ਹੀ ਇਹ ਨਿਕਲਦੇ ਆਏ ਨੇ ਇਵੇਂ ਹੀ ਨਿਕਲਦੇ ਆਏ ਨੇ ਸਾਧ ਸੰਗ ਉਹ ਸਰਮਤ ਸੀ ਜਿਹੜਾ ਸਮਸਤਰੇਜ ਉਹ ਹੁਣ ਕਾਜ਼ੀ ਮਲਾਣਿਆਂ ਨੂੰ ਪੈ ਗਿਆ ਫਿਕਰ ਸੁੱਕਣ ਲੱਗ ਗਏ ਹੁਣ ਆਲੇ ਦੁਆਲੇ ਬੈਠੇ ਨੇ ਸਾਰੇ ਕਿਹੜਾ ਇੱਕ ਹੁੰਦਾ ਕਾਜ਼ੀ ਮਲਾਣਾ ਰਾਜਿਆਂ ਦੇ ਖਬਰਾਂ ਕਿੰਨੇ ਕੁ ਹੁੰਦੇ ਨੇ ਹਜ਼ਾਰਾਂ ਹੁੰਦਾ ਘਰ ਉਹ ਬੈਠੇ ਨੇ ਹੁਣ ਖੂਨ ਸੁੱਕਦਾ ਉਹ ਸਮਸਤਰੇਜ ਜੀ ਕਿਤੇ ਫਿਰਦੇ ਫਿਰਦੇ ਮਸਤੀ ਦੇ ਵਿੱਚ ਉੱਧਰ ਆ ਗਏ ਉਹ ਬੇਪਰਵਾਹ ਹੁੰਦੇ ਨੇ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ ਕਹਿਣ ਲੱਗੇ ਕਾਜ਼ੀ ਉਹ ਮਲਾਣੇ ਹੋ ਇੱਥੇ ਇਕੱਠੇ ਹੋਏ ਹੋ ਇੱਥੇ ਇਕੱਠੇ ਹੋਏ ਹੋ ਕਹਿੰਦੇ ਉਹਨਾਂ ਦੇ ਹੁਣ ਬੋਲ ਨਹੀਂ ਨਿਕਲਿਆ ਸੁੱਕੇ ਪਏ ਨੇ ਜਮਾਨਾ ਤਾਲੂਏ ਨਾਲ ਲੱਗੀਆਂ ਹੋਈਆਂ ਨੇ ਕਿ ਮੌਤ ਦੀ ਨਹੀਂ ਅੱਗੇ ਹੁਣ ਖੜੀ ਮੌਤ ਦੇ ਮੂਹਰੇ ਬੜੇ ਬੜੇ ਸੂਰਮੇ ਕੰਮਣ ਲੱਗ ਜਾਂਦੇ ਨੇ ਬੜੇ ਬੜੇ ਰਾਠ ਜਿਹੜੇ ਲੜਾਈ ਦੇ ਵਿੱਚ ਪੈਰ ਨਹੀਂ ਪਿੱਛੇ ਕਰਦੇ ਨਾ ਉਹਨਾਂ ਨੂੰ ਇਉਂ ਨਹੀਂ ਪਤਾ ਵੀ ਅਸੀਂ ਮਰਨਾ ਨਹੀਂ ਹੋਰਾਂ ਨੂੰ ਇਹ ਮਾਰਦੇ ਹਾਂ ਜੇ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਅਸੀਂ ਵੀ ਮਰਨਾ ਕੰਮਣ ਲੱਗ ਜਾਣਗੇ ਖੜੇ ਮੌਤ ਚੀਜ਼ ਹੈ ਇਸੇ ਬਣਾਈ ਆ ਰੱਬ ਨੇ ਪਰ ਭਗਤ ਇਹਨੂੰ ਹਾਸਾ ਕਰਦੇ ਨੇ ਇਹਨੂੰ ਚਾਅ ਨਾਲ ਉਡੀਕਦੇ ਨੇ ਵੀ ਕਾਦਾ ਆਵੇ ਉਡੀਕਦੇ ਰਹੇ ਸਾਧ ਸੰਗਤ ਬੜੋ ਪ੍ਰੇਮ ਨਾਲ ਜਿਹਨਾਂ ਨੇ ਇੱਧਰ ਸਰੀਰ ਦੀ ਬਦਲੀ ਕਰੀ ਹੈ ਜਿਹੜੀ ਮੌਤ ਤੋਂ ਡਰੇ ਜਗ ਸਾਰਾ ਜਿਹੜੀ ਮੌਤ ਤੋਂ
ਜਗ ਡਰੇ ਮੇਰੇ ਮਨ ਆਨੰਦ ਡਰਦੇ ਕਿਉਂ ਪਦਾਰਥਾਂ ਨਾਲ ਮੋਹ ਹੈ ਪਦਾਰਥਾਂ ਨਾਲ ਮੋਹ ਪਿਆ ਮੌਤ ਤੇ ਡਰਦੇ ਆ ਕੰਬਦੇ ਆ ਮੌਤ ਦਾ ਨਾਂ ਸੁਣ ਕੇ ਉਹ ਕਹਿੰਦਾ ਮੇਰੇ ਮਨ ਆਨੰਦ ਛੱਡ ਗਿਆ ਪਦਾਰਥਾਂ ਤੋਂ ਉੱਚਾ ਚਲਿਆ ਗਿਆ ਸਰੀਰ ਏ ਦੁੱਖ ਨੂੰ ਭਾਸਣ ਲੱਗ ਗਿਆ ਤਦੇ ਹੀ ਕਹਿੰਦਾ ਨਾ ਮੇਰੇ ਮਨ ਆਨੰਦ ਆ ਬਈ ਸਰੀਰ ਨੂੰ ਕਦ ਛੱਡਾਂ ਕਦ ਪਰਮਾਨੰਦ ਪਰਮੇਸ਼ਰ ਆ ਉਸਦੇ ਵਿੱਚ ਲੈ ਹੋਵਾਂ ਕਦ ਵਧੇ ਮੁਕਤ ਹੋਵਾਂ ਜੀਵਨ ਮੁਕਤਾ ਹੋ ਗਿਆ ਨਾ ਜੀਵਨ ਮੁਕਤ ਹੋ ਗਿਆ ਪਰਮੇਸ਼ਰ ਨੂੰ ਸਾਖ ਹਯਾਤ ਕਰ ਲਿਆ ਅੰਦਰ ਬੰਦਗੀ ਕਰਕੇ ਹੁਣ ਵਧੇ ਮੁਕਤ ਦੇ ਵਿੱਚ ਫਰਕ ਆ ਸਰੀਰ ਦਾ ਫਰਕ ਆ ਸਰੀਰ ਜਿੰਨਾ ਚਿਰ ਸਰੀਰ ਆ ਉਹ ਵਧੇ ਮੁਕਤ ਜਿਹੜਾ ਆਨੰਦ ਆ ਉਹ ਨਹੀਂ ਹੈ ਇਉਂ ਕਹਿੰਦਾ ਬਈ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ ਜਦ ਮੈਂ ਇਸ ਭਾਂਡੇ ਨੂੰ ਛੱਡ ਦਿਆਂਗਾ ਫਿਰ ਮੈਂ ਵਧੇ ਮੁਕਤ ਹੋ ਜਾਵਾਂਗਾ ਜਾਂ ਆਪਣੇ ਸਰੂਪ ਦੇ ਵਿੱਚ ਅੱਗੇ ਲਾਏ ਹੋ ਜਾਵਾਂਗਾ ਉਹ ਚਾਹੁੰਦੇ ਨੇ ਫਿਰ ਉਹ ਕਹਿੰਦੇ ਨੇ ਵੀ ਸਾਨੂੰ ਮੌਤ ਕਾਹਦਾ ਆਵੇ ਮਹਾਰਾਜ ਜੀ ਤਾਂ ਬਹੁਤ ਕਹਿੰਦੇ ਰਹੇ ਇੱਥੇ ਵੀ ਸਾਰੇ ਪ੍ਰੇਮੀ ਜਿਹੜੇ ਉਹਨਾਂ ਦੀ ਸੰਗਤ ਕਰਦੇ ਸਨ ਜਿਉਂ ਲੱਗੇ ਨੇ ਮਹੀਨਾ ਅੱਗੋਂ ਕਹਿਣ ਲੱਗ ਗਏ ਕਹਿੰਦੇ ਜਿਵੇਂ ਦੁਨੀਆਂ ਵਿਆਹ ਨੂੰ ਉਡੀਕਦੀ ਆ ਨਾ ਵਿਆਹ ਨੂੰ ਕਹਿੰਦੇ ਉਦੋਂ 100 ਗੁਣਾ ਸਾਨੂੰ ਚਾਅ ਵੀ ਮੌਤ ਕਾਹਦਾ ਆਵੇ
ਜਾਣੀ ਉਹ ਸਾਡਾ ਸਮਾਂ ਕਦ ਆਵੇ ਜਦ ਅਸੀਂ ਇਹ ਖੱਲੜ ਚੋਂ ਨਿਕਲ ਕੇ ਆਪਣੇ ਜਿਹੜਾ ਨਿੱਜ ਸਰੂਪ ਆ ਉਹਦੇ ਵਿੱਚ ਲਾਏ ਹੋ ਜਾਈਏ। ਇਉਂ ਕਹਿੰਦੇ ਰਹੇ ਸਾਧ ਸੰਗਤ, ਆਇਓ ਕਰਕੇ ਦੱਸਿਆ ਸੰਭਸਤਰੇ ਆ ਗਿਆ ਉੱਥੇ ਆ ਕੇ ਕਾਜੀਆਂ ਮਲਾਣਿਆਂ ਨੂੰ ਕਹਿੰਦਾ ਉਹ ਇਕੱਠੇ ਹੋਏ ਇੱਥੇ, ਉਹਨਾਂ ਦਾ ਬੋਲ ਨਹੀਂ ਨਿਕਲਦਾ, ਤਾਲੂਏ ਜਮਾਨ ਲੱਗੀ ਜਾਂ ਕਿਉਂ, ਦਿਨ ਤਾਂ ਸਾਰੇ ਹੀ ਤਿੰਨ ਰਹਿ ਗਏ ਮਰਨ ਦੇ ਵਿੱਚ। ਕਹਿਣਗਾ ਵਕੀਰ ਸਾਈਂ ਕੀ ਦੱਸਿਆ ਸਾਨੂੰ, ਤਾਂ ਬਿਫਤਾ ਮੌਤ ਸਮਝ ਲਓ ਕੀ ਗੱਲ ਹੈ, ਕੀ ਤੁਹਾਨੂੰ ਦੁੱਖ। ਕਹਿਣਗੇ ਆ ਰਾਜੇ ਦਾ ਲੜਕਾ ਚੜਾਈ ਕਰ ਗਿਆ ਕੌਰ, ਉਸਨੇ ਆਰਡਰ ਕਰ ਦਿੱਤਾ ਵੀ ਹਫ਼ਤੇ ਦੇ ਅੰਦਰ ਅੰਦਰ ਜਿਉਂਦਾ ਕਰ ਦਿਓ, ਨਹੀਂ ਤੈਨੂੰ ਸਣੇ ਬੱਚੇ ਕਹਾਣੀ ਪੜਾ ਦਿਆਂਗਾ। ਇਉਂ ਕਹਿਣ ਲੱਗਾ ਕਰ ਦਿਓ ਫਿਰ ਜਿਉਂਦਾ, ਕਰ ਦਿਓ ਕਰਦੇ ਕਿਉਂ ਨਹੀਂ ਤੁਸੀਂ, ਜਿਉਂਦਾ ਕਰ ਦਿਓ ਬੱਚੇ ਨੂੰ, ਹੁਣ ਤਾਕਤ ਤਾਂ ਹੈ ਨਹੀਂ, ਲੈ ਲੈ ਕੇ ਪਦਾਰਥ ਖਾਂਦੇ ਰਹੇ, ਜਿਹੜੀ ਗੱਲ ਜੀ ਉਹ ਪ੍ਰਾਪਤ ਨਹੀਂ ਕਰੀ ਹੈ, ਲਿਬਾਸ ਨੇ ਕੁਛ ਨਹੀਂ ਕਰ ਦੇਣਾ ਹੈ, ਜੇ ਕੋਈ ਲਿਬਾਸ ਦੇ ਵਿੱਚ ਹੀ ਫੁੱਲਿਆ ਫਿਰੇ ਬਈ ਮੈਂ ਲਿਬਾਸ ਧਾਰ ਲਿਆ, ਨਹੀਂ ਉਹ ਕਰਨੀ ਹੈ, ਉਹ ਤਾਂ ਸਾਧਨਾ ਗੁਰੂ ਕੋ ਜਦ ਕਰੇਗਾ ਤਦ ਵਸਤਾ ਪ੍ਰਾਪਤ ਹੋਵੇਗੀ। ਠੀਕ ਹੈ ਲਿਬਾਸ ਰੱਖਣਾ ਜ਼ਰੂਰ ਹੈ, ਯੂਨੀਫਾਰਮ ਹੈ ਤਾਂ ਰੱਖਣੀ ਹੈ, ਹਰ ਇੱਕ ਮਾਤਾ ਪਾਵਣੇ ਨੇ ਰੱਖਣੀ ਹੈ, ਜੋ ਸਾਡਾ ਮਾਤਾ ਅਸੀਂ ਰੱਖਣੀ ਹੈ, ਸਾਡੇ ਕਕਾਰ ਨੇ ਪੰਜ ਗੁਰੂ ਸਾਹਿਬ ਦੇ, ਉਹ ਜੋ ਕਰਾਇਤਾਂ ਨੇ ਉਹ ਛੱਡਣੀਆਂ ਨੇ। ਆਇਓ ਕਰਕੇ ਉਹ ਕਹਿਣ ਲੱਗੇ ਸੰਭਸਤਰੇ ਜੀ, ਕਹਿੰਦੇ ਕਾਜੀ ਉਹ ਮਲਾਣਿਓ ਜੇ ਮੈਂ ਜਿਉਂਦਾ ਕਰਦਿਆਂ ਗੁੱਸੇ ਤਾਂ ਨਹੀਂ ਹੋਵੋਗੇ, ਕਹਿੰਦਾ ਜੇ ਮੈਂ ਬੱਚੇ ਨੂੰ ਜਿਉਂਦਾ ਕਰਦਾ ਤੁਸੀਂ ਨਾਰਾਜ਼ ਤਾਂ ਨਹੀਂ ਹੋਵੋਗੇ। ਕਹਿਣ ਲੱਗਾ ਮਹਾਰਾਜ ਜੀ ਅਸੀਂ ਨਾਰਾਜ਼ ਕਿਉਂ ਹੋਣਾ, ਸਾਡੀ ਤੁਸੀਂ ਜਾਨ ਬਚਾਉਣੀ ਹੈ, ਬਦਲ ਜਾਣਗੇ ਸਾਧ ਸੰਗਤ। ਕਹਿਣ ਲੱਗੇ ਸਾਡੀ ਜਾਨ ਬਚਾਉਣੀ ਆ, ਅਸੀਂ ਕਿਉਂ ਤੁਹਾਡੇ ਨਾਲ ਨਾਰਾਜ਼ ਹੋਣਾ। ਕਹਿੰਦੇ ਫਿਰ ਕਰ ਦਈਏ ਜਿਉਂਦਾ, ਕਹਿੰਦੇ ਕਰੋ ਮਹਾਰਾਜ ਜੀ ਜਿਉਂਦਾ ਕਰੋ, ਸਾਡੀ ਜਾਨ ਛਡਾਓ। ਸੰਭਤਰੇ ਜੀ ਆ ਕੇ ਕੋਲ ਖੜ ਗਏ ਉਸ ਨਿੱਕੇ ਦੇ, ਕਹਿਣ ਲੱਗੇ ਐ ਬੱਚਾ ਰਸੂਲ ਦੇ ਹੁਕਮ ਸੇ ਉੱਠਵਾਇਸ, ਰਸੂਲ ਦੇ ਹੁਕਮ ਤੇ ਨਹੀਂ ਹਿੱਲਿਆ। ਫਿਰ ਕਹਿੰਦਾ ਖੁਦਾ ਦੇ ਹੁਕਮ ਸੇ ਉੱਠਵਾਇਸ, ਨਹੀਂ ਹਿੱਲਿਆ, ਹਿੱਲਿਆ ਹੀ ਨਹੀਂ। ਫਿਰ ਕਹਿੰਦਾ ਮੇਰੇ ਹੁਕਮ ਸੇ ਉੱਠਵਾਇਸ, ਜਦੋਂ ਕਿਹਾ ਬੱਚਾ ਉੱਠ ਕੇ ਖੇਡਣ ਲੱਗ ਗਿਆ। ਉਹ ਜਿਹੜੇ ਹੱਥ ਮੰਨਦੇ ਸੀ ਵੀ ਸਾਡੀ ਜਾਨ ਬਚਾ, ਕਹਿਣ ਲੱਗੇ ਤਾਂ ਆਪਣੇ ਆਪ ਨੂੰ ਰੱਬ ਖਵਾਉਂਦਾ, ਇਹ ਤਾਂ ਆਪਣੇ ਆਪ ਨੂੰ ਖੁਦਾ ਕਹਾਉਂਦਾ, ਜਦੇ ਖਤਵਾ ਸ਼ੁਰੂ ਕਰ ਲਿਆ, ਜਦੇ ਰੌਲਾ ਪਾਤਾ, ਦੇਖੋ ਜਦੇ ਰੌਲਾ ਸ਼ੁਰੂ ਕਰਤਾ ਕਾਜੀਆਂ ਮਲਣ ਨੇ, ਤਾਂ ਆਪਣੇ ਆਪ ਨੂੰ ਰੱਬ ਖਵਾਉਂਦਾ, ਸਾਰੇ ਰਾਜਾ ਵੀ ਇਕੱਠਾ ਕਰ ਲਿਆ। ਦੇਖੋ ਜਿਹੜੇ ਸ਼ਰਈ ਲੋਕ ਨੇ ਉਹ ਕਹਿੰਦੇ ਇਹਦੇ ਫਤਵਾ ਲਾਓ ਇਸ ਨੂੰ, ਫਤਵਾ ਕਹਿੰਦਾ ਲਾ ਦਿਓ ਜਿਹੜਾ ਲਾਉਣਾ, ਲਾ ਲਓ ਜਿਹੜਾ ਤੁਸੀਂ ਲਾਉਣਾ, ਕਿਉਂ ਬੇਪਰਵਾਹ ਹੁੰਦੇ ਨੇ ਨਾ, ਸਰੀਰ ਤਾਂ ਹੁੰਦੇ ਨਹੀਂ ਨਾ, ਸਰੀਰ ਕਰਕੇ ਹੀ ਆਪਾਂ ਡਰਦੇ ਹਾਂ, ਸਰੀਰ ਦੇ ਸੰਬੰਧ ਕਰਕੇ ਪਦਾਰਥ ਭੋਗਦੇ ਹਾਂ ਤਾਂ ਹੀ ਡਰਦੇ ਹਾਂ ਨਾ, ਜੇ ਆਪਾਂ ਨੂੰ ਪਦਾਰਥਾਂ ਨੂੰ ਛੱਡ ਕੇ ਸਰੀਰ ਨੂੰ ਵੀ ਛੱਡ ਦਈਏ, ਇਹਦਾ ਵੀ ਮੋਹ ਨਾ ਕਰੀਏ, ਫਿਰ ਤਾਂ ਅਵਸਥਾ ਬਹੁਤ ਉੱਚੀ ਆ ਗਈ ਨਾ, ਫਿਰ ਤਾਂ ਬਹੁਤ ਸਵੱਸਥ ਅਵਸਥਾ ਆ ਗਈ ਨਾ ਸਿੱਖ ਦੀ, ਤਾਂ ਹੀ ਮੌਤ ਤੋਂ ਡਰਦੇ ਹਾਂ ਆਪਾਂ। ਖੈਰ ਉਹ ਕਹਿੰਦੇ ਲਾਓ ਕੀ ਲਾਉਣਾ ਫਤਵਾ, ਸਾਰਿਆਂ ਨੇ ਇਕੱਠਾ ਹੋ ਕੇ ਫਤਵਾ ਲਾਇਆ ਵੀ ਇਸ ਦੀ ਖਾਲ ਉਧੇੜ ਦਿਓ, ਦੇਖੋ ਨਾਲੇ ਤਾਂ ਜਾਨ ਬਚਾਈ, ਅਸੀਂ ਜੀ ਦੁਨੀਆ ਬੇਰਸ ਦੁਨੀਆ, ਸਾਧ ਸੰਗਤ ਬੇਵਫਾ ਦੁਨੀਆ, ਦੁਨੀਆ ਕਦੀ ਨਾ ਖਿਆਲ ਕਰੋ, ਤੁਸੀਂ ਨਿੰਦਿਆ ਉਸਤਤ ਕੋਈ ਕਰੀ ਜਾਵੇ ਨਹੀਂ ਪਰਵਾਹ ਕਰੋ, ਤੁਸੀਂ ਪਰਮੇਸ਼ਰ ਦੀ ਬੰਦਗੀ ਕਰੋ, ਚਾਹੇ ਸਾਰੀ ਦੁਨੀਆ ਨਿੰਦਿਆ ਕਰੀ ਜਾਵੇ ਕੋਈ ਪਰਵਾਹ ਨਹੀਂ ਕਰਨੀ। ਬੜੋ ਪ੍ਰੇਮ ਨਾਲ ਇਉਂ ਕਹਿੰਦੀ ਆ ਗੁਰਬਾਣੀ, ਭਾਵੇਂ ਨਿੰਦਿਆ ਕਰੇ ਜਗ
ਨਿਕਲੇਗਾ। ਆਹ ਦੱਸਦੇ ਨੇ ਵੀ ਸੱਜੂ ਭਗਤ ਹੋਇਆ ਲਾਹੌਰ ਸੀ ਤਾਂ ਚਾਰ, ਕਿਸੇ ਉਹ ਵਿੱਦਿਆ ਪੜਾਉਂਦੇ ਸਨ, ਕਿਸੇ ਮਾਤਾ ਨੇ ਬੱਚੇ ਦੇ ਗਹਿਣਾ ਪਾ ਕੇ ਉੱਥੇ ਛੱਡਿਆ ਹੈ ਭਗਤ ਕੋ, ਸੱਜੂ ਕੋ। ਕਰ ਉਸਨੇ ਸ਼ਾਮ ਨੂੰ ਬੱਚੇ ਆਉਣੇ ਸਨ ਘਰਾਂ ਨੂੰ, ਉਸਨੇ ਸੋਚਿਆ ਵੀ ਮਾਤਾ ਨੇ ਇਹ ਠੀਕ ਨਹੀਂ ਕਰਿਆ, ਬੱਚੇ ਦੇ ਗਹਿਣੇ ਪਾਤੇ, ਬੱਚਾ ਅਣਜਾਣ ਜਾਂ ਜਾਵੇਗਾ ਜੇ ਕਿਸੇ ਲੋਭੀ ਨੇ ਗਲ ਘੁੱਟਤਾ, ਇਹਦਾ ਗਹਿਣਿਆਂ ਦੇ ਲੋਭ ਦੇ ਵਿੱਚ ਆ ਕੇ ਗਲ ਘੁੱਟਤਾ। ਤਾਂ ਸੱਜੂ ਭਗਤ ਨੇ ਗਹਿਣੇ ਲਾ ਕੇ ਆਪਣੇ ਉਹਦੇ ਝੋਲੇ 'ਚ ਪਾ ਲਏ ਵੀ ਸਵੇਰੇ ਉਹਦਾ ਪਿਤਾ ਆਵੇਗਾ, ਉਸਨੂੰ ਦੇ ਦਿਆਂਗੇ, ਨਾ ਉਹਨੂੰ ਦੋਤਾਇਤ ਕਰ ਦਿਆਂਗੇ। ਖੈਰ ਉਹ ਬੱਚਾ ਆ ਗਿਆ, ਬੱਚਿਆਂ ਨੂੰ ਇੰਨੀ ਸੂਝ ਨਹੀਂ ਹੁੰਦੀ ਹੈ, ਉਹਨੂੰ ਤਾਂ ਇਵੇਂ ਨਹੀਂ ਸੀ ਪਤਾ ਵੀ ਕਾਹ 'ਤੇ ਲਾਏ। ਜਦ ਘਰ ਆਇਆ ਮਾਤਾ ਨੇ ਪੁੱਛਿਆ ਪੁੱਤਰ ਗਹਿਣੇ ਕਿੱਥੇ ਨੇ, ਕਹਿਣ ਲੱਗਾ ਸੱਜੂ ਭਗਤ ਨੇ ਲਾ ਲਏ, ਸੱਜੂ ਭਗਤ ਨੇ ਲਾ ਲਏ ਗਹਿਣੇ। ਜਦੋਂ ਜਿਉਂ ਦੂਈ ਕਮੰਡ ਕੋ ਜਾ ਕੇ, ਕਾਹਦਾ ਭਗਤ ਆ, ਉਹ ਤਾਂ ਠੱਗੂ ਹੈ, ਮੇਰੇ ਪੁੱਤਰ ਦੇ ਗਹਿਣੇ ਲਾ ਲਏ। ਸਾਰੇ ਸ਼ਹਿਰ ਦੇ ਵਿੱਚੋਂ ਫਿਰ ਗਈ, ਹਵਾ ਹੀ ਹੁੰਦੀ ਹੈ, ਸਾਰਾ ਸ਼ਹਿਰ ਨਿੰਦਿਆ ਕਰਨ ਲੱਗ ਗਿਆ, ਉਹ ਕਾਹਦਾ ਭਗਤ ਹੈ, ਉਹਨੇ ਤਾਂ ਬੱਚੇ ਦੇ ਗਹਿਣੇ ਹੀ ਲਾ ਲਏ। ਖੈਰ ਸਵੇਰ ਨੂੰ ਉਹਦਾ ਪਿਤਾ ਗਿਆ ਲੈ ਕੇ ਬੱਚੇ ਨੂੰ, ਪਹਿਲਾਂ ਐਵੇਂ ਨਿਆਣੇ ਬੱਚੇ ਨੂੰ ਬਾਲ ਲੈਣ, ਛੱਡ ਕੇ ਆਉਂਦੇ ਨੇ, ਰਾਹ 'ਚ ਖੇਡਣ ਲੱਗ ਜਾਂਦੇ ਨੇ। ਉਹ ਸੱਜੂ ਭਗਤ ਨੇ ਗਹਿਣੇ ਕੱਢ ਕੇ ਉਸਦੇ ਪਿਤਾ ਦੇ ਅੱਗੇ ਰੱਖ ਦਿੱਤੇ ਬੱਚੇ ਦੇ, ਕਹਿਣ ਲੱਗਾ ਲਾ ਵੀ ਸੁਣ ਲਾ, ਮੈਨੂੰ ਪਤਾ ਤੂੰ ਸੇਠ ਹੈ, ਸੇਠ ਆ ਤਾਂ ਹੀ ਗਹਿਣੇ ਪਾਏ ਨਾ, ਤੂੰ ਹਾਂ ਆ ਤੁਹਾਡੇ ਅੰਦਰ, ਲੈ ਆਏ ਚੱਕ ਲਾ ਗਹਿਣੇ। ਜੇ ਤਾਂ ਬੱਚਾ ਪੜ੍ਹਾਉਣਾ ਤਾਂ ਗਹਿਣੇ ਪਾ ਕੇ ਨਾ ਕੱਲਿਓ, ਜੇ ਕੋਈ ਬੱਚੇ ਦਾ ਗਲ ਘੁੱਟ ਦਿੰਦਾ, ਬੱਚੇ ਦਾ ਨਾਲੇ ਤਾਂ ਗਹਿਣੇ ਜਾਂਦੇ, ਨਾਲੇ ਬੱਚਾ ਜਾਂਦਾ, ਬਈ ਗਹਿਣੇ ਪਾ ਕੇ ਨਾ ਬੱਚੇ ਨੂੰ ਕੱਲਿਓ, ਨਹੀਂ ਆਪਣੇ ਨੂੰ ਫੜਾਓ ਨਾ, ਘਰ ਰੱਖੋ ਜੇ ਤੁਹਾਡੀ ਬਹੁਤੇ ਤੁਸੀਂ ਅਮੀਰ ਹੋ, ਮੈਂ ਇੱਥੇ ਨਾ ਕੱਲਿਓ। ਉਹ ਉਸਨੇ ਆ ਕੇ ਆਪਣੇ ਘਰਵਾਲੀ ਨੂੰ ਦੱਸਿਆ, ਆਪਣੇ ਬੱਚੇ ਦੀ ਤਾਂ ਜਾਨ ਬਚਾਤੀ ਸੱਜੂ ਭਗਤ ਨੇ, ਜਾਨ ਬਚਾਤੀ। ਉਹ ਜਦੇ ਗਵਾਂਢਣ ਕੋ ਭੱਜ ਲਈ, ਇਹਨਾਂ 'ਤੇ ਬਹਿ ਨਹੀਂ ਹੁੰਦਾ ਬੁੜੀਆਂ 'ਤੇ, ਇਹਨਾਂ 'ਚ ਜਰਨ ਸ਼ਕਤੀ ਥੋੜ੍ਹੀ ਹੁੰਦੀ ਹੈ, ਜਰਨ ਸ਼ਕਤੀ ਥੋੜ੍ਹੀ ਜਿਹੀ ਕਰਨੀ ਚਾਹੀਦੀ ਹੈ, ਕਰਨੀ ਚਾਹੀਦੀ ਹੈ ਜਰਨ ਸ਼ਕਤੀ। ਮਾੜੀ ਜਿਹੀ ਗੱਲ ਪਿੱਛੇ ਹੀ ਭੱਜ ਲੈਂਦੇ ਨੇ, ਘਰਾਂ ਦੇ ਵਿੱਚ ਰੌਲੇ ਕਾਹਦੇ ਨੇ, ਮਾੜੀ ਜਿਹੀ ਗੱਲ ਉਹਨੇ ਮੈਨੂੰ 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 ਮੱਖਣੀ ਥੋੜ੍ਹੀ ਪਾਈ ਹੈ, ਇਹ ਵੀ ਕੋਈ ਗੱਲ ਹੈ? ਉਹ ਜਿਹੋ ਜਿਹਾ ਮਿਲ ਗਿਆ ਖਾ ਲਓ, ਉਹ ਢਿੱਡੇ ਭਰਨਾ, ਉਹ ਫਲਾਨੀ ਨੂੰ ਲੀੜਾ ਹੈ ਜਾਂ ਕੋਈ ਲੈਤਾ, ਲੀੜੇ ਨੇ ਕਿਤੇ ਕੋਈ ਤਰਾਸ ਦੇਣਾ, ਤੁਸੀਂ ਸ਼ਾਂਤੀ ਰੱਖੋ, ਤੁਸੀਂ ਬੰਦਗੀ ਕਰੋ। ਇਹ ਤਾਂ ਬਾਅਦ ਗੱਲਾਂ ਨੇ, ਮਾੜੀਆਂ ਮਾੜੀਆਂ ਗੱਲਾਂ ਪਿੱਛੇ ਘਰ ਦੇ ਵਿੱਚ ਇਹ ਸਾਹਿਬ ਟੱਟ ਪਾਉਂਦੀਆਂ ਨੇ, ਨਰਕ ਬਣਾ ਦਿੰਦੀਆਂ ਨੇ ਘਰ ਨੂੰ ਸਾਫ਼। ਆਹ ਇਸ ਕਰਕੇ ਉਹ ਜਾਰ ਸ਼ਹਿਰ ਦੇ ਵਿੱਚ ਉਸਤਤ ਹੋਣ ਲੱਗ ਗਈ, ਬਾਈ ਸੱਜੂ ਤਾਂ ਬਹੁਤ ਚੰਗਾ ਭਗਤ ਹੈ, ਸਾਡੇ ਪੁੱਤਰ ਦੀ ਜਾਨ ਬਚਾਤੀ ਨਹੀਂ, ਮਾਰ ਦੇਣਾ ਸੀ ਕਿਸੇ ਨੇ। ਹੁਣ ਉਹ ਪ੍ਰੇਮੀ ਆਏ ਸੱਜੂ ਭਗਤ ਕੋਲ, ਬੈਠਾ ਉਹ ਆਪਣੇ ਮੌਜ ਵਿੱਚ, ਕਹਿਣ ਲੱਗੇ ਭਗਤ ਜੀ ਤੁਹਾਡੀ ਕੱਲ੍ਹ ਨਿੰਦਿਆ ਬਹੁਤ ਹੁੰਦੀ ਸੀ, ਅੱਜ ਬੜੀ ਉਸਤਤ ਹੁੰਦੀ ਹੈ। ਸੱਜੂ ਭਗਤ ਨੇ ਦੋ ਮੁੱਠੀਆਂ ਭਰ ਲਈਆਂ ਰੇਤੇ ਦੀਆਂ, ਕਹਿੰਦਾ ਲੱਗਾ ਆਹ ਤਾਂ ਨਿੰਦਿਆਣਾ ਦੇ ਸਿਰ 'ਚ ਆ, ਆਹ ਉਸਤਤ ਵਾਲਿਆਂ ਦੇ ਸਿਰ 'ਚ ਆ, ਅਸੀਂ ਕੀ ਲੈਣਾ ਇਹਨਾਂ 'ਤੇ? ਉਹ ਉਸਤਤ ਅਤੇ ਨਿੰਦਿਆ ਕੀ ਕਰ ਦੇਗੀ ਸਾਡੀ, ਇਹ ਤਾਂ ਸਰੀਰ ਦੀ ਹੁੰਦੀ ਹੈ, ਅਸੀਂ ਤਾਂ ਸਰੀਰ 'ਤੇ ਪਰੇ ਹਾਂ,
ਜਿਹੜਾ ਬੰਦਗੀ ਕਰਦਾ ਜੇ ਉਹ ਆਪਣੇ ਆਪ ਨੂੰ ਅਜੇ ਸਰੀਰ ਹੀ ਸਮਝੀ ਜਾਂਦਾ ਤਾਂ ਫਿਰ ਉਹ ਭਜਨ ਕਿਵੇਂ ਕਰੇਗਾ? ਨਹੀਂ ਕਰ ਸਕਦਾ। ਇਉਂ ਸਾਧਸੰਗ ਦੱਸਿਆ ਬਈ ਬੰਦਗੀ ਜਿਹੜੀ ਦੱਸਿਆ ਗੁਰਬਾਣੀ ਉਹ ਸਮਸਤਰੇ 'ਚ ਉਸ ਨੂੰ ਫਤਵਾ ਲਾ ਤਾ ਵੀ ਇਸਦਾ ਇਹਦੀ ਖੱਲ ਉਧੇੜ ਦਿਓ। ਜੋ ਹੁਕਮ ਹੁੰਦਾ ਜਿਹੜੇ ਹੁੰਦੇ ਨੇ ਇਹੋ ਜਿਹੇ ਕੰਮ ਕਰਨ ਵਾਲੇ ਫਾਂਸੀ ਵੀ ਚਾੜਦੇ ਨੇ ਉਹ ਆ ਗਏ। ਉਹ ਹੁਣ ਸਮਸਤਰੇ ਦੀ ਖੱਲ ਨਹੀਂ ਲੈਂਦੀ ਲੈ ਦੇਖ ਹੁੰਦੇ ਉਹ ਜ਼ੋਰ ਲਾ ਆਟੇ ਖੱਲੇ ਨਾ ਰਹੀ ਲੰਬੀ ਖੱਲ ਨੂੰ ਵੱਢੇ ਹੀ ਨਾ। ਦੇਖੋ ਕਿੰਨੀ ਤਾਕਤ। ਜਿਵੇਂ ਭਾਈ ਤਾਰੂ ਸਿੰਘ ਦੀ ਪਹਿਲਾਂ ਹੁਕਮ ਕਰਿਆ ਤੀ ਵੀ ਇਹਦੇ ਕੇਸ ਕੱਟ ਦਿਓ ਕਾਂਚੀ ਨਾਲ, ਪਹਿਲਾਂ ਤਾਂ ਹੁਕਮ ਇਹੀ ਕਰਿਆ ਸੀ ਨਾ। ਉਹ ਜ਼ੋਰ ਲਾ ਆਟੇ ਕਾਂਚੀ ਕੇਸ ਤਾਰਾਂ ਬਣ ਗਈਆਂ ਲੋਹੇ ਦੀ, ਨਾ ਵੱਢ ਹੋਏ। ਹਾਰ ਕੇ ਫਿਰ ਖੋਪਰੀ ਲਾਹੀ ਸੀ ਖੋਪਰੀ। ਇਤਨੀ ਤਾਕਤ ਹੁੰਦੀ ਹੈ ਨਾਮ ਜਪਣ ਵਾਲਿਆਂ ਦੇ। ਇਉਂ ਉਸ ਦੀ ਖੱਲ ਨਾ ਲਹੀ, ਜ਼ੋਰ ਲਾ ਹਟੇ। ਕਹਿਣ ਲੱਗੇ ਨਹੀਂ ਲੈਂਦੀ, ਕਹਿੰਦੇ ਮੈਂ ਲਾ ਦਿਆਂ, ਕਹਿੰਦੇ ਮੈਂ ਲਾਹਾਂ ਖੱਲ, ਥੋਤੋਂ ਨਹੀਂ ਲਏਗੀ ਇਹ। ਸੰਭਸਤਰੇ ਇਸਨੇ ਇੱਥੇ ਹੱਥ ਪਾਏ ਸਾਧ ਸੰਗਤ ਗਿੱਟਿਆਂ ਕੋ, ਐਂ ਉਲਟਾ ਕੇ ਖੱਲ ਐਂ ਮਾਰੀ ਉਹਨਾਂ 'ਤੇ ਚਲਾ ਕੇ, ਕਹਿੰਦੇ ਚੱਕ ਲਓ ਖੱਲ ਨੂੰ। ਇਉਂ ਮਹਾਂਪੁਰਸ਼ਾਂ ਦੇ ਵਿੱਚ ਤਾਕਤ ਹੈ। ਆਹ ਤਾਕਤ ਕਾਹਦੀ ਹੈ? ਗੁਰਬਾਣੀ ਦੀ ਆ, ਗੁਰਸ਼ਬਦ ਦੀ ਆ। ਹੋਰ ਕੋਈ ਤਾਕਤ ਬਾਹਰੋਂ ਨਹੀਂ ਆਉਂਦੀ ਗੁਰਸਿੱਖਾਂ ਦੇ। ਆਣ ਮੱਤਾਂ ਵਾਲਿਆਂ ਦੇ ਆਪਣੇ ਮੰਤਰ ਹੁੰਦੇ ਨੇ, ਠੀਕ ਆ, ਆਪੋ ਆਪਣੇ ਮਤ ਅਨੁਸਾਰ। ਸਾਡਾ ਮਤ ਆ ਗੁਰੂ ਨਾਨਕ ਦੇਵ ਗੁਰੂ ਕਲਗੀਧਰ ਮਹਾਰਾਜ ਜੀ ਦਾ ਮਤ ਹੈ। ਅਸੀਂ ਬਾਣੀ ਦਾ ਵੀ ਅਭਿਆਸ ਕਰਨਾ, ਮੂਲ ਮੰਤਰ ਦਾ ਵੀ ਅਭਿਆਸ ਕਰਨਾ, ਗੁਰਸ਼ਬਦ ਦਾ ਵੀ ਅਭਿਆਸ ਕਰਨਾ। ਪਰ ਜਿਹੜੀਆਂ ਯੁਗਤੀਆਂ ਉਗਤੀਆਂ ਨੇ ਇਹਦੀਆਂ, ਉਹ ਕਿਸੇ ਗੁਰਸਿੱਖ ਮਹਾਂਪੁਰਸ਼ਾਂ ਕੋਲੋਂ ਪ੍ਰਾਪਤ ਹੋਣਗੀਆਂ, ਤਾਦੇ ਦੀ ਸੁਰਤ ਸੁਖ ਮੰਡਲਾਂ ਨੂੰ ਚੜੇਗੀ, ਵਰਨਾ ਨਹੀਂ ਚੜੇਗੀ। ਠੀਕ ਆ, ਪੁੰਨ ਜ਼ਰੂਰ ਆ ਬਾਣੀ ਦਾ, ਹੌਲੀ ਹੌਲੀ ਪੁੰਨ ਬਹੁਤ ਆ ਬਾਣੀ ਦਾ। ਪਰ ਜਿਹੜੀ ਉਹ ਅਵਸਥਾ ਨੇ ਜਿੱਥੋਂ ਜੀਵ ਆਤਮਾ ਵਿਛੜ ਗਿਆ ਨਾ, ਉਸ ਜਗ੍ਹਾ ਦੇ ਵਿੱਚ ਤਾਂ ਤਦ ਮਿਲੇਗਾ ਜਦ ਉੱਥੇ ਭੇਦ ਹੋਵੇਗਾ ਜਾ ਕੇ, ਐਵੇਂ ਨਹੀਂ ਹੋਣਾ। ਆਹੋ ਤਾਂ ਹੀ ਦੱਸਿਆ ਨਾ ਵੀ ਗੁਰਬਾਣੀ ਪੜ੍ਹਨੀ ਬਹੁਤ ਪੁੰਨ ਹੈ। ਦੱਸਿਆ ਬਈ ਪੋਸਤ ਪੰਗ ਫੀਮ ਮਦ ਉਤਰ ਜਾਏ ਪ੍ਰਭਾਤ, ਪਰ ਨਾਮ ਖੁਮਾਰੀ ਨਾਨਕਾ। ਚਾਹੇ ਬਾਣੀ ਦੀ ਚੜ੍ਹ ਜਾਵੇ, ਚਾਹੇ ਗੁਰਮੰਤਰ ਦੀ ਚੜ੍ਹ ਜਾਵੇ, ਚਾਹੇ ਹੋਰ ਇੱਕ ਅੱਗੇ ਉਹਦੀ ਚੜ੍ਹ ਜਾਵੇ, ਉਹ ਤਾਂ ਆਰਫ ਲੋਕਾਂ ਦੀ ਅਵਸਥਾ। ਆਹ ਇਉਂ ਦੱਸਿਆ ਫਿਰ ਉਤਰੇਗੀ ਨਹੀਂ, ਪੜੋ ਪ੍ਰੇਮ ਦੇ ਨਾਲ। ਸੰਗਤ ਨੂੰ ਮੈਂ ਇੱਕ ਸੂਚਨਾ ਦੇ ਦਿਆਂ, ਕਈ ਲੋਕ ਇੰਡੀਆ ਤੋਂ ਆ ਕੇ ਸੰਤਾਂ ਦਾ ਨਾਂ ਲੈਂਦੇ ਨੇ ਵੀ ਅਸੀਂ ਰਾੜੇ ਤੋਂ ਆਏ ਹਾਂ। ਹੁਣ ਜਿਹਦੇ ਨੇ ਸਾਹਮਣੇ ਬੈਠੇ ਆਹ ਨੇ ਰਾੜੇ ਦੇ, ਖੈਰ ਬਹੁਤ ਦੁਨੀਆਂ ਰਾੜਿਓ ਰਹਿ ਗਈ ਆ, ਉਹ ਰਾੜੇ ਦੇ ਨਹੀਂ ਬਣ ਸਕਦੇ। ਰਾੜੇ ਦੇ ਸੰਤ ਤਾਂ ਤੁਹਾਡੇ ਸਾਹਮਣੇ ਬੈਠੇ ਨੇ ਤਾਬੇ, ਹੋਰ ਇਹਨਾਂ ਦੇ ਨਾਲ ਰਹਿਣ ਵਾਲੇ ਜਿਹੜੇ ਸੇਵਕ ਨੇ ਆਏ ਬੈਠੇ ਨੇ ਇੱਧਰ। ਕੋਈ ਆ ਕੇ ਅੱਗੇ ਸੁਣਿਆ ਵੀ ਗਰਾਹੀ ਕਰੀ ਆ ਇੱਥੇ ਕਿਸੇ ਨੇ ਲੰਗਰ ਦਾ ਨਾਂ ਲੈ ਕੇ? ਗੁਰਮੁਖੋ ਤਾਂ ਦਾਤੇ ਨੇ ਤਾਂ ਦਿੰਦੇ ਨੇ, ਤੁਸੀਂ ਸੁਣਿਆ ਕਦੇ ਗਰਾਹੀ? ਕੋਈ ਸਵਾਲ ਸੁਣਿਆ? ਉਹ ਰਾੜੇ ਦਾ ਨਹੀਂ ਹੋਵੇਗਾ ਜਿਹੜਾ ਸਵਾਲ ਕਰੇ।
ਰਾੜੇ ਦੀ ਨਹੀਂ, ਉਹ ਆਪਣੇ ਪੇਟ ਦਾ ਹੋਵੇਗਾ ਜਾਂ ਮਾਇਆ ਦਾ ਹੋਵੇਗਾ। ਨਹੀਂ ਕਿਤੋਂ ਮੰਗਿਆ ਗੁਰਮੁਖੋ, ਆਓ ਸੰਤ ਮਹਾਰਾਜ ਜੀ ਤਾਂ ਕਲਕੱਤੇ ਗਏ, ਉੱਥੇ ਦੀਵਾਨ ਸਜਦੇ ਰਹੇ ਸਕੂਲ ਦੇ ਵਿੱਚ, ਜਾਣੀ 15,000 ਰੁਪਈਆ ਹੋਇਆ, ਕਹਿਣ ਲੱਗੇ ਭਾਈ ਸਕੂਲ ਨੂੰ ਦੇ ਦਿਓ, ਸਕੂਲ ਚ ਲਾ ਦਿਓ ਸਾਰਾ ਪੈਸਾ। ਫਿਰ ਜਿਹੜੇ ਗੁਰਦੁਆਰੇ ਜਾਂਦੇ ਸਨ, ਕਿਸੇ ਗੁਰਦੁਆਰੇ ਨੂੰ 2,000, ਕਿਸੇ ਗੁਰਦੁਆਰੇ ਨੂੰ 4,000, ਦੱਸੋ ਮੰਗ ਕਿੱਥੇ ਆ? ਇੱਥੇ ਥੋੜ੍ਹਾ ਜਿਹਾ ਵਿਚਾਰ 'ਤੇ ਵੀ ਕੰਮ ਲੈ ਲਿਆ ਕਰੋ, ਐਵੇਂ ਨਾ ਪੇਟ ਚਾਲ ਮਗਰ ਲੱਗ ਜਾ ਕਰੋ, ਥੋੜ੍ਹਾ ਜਿਹਾ ਵਿਚਾਰ ਰੱਖਿਆ ਕਰੋ, ਪੁੱਛ ਗਿੱਛ ਲਿਆ ਕਰੋ ਕਿਸੇ ਕੋਲੋਂ। ਆਓ ਇੱਥੇ ਤਾਂ ਮੰਗੇ ਹੀ ਨਹੀਂ ਆ ਗੁਰਮੁਖੋ, ਮੰਗ ਕਿੱਥੇ? ਜਿੱਥੇ ਮੰਗ ਆ ਉਹ ਤਾਂ ਮਹਾਤਮਾ ਹੀ ਨਹੀਂ ਹੈ, ਉਹ ਜਿੱਥੇ ਮੰਗ ਆ ਉਹ ਗੁਰਸਿੱਖ ਵੀ ਨਹੀਂ ਹੈ, ਨਹੀਂ ਹੈ। ਬਸ ਇੱਥੇ ਮੰਗਣੀ ਹੈ, ਮਹਾਰਾਜ ਨੇ ਜੋ ਵੀ ਸਾਡੀ ਜਿੰਨੇ ਵੀ ਗੁਰਸਿੱਖ ਹੋਏ ਭਾਈ ਦਿਆ ਸਿੱਧੋਂ ਮੰਗਿਆ ਨਹੀਂ ਕਿਸੇ ਕੋਲ, ਦਾਤੇ ਤਾਂ ਹੋਏ ਰਹੇ ਦਿੰਦੇ ਰਹੇ ਬਹੁਤ ਸੰਤ ਮਹਾਰਾਜ ਦੇ, ਤੁਹਾਨੂੰ ਬੜਿਆਂ ਦਾ ਸੁਣਾਈਏ, ਇਤਨਾ ਦਾ ਕੋਈ ਦਾਤਾ ਹੀ ਨਹੀਂ ਦੇਖਣਾ ਦੁਨੀਆਂ ਦੇ ਵਿੱਚ, ਇਹੋ ਜਿਹਾ ਤਾਂ ਕੋਈ ਦਾਤਾ ਆਇਆ ਹੀ ਨਹੀਂ ਦੁਨੀਆਂ ਦੇ ਵਿੱਚ। ਬਥੇਰੇ ਬ੍ਰਹਮ ਗਿਆਨੀ ਮਹਾਂਪੁਰਸ਼ ਦੇਖੇ ਹੁਣ ਵੀ ਹੈਗੇ, ਪਰ ਸੰਤ ਮਹਾਰਾਜ ਵਰਗਾ ਕੋਈ ਦਾਤਾ ਨਾ ਦੁਨੀਆਂ ਦੇ ਵਿੱਚ ਦੇਖੇ। ਇਤਨੇ ਹੀ ਗਰੀਬਾਂ ਨੂੰ ਪਾਲਦੇ ਸਨ, ਇਤਨੇ ਗਰੀਬਾਂ ਦੇ ਲੜਕੀਆਂ ਦੇ ਵਿਆਹ ਕਰਦੇ ਸੀ, ਨਾਲੇ ਦੱਸਦੇ ਨਹੀਂ ਸੀ, ਦੱਸਦੇ ਨਹੀਂ ਸੀ ਕਿਸੇ ਨੂੰ, ਲਫਾਫਾ ਭਰ ਕੇ ਰੁਪਈਆਂ ਦਾ ਫੜਾ ਦੇਣਾ, ਜਾ ਬਈ ਸਾਦੀ ਕਰਦੇ ਲੜਕੀ। ਇਹ ਤਾਂ ਉਹ ਗੁਰਸਿੱਖਾਂ ਦੇ ਉਹ ਹੋਏ ਨੇ ਗੁਰੂ ਘਰ ਦੇ ਅੰਦਰ ਸਾਧ ਸੰਗਤ, ਆਓ ਖਿਆਲ ਕਰ ਲਿਆ ਕਰੋ, ਐਵੇਂ ਨਾ ਫੋਨ ਫੜਾਉਣ ਲੱਗ ਜਾ ਕਰੋ। ਆਓ ਹੁਣ ਇਸ ਜਗ੍ਹਾ ਦੇ 3 ਦੀਵਾਨ ਸਨ, 3 ਅੱਜ ਸਮਾਪਤ ਹੋ ਜਾਣੇ ਨੇ ਹੁਕਮਨਾਮੇ ਤੋਂ ਬਾਅਦ। ਸਵੇਰ ਨੂੰ ਕਿਹੜੀ ਜਗ੍ਹਾ? ਬੂਲ ਜਾ ਬੂਲ ਜ, ਮੈਨੂੰ ਤਾਂ ਨਾਮ ਨਹੀਂ ਆਉਂਦਾ ਬੂਲ ਜ ਕਿੱਥੇ ਕਾ, ਉਹ ਸੁਰੰਗੇਠ ਦੀ ਲੱਗਦੇ ਹੁੰਦੇ, ਉੱਥੇ ਦੀਵਾਨ ਲੱਗਣਗੇ ਬੂ ਬੂਲ ਜ, ਉਹ ਬੂਲ ਜ ਗੁਰਦੁਆਰਾ ਕੋਈ, ਉੱਥੇ ਸੰਗਤਾਂ ਲਾਭ ਉਠਾਇਓ, ਉੱਥੇ ਫਿਰ ਅੱਗੇ ਦਾ ਜਿਵੇਂ ਹੋਵੇਗਾ ਉਹ ਜਿਸ ਤਰ੍ਹਾਂ ਹੋਵੇਗਾ ਉਹ ਫਿਰ ਅੱਗੇ ਦੱਸਿਆ ਜਾਵੇਗਾ ਗੁਰਮੁਖ। ਆਹ ਹੁਣ ਟਾਈਮ ਹੋ ਗਿਆ, ਪਹਿਲਾਂ ਤਾਂ ਆਨੰਦ ਸਾਹਿਬ ਦੇ ਵਿੱਚ ਬੋਲਾਂਗੇ, ਫਿਰ ਗੁਰੂ ਸਤੱਤਰ ਦੇ ਵਿੱਚ ਬੋਲਾਂਗੇ, ਫਿਰ ਅਰਦਾਸ ਦੇ ਵਿੱਚ ਜੁੜਾਂਗੇ, ਫਿਰ ਗੁਰੂ ਦਾ ਹੁਕਮਨਾਮਾ ਸੁਣਾਂਗੇ, ਫਿਰ ਗੁਰੂ ਕੀ ਦੇਗ ਲੈ ਕੇ ਫਿਰ ਉਹ ਆਪੋ ਆਪਣੇ ਘਰਾਂ ਨੂੰ ਜਾਣਾ। ਗੱਡੀਆਂ ਦਾ ਤੁਹਾਡੇ ਕੋਈ ਘਾਟਾ ਨਹੀਂ, ਉੱਥੇ ਵੀ ਲਾਭ ਉਠਾ ਸਕਦੇ ਹੋ, ਤੁਹਾਨੂੰ ਪਰਮੇਸ਼ਰ ਨੇ ਗੱਡੀਆਂ ਦਿੱਤੀਆਂ ਨੇ ਅਤੇ ਲਾਭ ਉਠਾ ਲਓ, ਮਾਇਆ ਹੀ ਨੇ ਨਾ ਇਕੱਠੀ ਕਰੀ ਜਾਓ, ਤੁਹਾਨੂੰ ਸਾਧਨ ਦਿੱਤੇ ਨੇ, ਤੁਸੀਂ ਭਜਨ ਪਾਠ ਜਿੱਥੇ ਵੀ ਆ ਉੱਥੇ ਜਾ ਕੇ ਸੁਣਿਆ ਕਰੋ, ਬੜੋ ਪ੍ਰੇਮ ਦੇ ਨਾਲ। ਰਾਮ ਕਲੀ ਮਹਲਾ ਤੀਜਾ, ਆਨੰਦ ਓਂਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਆਨੰਦ
Oh,